ड्रिंकिंग इज इंजूरियस टू हेल्थ, शराब पीना सेहत को नुकसान देता है। जीजा जी, शॉट तुसी ने मारिया, उन्होंने मारिया। हाँ, चंगा किता तू मैनू दस्या, मैनू तो पता ही नहीं सी। यू वेलकम जी। हे बड़ी, सत श्री अकाल। सत श्री अकाल जी संधू साहब। हे ने मिस्टर सन्नी पुल्लर। सत श्री अकाल जी, नाइस टू मीट यू। सेम हियर। ओलक साहब, ए बहुत देर तो अमेरिका जी सेटल सी। फिर इत्थे किवें? बेबे दी जिद सी, साडा पंजाब। ओहो, साडा पंजाब। और कौन कौन है तुम्हारी फैमिली च? जी, मेरी वाइफ है ते मेरी छोटी भैन। ते तुम्हारे बच्चे? मेरी छोटी भैन मेरे बच्चे वाली। पढ़ी तो बाहर दी है पर है बड़ी संस्था। जिथों भी लंघ जाए ना, लोग मुड़ मुड़ के देखते हैं। बस वो ब्याह हो जाए, फिर अपनी रिस्पॉन्सिबिलिटी तो थोड़ा फ्री हो जावांगा मैं। औलख सादा मुंडा भी बड़ा सा हुआ, यानी मेरा भांजा। सुनी, थोड़ी भैन अमेरिका च रह के भी इतनी शरीफ है, ये तो बहुत वधिया गल है। नहीं तो आजकल दे बच्चे इन्ने फिगड़े हुए हैं कि। पर संधु साहब, मैं अपने मुंडे नू पूरा डिसिप्लिन च रखिया है। सवेरे उठते ही सीधा ग्राउंड। मैं उन्नू क्रिकेटर बनाना चाहुंदा। जदो बैट घुमांदा है ना, तो बस देखते ही बनता। किन्नी लम्मी उम्र है मेरे भांजे दी। आपां अजे गल ही कर रहे सी, इधर फोन भी आ गया। गिताज दा फोन है। हेलो। हां गिताज। हां, अच्छा। ओके। ओ की कह रहा, दस्ता सही? नो, रहन दियो, छड्डो जी। ओ दस देना छत्तर। रहन दियो। ओ दस हुण। खोपड़ खोलता उन्हें मंत्री दे मुंडे दा। बॉल वज गई होनी है जी। मैं कह सी ना, बहुत वधिया प्लेयर है, कह सी ना मैं। जीजा जी, आओ चलिए। हाँ जी, चलिए, आजो। अच्छा जी, सत श्री अकाल। सत श्री अकाल। सारे दे सामने पोकर दी की लोड़ सी तैनू? मैं ती चुप्पी सीगा, नाले तुहानू पता ही अपने लाड़ले दा। चल चलो। बहुत लेट हो गए तुसी। पुत्र ने दसिया नहीं तनु? ओ जी, दसिया क्यों नहीं दसिया है, आज की खेड़िया मेरा पुत। हैं, एक शॉट ते एहो जा मारिया है के बॉल स्टेडियम तो सिद्धी बार। आहो जी आहो, है कित्थे हो? मैं उन्हें गोल्ड मेडल देना है, अवार्ड देना है। ओए,
मंत्री दे मुंडे दा खुप्पड़ खोलता तेरे पुत ने बलजीत। ओए नचत्तर। हां जी जीजा जी। बुला उनू। ओ ते आ गया जी। डैड तुसी जोर लड़ना छेती लड़ लो, मैं जाना है फिर। पुत मैं लड़ नहीं रहा, तेनू समझा रहा। देख पुत, स्टेडियम में तेनू क्रिकेट खेलने वास्ते बना के दित्ता सी, लड़न वास्ते नहीं। डैड मैं बिंद रखिया बनना है ते तुसी मैनू युवराज बनाउनो फिर दियो। रब दा लख लख शुक्र है किते नानकियां नूं नहीं कढ़ती। ओ नचत्तर, तू तां शर्म कर लै यार। नानकियां नूं नहीं कढ़ती, तुहानूं पता भी है किन्ना पैसा लग गया स्टेडियम ते, पता है तुहानूं? ओ कोई नहीं, पिच दी थां ते ना स्टेज बनवा दो, एक दिन मुंडा थोड़ा खाड़ा लाऊगा उत्थे। ओके बाय, सी यू डैड। ओए हां जी, की गल है, की होया? अपना तो सारा दुध ही रोड़ता जी। भाजी मेरे ते चाह दी दुकान ही तोड़ती आ। मेरे तो सारे संतरे खराब कर दिए हैं। मेरा तो सारे नुकसान करता जी। ए सारा हरजाना भरना पैना तानू। हेलो जी। मेहरबानी जी। हेलो। शुक्रिया जी। जरूर जरूर। हां जी मामी जी, मेरे लिए अचार जरूर भेज दो, मीठी चटनी ते पटियाला सलवार जरूर ले आयो मेरे वास्ते, सारे रंगा दी एक एक आयो। ओके बाय जी। तुसी तां बंद करो, एक टीवी ते तां एक फोन ते, और ए लो एनू भी समझा लो कोई। देख गीत, सानू तां तेरी फिकर सी, तेनू कुछ हो जांदा तां बाकी पैसे दी कोई गल नहीं है जी। पैसे दी गल क्यों नहीं, पैसे कोई दरख्तां नू लगदे आ, दरख्तां नू लगदे आ। तुसी आप ही समझा लो ना, तुहानू पता है मैनू समझाना नहीं आंदा, फिर मैनू क्यों कहंदे रहंदे हो बार बार। ओए मैडम जी किधर, पीछे हटो, ठहर जा। फुकरा गड्डी मेरे प्यो दी, कपड़े मेरे प्यो ने दवाए, तैनू मैं किधरों फुकरा लग्या होया? पुल तेरे डैड दा है। नहीं ना, चल पीछे हो फिर। ओए हेलो, मैं ना कुड़ियां दी रिस्पेक्ट जी करदा, जे किते मुंडा हुंदी ना तेरे परजे उरी खिलार देने सी मैं। फुकरा एक नी सौ वार आखूंगी, आही तो प्रॉब्लम है तुहाड़ी देसियां दी। देसी बाहरों आई लगदी है, ओथे तां दिहाड़ियां करदी होएंगी गोरियां दियां, इत्थे आके रोब मारदियां, नाले ओथे चलदा होगा लेडीज फर्स्ट, इत्थे नहीं चलना, ए पंजाब है, इत्थे पहला मैं ही जाऊं। देखदे आं फिर। चंगी तरह ही वेख लै, एह जा गबरू किथे वेख्या होना है।
रहन दे तेरे वर्गिया ने चमलाइया मैं नहीं जान दिंदा जान दे यार क्यों मुंह लगदी है दे एहो जे दे मुंह लग के मैं करना भी की है मुंह लगूंगी किसे जेंटलमैन दे जाऊंगी तो पहला मैं ही मैडम ਤੁਸੀਂ ਇੱਕ ਕੰਮ ਕਰੋ ਜੇ ਤੁਸੀਂ ਅੰਦਰ ਜਾਣਾ ਨਾ ਉਹ ਮੁੰਡੇ ਨਾਲ ਗੱਲ ਕਰ ਲਓ ਵਿਚਾਰੇ ਦੀ ਕੋਈ ਗਰਲਫ੍ਰੈਂਡ ਨਹੀਂ ਹੈਗੀ ਪਤਾ ਸੀ ਇਹੋ ਜਿਹੀ ਗਰਲਫ੍ਰੈਂਡ ਹੋ ਵੀ ਨਹੀਂ ਸਕਦੀ ਨਾਲ ਇਹਦੇ ਨਾਲ ਅੰਦਰ ਜਾਵਾਂ ਤਾਂ ਮੈਂ ਬਾਹਰ ਹੀ ਚੰਗੀ ਆ ਲੈ ਵੀ ਮਿੱਤਰਾ ਹੈ ਤਾਂ ਇਹ ਵੀ ਕੱਲੀ ਪਰ ਜਿਹਨੂੰ ਪੁੱਛਿਆ ਇਹਨੇ ਨਾ ਕਰਤੀ ਸਾਲੀ ਸੀਪ ਜੀ ਲੱਗ ਜੂਗੀ जैनू मैं पूछा तेने हां कर दी ता मैं बड़ी डेस्परेट जी लगूंगी किसे भाई ने पाप कीते होंगे जिदे पल्ले पऊगी रब्बा प्लीज एनू छड़ा ही रखी नहीं ता किसी विचारे कुड़ी दी लाइफ बर्बाद हो जूगी एक मिनट गल सुनियो मैं नहीं जाना एदे नाल ओ तेनू लेके कौन जा रहे अंदर एक मिनट गल ते सुन लो आके हैंड मेरे करके जा रही है तू अंदर तू ता बाहर खड़ा सी तेनू भी मैं ले जा रही हां कोई किसे दे करके नहीं जा रहा तुहानू दोनों नू मैं भेज रहा चलो अंदर सिमरन बस भी कर हुण गीत नूं फोन करके पुछ किथे आओ अच्छा मासी जी बाय फोन करण दी कोई लोड़ नहीं मैं इत्थे ही आ बेबे देख गीत सानू तेरी फिकर सी बाकी रात दा तक कोई नहीं रात दा क्यों कोई नहीं देख गीत ए इंडिया है अमेरिका नहीं इत्थे चंगे कर दियां कुड़ियां देर रात तक घरों बाहर नहीं रहंदियां लो जब तुहानू पता है मैनू समझाना नहीं आंदा तां मैनू क्यों कहंदे हो तुसी आप ही समझाओ प्लीज मैं चली की वीर इंडिया विच बंदा अपने फ्रेंड्स नाल नच गा भी नहीं सकता वेख
तू एदे वास्ते ना वधिया मुंडा लभ दे ते एदा व्याह करा दे। व्याह? ओ भी मेरा? हाँ। भुल जाओ पांच साल। देगी, आज तक मैं तेरे ते कोई दबाव नहीं पाया, पर हुण तैनू ओही करना पाऊगा जो मैं चाहांगा। रिश्ते लई एक मुंडा है मेरी नजर च, मैं कल ही गल करदा उहनां दे नाल। पुत, जे तेरा एहो ही हाल रहा ना ते तैनू व्याह वास्ते अपनी कुड़ी किसी ने भी नहीं देनी। ओहो, मैनू भी ना तेरा समझ नहीं आउंदा बलजीत। मैं इहनू टॉप दा क्रिकेटर बनाउणा चाहुंदा ते तू तू इहदे व्याह दे पिछे पई। क्यों जी, क्रिकेटरां दे व्याह नहीं आउंदे? ओ कमाल, मैं कित्थे कह रहा। बस डैड, ना मैं व्याह कराउणा है ना मैं बनना है क्रिकेटर, मैं तां लोकां दे व्याह च खाड़े लाउणे है। ओ भाणजिया, लोकां दे व्याह दी की गल करदा, सुख नाल तेरे मामे दा व्याह हो लैंदे, तू लाई अपने मामे दे व्याह ते खड़ा ते मैं भी विस्की दा ला के हाड़ा, तेरे गीतां दे भंगड़ा पाऊंगा। ओ तू चुप कर। चार नहीं बनन देना, ते आज तो बाद तेरी मनमानी नहीं चलेगी। तू क्रिकेटर नहीं बनना, ना बन। आज तो बाद तेनू कोई लोड़ नहीं स्टेडियम जान दी। कल तो तू मेरे नाल ऑफिस जाएगा, बिजनेस संभालेगा, समझ गया? तेरी मां ठीक कहती है पुत्र, साडे तो तू सूत नहीं आया, हुण तेरे चुंडे पुट्टन वाली लभ नहीं पाओगी। एक कुड़ी है मेरी नजर च, मैं कल ही गल करदा। मैं अल्लड़ कुड़ी दे मैं सुपने च आवां,
ਮੁਹੱਬਤਾਂ ਦੇ ਬੋਲ ਮੈਂ ਸੁਣਾ ਤੇ ਸੁਣਾਵਾਂ ਕਿਸੇ ਅਲੜ ਕੁੜੀ ਦੇ ਮੈਂ ਸੁਪਨੇ ਚ ਆਵਾਂ ਤੇ ਮੁਹੱਬਤਾਂ ਦੇ ਬੋਲ ਮੈਂ ਸੁਣਾ ਤੇ ਸੁਣਾਵਾਂ ਕੋਈ ਸਾਂਝ ਪਰੀਤਾਂ ਦੀ ਮੇਰੇ ਨਾਲ ਪਾਲ ਵੇ ਕੋਈ ਸਾਂਝ ਪਰੀਤਾਂ ਦੀ ਮੇਰੇ ਨਾਲ ਪਾਲ ਵੇ ਮੈਂ ਕਿਸੇ ਦਾ ਬਣ ਜਾਵਾਂ ਮੈਂ ਕਿਸੇ ਦਾ ਬਣ ਜਾਵਾਂ ਕੋਈ ਆਪਣਾ ਬਣਾ ਲਵੇ ਦਿਲ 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 ਮੈਂ ਦਿਲ ਦਿਲ ਕਰਦੀ ਹਾਂ ਕੋਈ ਦਿਲ ਬਤਾ ਲਵੇ ਮੈਂ ਦਿਲ ਦਿਲ ਕਰਦਾ ਹਾਂ ਕੋਈ ਦਿਲ ਬਤਾ ਲਵੇ ਕਰਦਾ ਹਾਂ ਕੋਈ ਦਿਲ ਵਟਾ ਲਵੇ ਮੈਂ ਦਿਲ ਦਿਲ ਕਰਦੀ ਹਾਂ ਕੋਈ ਦਿਲ ਵਟਾ ਲਵੇ ਮੈਂ ਦਿਲ ਦਿਲ ਕਰਦਾ ਹਾਂ ਕੋਈ ਦਿਲ ਵਟਾ ਲਵੇ ਦਿਲ ਦਿਲ ਕਰਦਾ ਕੋਈ ਦਿਲ ਵਟਾ ਲਵੇ ਕਮਾਲ ਹੈ ਯਾਰ ਕਿੰਨੀ ਸ਼ਾਂਤੀ ਹੈ ਇੱਥੇ ਤੂੰ ਦਿਖਦਾ ਨੀ ਅੰਗਰੇਜ਼ੀ ਚ ਕਿਹਨੇ ਪੁੱਛਿਆ ਪੰਜਾਬੀ ਚ ਦੱਸ ਗੋਰਿਆਂ ਦੀਆਂ ਦਿਹਾੜੀਆਂ ਕਰਕੇ ਵੈਸੇ ਵੀ ਅੰਗਰੇਜ਼ੀ ਤੇਰੀ ਠੀਕ ਹੀ ਹੋਣੀ ਹੈ ਦੇਖ ਮੈਂ ਲੜਨਾ ਨੀ ਚਾਹੁੰਦੀ ਜਿੰਨਾ ਤੇਰਾ ਨੁਕਸਾਨ ਹੋਇਆ ਨਾ ਪੈਸੇ ਚੱਕ ਤੇ ਪਾਸੇ ਹੋ ਜਾ ਪੈਸੇ ਤੇਰੇ ਅਰਗੇ ਪਾਣੀ ਫੜਾਉਂਦੀਆਂ ਮੇਰੇ ਘਰ ਮਾਫੀ ਮੰਗ ਤੇ ਤੁਰਦੀ ਬਣ ਮਾਫੀ ਮਾਈ ਫੁੱਟ ਗਲਤੀ ਤੇਰੀ ਹੈ ਤੂੰ ਬਾਈਕ ਰੋਡ ਤੇ ਕਿਉਂ ਪਾਰ ਕੀਤੀ ਤੂੰ ਮਾਫੀ ਮੰਗ ਲੈ ਚੰਗੀ ਰਹੇਗੀ ਮਾਫੀ ਦਾ ਤੇ ਸਪਨਾ ਹੀ ਦੇਖ ਮਾਫੀ ਤਾਂ ਮੈਂ ਤੇਰੇ ਤੋਂ ਮੰਗਾ ਕੇ ਹੀ ਛੱਡਾਂਗਾ ਬਹਾਨਾ ਮੇਰੀ ਚਾਂਦਨੀ ਦਾ ਫੇਰ ਚਾਂਦਨੀ ਹਜੇ ਵੀ ਚਾਂਦਨੀ ਠਹਿਰੋ ਤੁਹਾਨੂੰ ਹੁਣੇ ਮੈਂ ਦੱਸਦੀ ਓ ਰੱਬ ਦੇ ਬੰਦਿਆ ਮਰਨ ਵੇਲੇ ਤਾਂ ਸੱਚ ਬੋਲਦੇ ਕੀ ਚੁੜੇਲ ਚਾਂਦਨੀ ਕੌਣ ਹੈ ਓਏ ਮਾਂ ਦੀਆਂ ਗੋਲ ਗੱਪੀਆਂ ਮੈਨੂੰ ਪਛਾਣ ਮੈਂ ਹੀ ਤੇਰਾ ਖਸਮ ਹਰਚੰਦ ਸਿੰਘ ਬੈਨੀਪਾਲ ਜਸਮੀਤ ਕੌਰ ਹੈ ਜੇ ਮੈਂ ਚੰਦ ਹੋਇਆ ਫੇਰ ਚੁੜੇਲ ਚਾਂਦਨੀ ਵੀ ਤਾਂ ਤੂੰ ਹੀ ਹੋਈ ਤੁਸੀਂ ਕਿਹਾ ਤੇ ਮੈਂ ਮੰਨ ਲਵਾਂਗੀ ਤੇਰੇ ਦੱਸਦੀ ਆ ਤੂੰ ਬੋਲਦੇ ਹੋ ਮੇਰੇ ਨਾਲ ਬੀਬੀ ਜੀ ਬੀਬੀ ਜੀ ਕੀ ਕਰ ਰਹੇ ਮੈਨੂੰ ਫੜਾਓ ਤੁਸੀਂ ਥੱਕ ਜਾਓਗੇ ਇਹ ਕੰਮ ਨੌਕਰਾਂ ਦਾ ਜਨਾਬ ਦੀ ਸੇਵਾ ਮੈਂ ਕਰ ਦੇਣਾ ਆ ਸਾਲੇ ਢਿੱਡ ਨਾਲੋਂ ਗੋਡੇ ਪਦੇ ਫਿਰਦੇ ਇਹਦੇ ਨਾਲ ਤਾਂ ਕਮਰੇ ਚ ਵੜ ਕੇ ਚਾਰ ਚਪੇੜਾ ਮਾਰ ਲੈਂਦੀ ਮੇਰੇ ਸਾਲੇ ਨੌਕਰਾਂ ਸਾਹਮਣੇ ਮੈਨੂੰ ਜ਼ਲੀਲ ਕਰਕੇ ਰੱਖਤਾ ਤੂੰ ਤਾਂ ਮੈਨੂੰ ਜਸਮੀਤ ਕਰੇ ਜਿਉਂਦੇ ਜੀ ਮਾਰਤਾ ਚੱਲ ਛੱਡ ਪਰੇ ਮਰੇ ਹੋਏ ਦਾ ਕੀ ਮਾਰਨਾ ਖੋਲ ਪਰੇ ਰੱਸੀ ਸੱਚ ਦੱਸ ਦਿਓ ਹੁਣੇ ਖੋਲ ਦਿਆਂਗੀ ਜਨਾਨੀ ਚ ਬੜਿਆ ਸ਼ੱਕ ਤੇ ਖੁੱਡ ਚ ਬੜਿਆ ਸੱਪ ਔਖੇ ਹੀ ਨਿਕਲਦੇ ਆ ਪਰ ਅੱਜ ਲੱਗਦਾ ਮਾਂ ਦੇ ਚੰਦ ਬੈਨੀ ਪਾਰ ਦੇ ਸਾਹ ਜ਼ਰੂਰ ਨਿਕਲ ਜਾਣਗੇ ਛੱਡੋ ਜੀ ਮੈਨੂੰ ਮਾਫ਼ ਕਰ ਦੋ ਬਹੁਤ ਵੱਡੀ ਗਲਤੀ ਹੋ ਗਈ ਮਾਫ਼ ਕਰ ਦੋ ਜੀ ਮਾਫ਼ ਕਰ ਦੋ ਕਰਤਾ ਮਾਫ਼ ਚਾਂਦਨੀ ਕਰਤਾ ਫੇਰ ਚਾਂਦਨੀ ਮੇਰੇ ਮੂੰਹੋਂ ਨਿਕਲ ਜਾਂਦਾ ਮੈਂ ਕੀ ਕਰਾਂ ਤੇਰਾ ਮੂੰਹ ਹੀ ਵਾਲਾ ਆਉਂਦਾ ਛੱਡੋ ਜੀ ਹਾਂਜੀ ਆਪਾਂ
ਤੁਸੀਂ ਮੈਨੂੰ ਪਛਾਣਿਆ ਨਹੀਂ ਮੈਂ ਤੁਹਾਡੀ ਪਾਂਜੀ ਸਿਮਰਨ ਹਾਏ ਇੰਨਾ ਵੱਡਾ ਸਰਪ੍ਰਾਈਜ਼ ਇੰਨੀ ਵੱਡੀ ਹੋ ਗਈ ਕੁੜੀ ਵੱਡੀ ਨੂੰ ਕਹਾਂ ਬੁਢੇਪਾ ਪੈਨਸ਼ਨ ਲੈ ਕੇ ਆਈ ਹੈ ਪਰ ਮਾਫ਼ ਕਰਨਾ ਜਿੰਨਾ ਕੁ ਤੇਰੇ ਬਾਰੇ ਸੁਣਿਆ ਉਹਦੇ ਮੁਤਾਬਕ ਤੇਰੀ ਉਮਰ 30-35 ਸਾਲ ਚਾਹੀਦੀ ਸੀ ਤੂੰ ਤਾਂ ਵੇਖਣ ਨੂੰ ਮਸਾਂ 18-20 ਦੀ ਲੱਗਦੀ ਆ ਉਹ ਮਾਸੜ ਜੀ ਜਿਮ ਜੁਆਇਨ ਕੀਤਾ ਤੇ ਬਾਕੀ ਤਾਂ ਡਾਈਟਿੰਗ ਤੇ ਕਮਾਲ ਹੈ ਹਾਂਜੀ ਓ ਜਿਮ ਛੱਡੋ ਵੀ ਤੁਸੀਂ ਜਾ ਪਾਣੀ ਲੈ ਕੇ ਆ ਪਾ ਜੀ ਓਏ ਕਮੈਂਟ ਓ ਬੀਬੀ ਜੀ ਬਾਹਰ ਵਾਲੇ ਪਾਣੀ ਛਾਣੀ ਘਾਟੀ ਪੀਂਦੇ ਨੇ ਇਹ ਤਾਂ ਜਿਆਦਾ ਬੱਤਾ ਛੱਤਾ ਪੀਂਦੇ ਨੇ ਇਹਨਾਂ ਨੂੰ ਪੁੱਛ ਕੇ ਦੱਸੋ ਕਿਹੜਾ ਪੀਣਾ ਹੈ ਸੰਤਰੇ ਵਾਲਾ ਜਾਂ ਗਾਲੀ ਵਾਲਾ ਓ ਚੁੱਪ ਕਰ ਪੌਂਕ ਨਾ ਨਹੀਂ ਤਾਂ ਲੱਤਾਂ ਤੋੜ ਦਿਆਂਗੇ ਤੇਰੀਆਂ ਜਾ ਸਮਾਨ ਚੱਕ ਕੇ ਲੈ ਜਾ ਕੁੜੀ ਦਾ ਆਪਣਾ ਇੱਧਰ ਬੰਦੂਕ ਮਾਸੜ ਜੀ ਨਾਲ ਤੂੰ ਬੈਠ ਮੈਂ ਤੇਰੇ ਖਾਣ ਪੀਣ ਦਾ ਇੰਤਜ਼ਾਮ ਕਰਦੀ ਆ ਸਿਮਰਨ ਹੁਣ ਆਏ ਦੱਸ ਤੇਰਾ ਨਾਂ ਕੀ ਆ ਸਿਮਰਨ ਕੱਚਾ ਵਾਟ ਕੱਚਾ ਹੁਣ ਤੈਨੂੰ ਮੈਂ ਕੀ ਸਮਝਾਵਾਂ ਕੱਚਾ ਕੀ ਹੁੰਦਾ ਆ ਸੋਹਣੀ ਦਾ ਨਾਂ ਸੁਣਿਆ ਕੌਣ ਸੋਹਣੀ ਜਿਹਦੀ ਮਹੀਵਾਲ ਨਾਲ ਸੈਟਿੰਗ ਸੀ ਕੱਚੇ ਨੇ ਡੋਬੀ ਸੀ ਚੰਗਾ ਕੀਤਾ ਕੱਚਾ ਨਹੀਂ ਰੱਖਿਆ ਬਾਈ ਦੀ ਵੇ ਤੂੰ ਤਾਂ ਆਪਣੇ ਹਸਬੈਂਡ ਨਾਲ ਆਉਣ ਵਾਲੀ ਸੀ ਮਾਸਰ ਜੀ ਉਹ ਐਕਚੁਅਲੀ ਤੂੰ ਇੱਥੇ ਵੀ ਆ ਗਿਆ ਚਲਾ ਜਾਂਦਾ ਮੰਗ ਲੈ ਮਾਫੀ ਮਾਫੀ ਮੰਗਦੀ ਮੇਰੀ ਜੁੱਤੀ ਵੈਸੇ ਮੌਜਾ ਮੇਰਾ ਵੀ ਬੜਾ ਢੀਠ ਹੈ ਤੂੰ ਫਿਰ ਮੈਨੂੰ ਨਹੀਂ ਜਾਣਦਾ ਸਤਿ ਸ੍ਰੀ ਅਕਾਲ ਵਾਲੇ ਨੂੰ ਸਤਿ ਸ੍ਰੀ ਅਕਾਲ ਤੇ ਗਾਲ ਵਾਲੇ ਨੂੰ ਗਾਲ ਐਵੇਂ ਨਹੀਂ ਮਾਂ ਨੇ ਨਾਂ ਰੱਖਿਆ ਚੰਦ ਬੈਨੀਪਾਲ ਅੰਕਲ ਜੀ ਨਾ ਮਰਦੋ ਜਿਹੜਾ ਹਥਿਆਰਦਾਰ ਉਹ ਮਾਰ ਦਿਓ ਜੇ ਮਰਦੋ ਤਾਂ ਇਹਨੂੰ ਸੁੱਟ ਕੇ ਸਿੱਧਾ ਸਿੱਧਾ ਆਓ ਮੈਂ ਨਾ ਮਰਦੀ ਠੀਕ ਹੈ ਨਾਲੇ ਮੈਂ ਕਮਲਾ ਨਹੀਂ ਜਿਹੜਾ ਹੱਥ ਆਇਆ ਹਥਿਆਰ ਸੁੱਟ ਤੂੰ ਜੇ ਤੂੰ ਚੰਗਾ ਚਾਹੁੰਦਾ ਇੱਥੋਂ ਤਿੱਤਰ ਹੋ ਜਾ ਨਹੀਂ ਮਾਂ ਕੀਰਨੇ ਪਾਉਂਦੀ ਫਿਰੂਗੀ ਕਿ ਚੰਦ ਬੈਨੀਪਾਲ ਨੇ ਮੇਰੇ ਚੰਨ ਦਾ ਚੰਦ ਚਾੜਤਾ ਅੰਕਲ ਜੀ ਹੈ ਕਿੱਥੇ ਗਿਆ ਕੌਣ ਸੀ ਕਿਤੇ ਤੇਰਾ ਹਸਬੈਂਡ ਤਾਂ ਨਹੀਂ ਸੀ ਨਹੀਂ ਨਹੀਂ ਮਾਸਟਰ ਜੀ ਗੁੰਡਾ ਸੀ ਬਹੁਤ ਦੇਰ ਦਾ ਮੇਰੇ ਪਿੱਛੇ ਪਿਆ ਸੀ ਛੱਡੋ ਚਲੋ ਕੋਈ ਗੱਲ ਨਹੀਂ ਚਿੰਤਾ ਨਾ ਕਰ ਹੁਣ ਨਹੀਂ ਆਉਂਦਾ ਓਏ ਪਲੀਜ਼ ਬੰਦ ਕਰ ਦਿਓ ਬੀਜੀ ਸਾਡੀ ਕੁੜੀ ਭੱਜ ਗਈ ਹੈ ਤੁਸੀਂ ਮਿੱਤਰ ਭਜਾਈ ਜਾਂਦੇ ਹੋ ਮੈਂ ਨਾ ਕਹਿੰਦੀ ਸੀ ਕੁੜੀ ਦੀ ਫਿਕਰ ਹੈ ਕੁੜੀ ਦੀ ਫਿਕਰ ਹੈ ਪਰ ਮੇਰੀ ਤਾਂ ਕੋਈ ਗੱਲ ਹੀ ਨਹੀਂ ਸੁਣਦਾ ਹੁਣ ਆਪਾਂ ਕੀ ਕਰਾਂਗੇ ਮੈਂ ਪੁਲਿਸ ਨੂੰ ਫੋਨ ਕਰਦੀ ਹਾਂ ਆਪਾਂ ਕੁਝ ਵੀ ਕਰਾਂਗੇ ਪਰ ਫੋਨ ਨਹੀਂ ਕਰਾਂਗੇ ਜੀਜਾ ਜੀ ਆਪਾਂ ਨੂੰ ਪੁਲਿਸ ਨੂੰ ਫੋਨ ਕਰਨਾ ਚਾਹੀਦਾ ਓਏ ਤੂੰ ਮੇਰੀ ਬੱਚੀ ਕੁਚੀ ਇੱਜ਼ਤ ਵੀ ਮਿੱਟੀ ਚ ਮਲਾਏਗਾ ਖਬਰਦਾਰ ਜੋ ਇਹ ਗੱਲ ਘਰੋਂ ਬਾਹਰ ਨਿਕਲੀ ਤਾਂ ਖਬਰਦਾਰ ਜੇ ਮੁੰਡਾ ਘਰ ਤੋਂ ਬਾਹਰ ਨਿਕਲ ਸਕਦਾ ਤਾਂ ਗੱਲ ਬਾਹਰ ਨਿਕਲਣ ਚ ਕੀ ਹਰਜ ਹੈ ਵੇਖੋ ਜੀ ਜੇ ਮੇਰੇ ਮੁੰਡੇ ਨੂੰ ਕੁਝ ਹੋ ਗਿਆ ਨਾ ਤੇ ਤੁਸੀਂ ਵੇਖ ਲੈਣਾ ਇਹ ਮੇਰੀ ਗਲਤੀ ਹੈ ਤੁਸੀਂ ਦੋਨਾਂ ਨੇ ਵਿਗਾੜਿਆ ਉਹਨੂੰ ਪਤਾ ਨਹੀਂ ਕਿੱਥੇ ਹੋਊਗਾ ਮੇਰਾ ਲਾਲ ਮਾਫੀ ਤਾਂ ਮੈਂ ਮੰਗਾ ਕੇ ਛੱਡੂਗਾ ਨਹੀਂ ਤਾਂ ਮੇਰੀ ਬੇਇੱਜ਼ਤੀ ਹੋ ਜੂਗੀ ਆਖੂਗੀ ਗੋਲੀ ਤੋਂ ਡਰ ਗਿਆ ਪਰ ਜੇ ਉਹ ਸਾਲਾ ਸੱਚੀ ਮੈਨੂੰ ਗੋਲੀ ਮਾਰ ਦਿੰਦਾ ਫੇਰ ਮੇਰਾ ਕੀ ਬਣਦਾ ਚੀਅਰਸ ਆ ਕਿੱਥੋਂ ਆ ਗਿਆ ਜਨਾਬ ਇੱਕ ਗੱਲ ਤਾਂ ਦੱਸੋ ਇਹ ਚਾਂਦਨੀ ਕੌਣ ਹੈ ਤੇਰੀ ਭੂਆ ਰਾਵਲ ਪਿੰਡੀ ਵਾਲੀ ਤੁਸਾਂ ਦੀ ਕਿੰਜ ਵਾਕਬ ਸਾਲਿਆ ਭੂਆ ਫੁੱਫੜ ਦੀ ਵਾਕਫ ਦੀ ਹੋਊ ਤੇ ਹੋਰ ਗੁਆਂਢੀਆਂ ਦੀ ਹੋਊ ਅਸਾਂ ਦਾ ਫੁੱਫੜ ਤੇ ਕਦੋਂ ਦਾ ਮਰ ਗਿਆ ਹੈ ਇਹ ਕਿਹੜਾ ਜਿਉਂਦਾ ਹੈ ਇਹ ਵੀ ਤੇ ਮਰਿਆ ਹੀ ਹੋਇਆ ਚਾਂਦਨੀ ਤੇ ਇਹ ਕਦੋਂ ਕਦਾ ਵਾਕਿਆ ਹੈ ਸਾਲਿਆ ਤੂੰ ਕੀ ਸੋਚਦਾ ਇੱਕ ਪੈਗ ਨਾਲੇ ਸਾਰੀਆਂ ਗੱਲਾਂ ਬਾਹਰ ਆ ਜਾਣਗੀਆਂ ਪੈਗ ਪਾ ਨਾਲੇ ਮੈਂ ਤੈਨੂੰ ਕਾ ਦੱਸਾਂ ਉਦੋਂ ਤਾਂ ਸਾਲਿਆ ਬੀਬੀ ਜੀ ਦੀ ਸਾਈਡ ਲੈਂਦਾ ਸੀ ਆਖੇ ਬੀਬੀ ਜੀ ਇਹ ਬੰਦੂਕ ਅਸਾਂ ਨੂੰ ਫੜਾਓ ਇਹ ਕੰਮ ਨਾ ਉਕਰਾਂਦਾ ਜਨਾਬ ਦੀ ਸੇਵਾ ਸਾਨੂੰ ਕਰਨ ਦਿਓ ਉਹ ਜਨਾਬ ਸਾਈਡ ਤੇ ਮੈਂ ਤਾਂ ਲੈਂਦਾ ਸੀ ਵੀ ਤੁਸਾਂ ਦੇ ਨਾਲ ਸਾਨੂੰ ਵੀ ਘਰ ਤੋਂ ਨਾ ਕੱਢ ਦੇਣ ਸਾਲਿਆ ਮੈਂ ਮਰ ਗਿਆ ਸੀ ਉਹ ਤੁਸਾਂ ਦਾ ਤੇ ਆਪਣਾ ਪਤਾ ਨਹੀਂ ਬੀਬੀ ਜੀ ਨੇ ਕਦੋਂ ਘਰ ਤੋਂ ਕੱਢ ਦੇਣਾ ਮੈਨੂੰ ਕਿਸ ਨੇ ਬਚਾਉਣਾ ਓਏ ਕਮਲਿਆ ਚੋਰੀ ਦਾ ਗੁੜ ਖਾਣ ਖਾਤਰ ਜੇ ਮਾੜਾ ਮੋਟਾ ਘਰੋਂ ਛਿੱਤਰ ਪੌਦਾ ਵੀ ਕਰਾਉਣਾ ਪੈ ਜਾਵੇ ਇਸ ਭਾ ਕੋਈ ਮਹਿੰਗਾ ਕੀ ਯਾਦ ਕਰੇਗਾ ਮਾਂ ਦੇ ਚੰਦ ਬੈਨੀਪਾਲ ਨੂੰ ਚੱਲ ਉੱਠ ਦਿਖਾਈਏ ਚਾਂਦਨੀ ਕਿਸ ਚਿੜੀਆ ਦਾ ਨਾਂ ਲੈ ਵੀ ਆਪਣਾ ਤਾਂ ਰਹਿਣ ਦਾ ਹੋ ਗਿਆ ਜਗੜ ਅੱਖੀਆਂ ਲੜ ਗਈ ਅੱਖੀਆਂ ਲੜ
लड़ गई तुमसे, अखियां लड़ गई, अखियां लड़ गई तुमसे, अखियां लड़ गई, तेरी हो गई मैं दीवानी, मेरे दिल पर, मेरे दिल पर, मेरे चांदी, मुझे इश्क हो गया, इश्क इश्क मुझे इश्क इश्क मुझे इश्क इश्क हो गया गया, इश्क इश्क मुझे इश्क इश्क मुझे इश्क इश्क हो गया गया बादशाह नाल कौन पिया जस्सी बेगम तो हो नहीं सकती फिर होर कौन अच्छा साले नौकर दी इन्नी औकात के आके मालक नाल पै जावे साले बंदर जिहा जे ओ गुटकणी जी आ गई उन्हें आके गालां तां कढ़णियां कढ़णियां जिहड़ी उत्तों अपनी बदनामी होणी ओह लग पै जा उठ सुणे नहीं उठ ओ फेरी तू फेर आ गया साले अज नहीं बचदा अज नहीं बचता जे प्यो का पोता इत खड़ मैं अपनी बंदूक चक लिया जे मरदा इन्हू डिलीट करके सीधी प्यो नाल गल कर जड़ी करनी है घटिया हथियार इस्तेमाल करदा सड़े न मरदा मैं मरदी ठीक हाँ यार गल मेहनत तरले नाल नहीं हल हो सकती वैसे तो तुसी समझ ही गए होंगे क्योंकि हुण थोनू मैं ही समझावा कि अगो थोड़ा की बनूगा ओ जे तू ए सोचदा भी ए तू घटिया जिहा एमएमएस मेरी घर वाली नू दिखा के मैनू ब्लैकमेल कर लेगा ते मैं तेतों डर जूंगा फिर तो भरावा तू ठीक ही सोचता यार अंकल जी तुस तो बहुत इंटेलिजेंट हो यार कंप्लीमेंट दे दे के मेरा दिल ना रख एदे बदले चाहुंदा की आ सिद्धी डिमांड दस माफी दित्ती तुहाडे तो नहीं जेडी पिंड मासी दी आई है उतों ओ यार थोड़ा आपसी मसला मैनू कभी चकड़ीस दियो नाले मैनू नहीं विचोलपणा आउंदा विचोलपणा नहीं आंदा ना सी चाह बनानी तांदी है ऐ करो मेरे लिए गर्मा गर्म चाह दा कप बना के लियो शाबाशे मैं चाह बनाऊंगा वो भी तेरे लिए क्यों बुढ़ी साडे पिंड व्याही आ ले तुस तो चाह बनाने ही घबर गए हले तो मेनू अपने घरे बिठा के मेरी जवाइया वांगू सेवा करनी है सेवा ओ जे तेरे वर्गे जवाई होणगे असीं कुड़ी नूं गल घुट के नहीं मार देंगे की कहा कुछ नहीं साले जिन्हें घरों भजे कढे वड्डे होर कोई थौ टिकाणा नहीं चल सीधा चंद पैनी पाल दे अड्डे Thank you.
अच्छा जी हुण असीं मासड़ हो गए। तू इत्थे किवें पटोले आ? माफी तो बिना छड़दा तेनू मैं। खड़ जा, तेनू तो हुणे दवानी आ मैं माफी। मासी जी, मासी जी ना टलिया पाती पसूड़ी सोए तेरी चाह ने मरवाना मैनू। तेरिया लगदियां आदम बो करदियां फिरदियां। सभा इत्थों जल्दी चढ़ होर ना फसा दी तेनू। ਮੈਂ ਪਿੱਛਾ ਆਇਆ ਸੀ ਉਹ ਮੁੰਡਾ ਹਾਂ ਕਿੱਥੇ ਆ ਮੁੰਡਾ ਉਹਨੂੰ ਤਾਂ ਸਾਲੇ ਨੂੰ ਮੈਂ ਆਪ ਗੋਲੀ ਮਾਰਨ ਨੂੰ ਫਿਰਦਾ। ਦੇਖ ਪੁੱਤਰ ਜ਼ਰੂਰ ਤੈਨੂੰ ਕੋਈ ਗਲਤ ਫਹਿਮੀ ਹੋਈ ਹੋਣੀ। ਚਲੋ ਚਲੋ ਆਪਣਾ ਆਪਣਾ ਕੰਮ ਕਰੋ। ਜਾਓ ਸ਼ਾਬਾਸ਼। ਸਿਮਰਨ ਮਾਸੀ ਜੀ ਇੱਧਰ ਗਏ। ਮੇਰੇ ਸਾਲੇ ਦਾ ਧੋਰੀ ਵਾਂਗੂ ਲਟਕਿਆ ਪਿਆ, ਹੋਰ ਹੀ ਨਾ ਕਿਤੇ ਸਾਲੇ ਦੇ ਹੱਥ ਛੁੱਟ ਜਾਣ। ਅੰਕਲ ਜੀ ਜੇ ਖਤਰਾ ਟਲ ਗਿਆ ਤਾਂ ਖਿੱਚ ਲਓ ਹੁਣ, ਕਦੋਂ ਤੱਕ ਲਟਕਾਈ ਰੱਖੋਗੇ? ਸਾਲਿਆ ਲਟਕਾਇਆ ਤਾਂ ਤੂੰ ਪਿਆ ਮੈਨੂੰ, ਨਾਲੇ ਇਹ ਸਵਾਲ ਤਾਂ ਮੇਰਾ, ਪਤਾ ਨਹੀਂ ਕਦੋਂ ਖੜਾ ਛੱਡੂਗਾ ਮੇਰਾ ਫੜਾ ਹੱਥ। ਇੰਨਾ ਵੱਜੋ ਸੜਦਾ ਆਪਣਾ ਨਹੀਂ ਕਿੰਨਾ ਝੋਲੇ ਦਾ। ਬੀਬੀ ਜੀ ਅਸਾਂ ਦਾ ਘਰ ਵਾਲਾ ਵੀ ਨਾ ਰਾਤੀ ਸੁਪਨੇ ਚ ਚਾਂਦਨੀ ਚਾਂਦਨੀ ਬੋਲਦਾ ਸੀ। ਹੈ, ਇਹਨੂੰ ਵੀ ਚਾਂਦਨੀ ਦੇ ਦੌਰੇ ਪੈਣ ਲੱਗ ਗਏ? ਵੇ ਜਹਾਂਗੀਰ ਕਿੱਥੇ ਮਰ ਜਾਣਾ? ਜਹਾਂਗੀਰ ਆ ਗਿਆ ਬੀਬੀ ਜੀ, ਆ ਗਿਆ। ਹਾਂ ਦੱਸੋ। ਉਹ ਜਰਾ ਧੀਰਜ ਦੇ ਨਾਲ ਬੁਲਾ ਲਿਆ ਕਰੋ, ਮੈਂ ਇਸੇ ਘਰ ਵਿੱਚ ਰਹਿਣਾ, ਪਾਕਿਸਤਾਨ ਥੋੜੀ ਰਹਿਣਾ। ਜੇ ਤੂੰ ਪਾਕਿਸਤਾਨ ਰਹਿੰਦਾ ਹੁੰਦਾ ਨਾ ਤਾਂ ਉੱਥੋਂ ਤੇਰੀ ਡੈਡ ਬੋਡੀ ਨਾ ਆਂਦੀ। ਪਹਿਲਾਂ ਇਹ ਦੱਸ ਚਾਂਦਨੀ ਕੌਣ ਹੈ? ਆਪਣੀ ਸ਼੍ਰੀ ਦੇਵੀ, ਉਸ ਫਿਲਮ ਵਿੱਚ ਰਿਸ਼ੀ ਕਪੂਰ ਵੀ ਹੈ। ਉਮਰ ਜਾਣਿਆ ਤੂੰ ਕਿਉਂ ਵਿਚਕਾਰ ਵਿਨੋਦ ਖੰਨਾ ਬਣਿਆ ਫਿਰਦਾ? ਉਹ ਆ ਗਏ ਨੇ ਵਿਨੋਦ ਖੰਨਾ ਤਾਂ, ਬਾਕੀ ਇਹਨਾਂ ਤੋਂ ਪੁੱਛ ਲਓ। ਸਾਲਿਆ ਮੈਨੂੰ ਕੀ ਪੁੱਛ ਲਓ? ਐ ਵੀ ਰਾਤੀ ਚਾਂਦਨੀ ਚਾਂਦਨੀ ਕਰਦਾ ਸੀ। ਚਾਂਦਨੀ ਚਾਂਦਨੀ ਕਰਦਾ ਸੀ, ਖਰਬੂਜੇ ਨੂੰ ਵੇਖ ਕੇ ਖਰਬੂਜਾ ਰੰਗ ਫੜ ਗਿਆ। ਲੱਗਦਾ ਥੋੜੀ ਥੋੜੀ ਮੇਰੇ ਵਾਂਗੂ ਸ਼ਾਇਰੀ ਕਰਨ ਲੱਗ ਗਿਆ। ਜੇ ਤੂੰ ਸ਼ਾਇਰੀ ਕੀਤੀ ਨਾ ਮੈਂ ਤੇਰੀਆਂ ਲੱਤਾਂ ਤੋੜ ਦੂੰ। ਚਲੋ ਸਾਲਿਆ ਮਾਂਜਣੇ ਭਾਂਡੇ ਤੇ ਸ਼ੌਕ ਚੰਦ ਬੈਨੀ ਪਾਲ ਵਾਲੇ, ਜਾਣ ਕੱਢ ਤੂੰ ਸਲਦੀ ਜੇ ਮੁੜ ਕੇ ਚਾਂਦਨੀ ਦਾ ਨਾਂ ਲਿਆ। ਚੱਲ ਤੁਰ। ਚਾਂਦਨੀ ਕੋਲ ਨਹੀਂ, ਉੱਪਰ ਯਸ਼ ਚੋਪੜਾ ਜੀ ਕੋਲ। ਜਿਹਦੇ ਵਿੱਚ ਮਾੜੀ ਮੋਟੀ ਸ਼ਰਮ ਵੀ ਨਹੀਂ ਹੁੰਦੀ ਉਹ ਬਣਾਈ ਫਿਰਦਾ। ਐਮਐਮਐਸ ਤੇ ਤੁਹਾਡਾ ਬਣਨਾ ਹੀ ਸੀ, ਰਾਤਾਂ ਨੂੰ ਜਾ ਕੇ ਕੁੱਤੇ ਕੰਮ ਹੀ ਤੇ ਤੁਸੀਂ ਨੇ ਕੀਤੇ ਨੇ। ਸਾਰਾ ਕਸੂਰ ਚਾਂਦਨੀ ਦੀ ਮਾਂ ਦਾ, ਜਿਹਨੇ ਉਹਦਾ ਨਾਂ ਚਾਂਦਨੀ ਰੱਖਿਆ ਤਾਂ ਰਾਤਾਂ ਨੂੰ ਮਿਲ ਜਾਂਦਾ ਸੀ, ਜੇ ਰੋਸ਼ਨੀ ਰੱਖਿਆ ਹੁੰਦਾ ਸਾਲੀ ਨੂੰ ਦਿਨੇ ਹੀ ਨਵੇੜੇ ਆਉਂਦਾ। ਸਾਡੇ ਗਰੀਬਾਂ ਦੀ ਕਿਸਮਤ ਵੇਖ ਲਓ, ਨਾ ਤਾਂ ਕਿਸੇ ਨੂੰ ਦਿਨੇ ਮਿਲਣਾ ਲਿਖੇ ਨਾ ਰਾਤਾਂ ਨੂੰ। ਐਮਐਮਐਸ ਤਾਂ ਬੜੀ ਦੂਰ ਦੀ ਗੱਲ ਹੈ। ਚਪੇੜ ਮਾਰੂ ਸਾਲੇ ਦੇ, ਉਦੋਂ ਤਾਂ ਕੌਡੀ ਵਾਲਿਆਂ ਵਾਂਗੂ ਮੇਰੇ ਉੱਤੋਂ ਦੀ ਭੱਜ ਭੱਜ ਪੈਂਦਾ ਸੀ। ਉੱਤੋਂ ਮਾਂ ਨੇ ਨਾਂ ਰੱਖਿਆ ਜਹਾਂਗੀਰ, ਸਾਲਿਆ ਤੁਹਾਡਾ ਤਾਂ ਖਾਨਦਾਨੀ ਟਰਕੀਆਂ ਦਾ, ਤਾਂ ਹੀ ਤਾਂ ਤੇਰੇ ਦਾਦੇ ਪੜਦਾਦੇ ਨੇ ਇੱਕ ਜਨਾਨੀ ਪਿੱਛੇ ਦੁਨੀਆ ਦਾ ਸੱਤਵਾਂ ਅਜੂਬਾ ਬਣਾਇਆ। ਤਾਜਮਹਿਲ ਅਫੜਾਈ ਮਾੜਾ ਜਿਹਾ ਫੋਨ ਇਹਨੂੰ ਇਹਦੀਆਂ ਕਰਤੂਤਾਂ ਵਿਖਾਵਾਂ। ਅੱਛਾ, ਏਡਾ ਭੋਲਾ ਵੀ ਨੀ ਮੈਂ ਜਿਹੜਾ ਤੁਹਾਨੂੰ ਫੋਨ ਹੱਥ 'ਚ ਫੜਾ ਦਵਾਂ। ਦੇਖੋ ਮਗਰ ਦੂਰ ਸੇ। ਸਰੋਂ ਨਾਲ ਸਾਗ ਤੇ ਚੰਨ ਨਾਲ ਦਾਗ, ਜਿੱਥੇ ਵੀ ਹੁੰਦੇ ਦੋਵੇਂ ਇਕੱਠੇ ਹੀ ਹੁੰਦੇ ਆ। ਚੋਪੜਾ ਸਾਹਿਬ ਦਫਾ ਕਰੋ ਇਹਨੂੰ, ਮੈਨੂੰ ਸੇਵਾ ਦੱਸੋ। ਕਮਾਲ ਹੈ ਅੰਕਲ ਜੀ, ਤੁਹਾਡੇ ਤਾਂ ਨੌਕਰ ਵੀ ਬੜੇ ਇੰਟੈਲੀਜੈਂਟ ਨੇ। ਅੱਛਾ ਹੁਣ ਐ ਕਰੋ, ਮੇਰੇ ਲਈ ਨਾ ਗਰਮਾ ਗਰਮ ਪਰੌਂਠੇ ਦਾ ਇੰਤਜ਼ਾਮ ਕਰੋ। ਉਦੋਂ ਤੱਕ ਚੋਪੜਾ ਸਾਹਿਬ ਨਹਾ ਕੇ ਆਉਂਦੇ ਨੇ। ਸਾਲਾ ਬੀਂਡਾ ਜਿਹਾ ਕਸੂਤੀ ਚੱਲ ਗਿਆ ਚਾਲ, ਚੰਗਾ ਭਲਾ ਕਲੋਲ ਕਰਦਾ ਪਿੰਜਰੇ ਚ ਡੱਕ ਲਿਆ ਮਾਂ ਦਾ ਚੰਦ ਬੈਨੀ ਪਾਲ। ਪੁਖਤਾ ਸਬੂਤ ਨਾ ਹੋਣ ਕਰਕੇ ਸੰਤਾ ਤੇ ਬੰਤਾ ਤੇ ਹੀਰਿਆਂ ਦੀ ਚੋਰੀ ਦਾ ਇਲਜ਼ਾਮ ਸਾਬਤ ਨਹੀਂ ਹੋ ਸਕਿਆ, ਇਸ ਕਰਕੇ ਇਹ ਅਦਾਲਤ ਸੰਤਾ ਅਤੇ ਬੰਤਾ ਨੂੰ ਬਾਇਜ਼ਤ ਬਰੀ ਕਰਦੀ ਹੈ। ਸੋਚ ਰਿਹਾ ਕੋਠੀ ਇੰਨੀ ਦੇਖੀ ਦੇਖੀ ਜੀ ਪਛਾਣੀ ਕਿਉਂ ਲੱਗ ਰਹੀ ਹੈ?
ਤੁਸੀਂ ਦੱਸੋ ਨਾ ਨਾ ਤੁਸੀਂ ਦੱਸੋ ਭਾਜੀ ਤੁਸੀਂ ਪੁੱਛਿਆ ਤੁਸੀਂ ਦੱਸੋ ਨਾ ਹੋ ਤੁਸੀਂ ਦੱਸੋ ਕਲੂ ਦਾ ਹਾਂ ਪੰਨਰ ਦੀ ਤਮੰਨਾ ਹੈ ਹਾਂ ਸਮਝ ਚ ਆ ਗਿਆ ਕੀ ਇਹ ਕੁੜੀ ਆਪਣੇ ਜਿਲੇ ਸਾਹਿਬ ਪੰਨਾ ਲਾਲ ਜੀ ਦੀ ਹੈ ਉਹ ਨਹੀਂ ਜੀ ਕਰੈਕਟ ਨਹੀਂ ਸਮਝੇ ਸੰਤਾ ਬੰਤਾ ਦੀ ਤਮੰਨਾ ਹੈ ਕਿ ਹੀਰਾ ਮੈਨੂੰ ਹੀਰਾ ਇਸੀ ਕੋਠੀ ਵਿੱਚ ਤਾਂ ਆਪਾਂ ਹੀਰੇ ਛੁਪਾਏ ਸੀ ਓਏ ਕੀ ਹੋ ਗਿਆ ਕੋਠੀ ਵਿੱਚ ਨਹੀਂ ਛੁਪਾਇਆ ਸੀ ਡਾਲ ਵਿੱਚ ਛੁਪਾਇਆ ਸੀ ਹਾਂ ਕੋਠੀ ਵਿੱਚ ਡਾਲ ਤੇ ਡਾਲ ਵਿੱਚ ਹੀਰੇ ਚਲੋ ਲਭੀਏ ਮੈਨੂੰ ਕਹ ਰਹੇ ਹੋ ਚਲੋ ਚਲੋ ਆ ਜਾਵਾ ਹਾਂ ਹਾਏ ਮੱਖਣ ਦੇ ਨਾਲ ਪਰਾਠੇ ਪੰਛੀ ਪੰਛੀ ਡੋਲ ਉੱਥੇ ਹੈ ਨਾ ਹੈ ਜੀ ਗੁੱਡੀ ਆਹੋ ਰਾਠੇ ਅੰਕਲ ਜੀ ਕੀ ਸੋਚਦੇ ਹੋ ਮੈਂ ਸੋਚਦਾ ਹੀਰ ਰਾਂਝੇ ਨੂੰ ਚੁਰੀ ਖਵਾਉਂਦੀ ਸੀ ਉਹਦਾ ਮਕਸਦ ਸੀ ਰਾਂਝੇ ਦਾ ਪਿਆਰ ਪਾਉਣਾ ਤੇ ਤੁਸੀਂ ਮੈਨੂੰ ਪਰੌਣੇ ਚਕਾਉਂਦੇ ਹੋ ਤੁਹਾਡਾ ਕੀ ਮਕਸਦ ਹੈ ਤੈਨੂੰ ਇੱਥੋਂ ਭਜਾਉਣਾ ਸਾਲਿਆ ਜੋ ਕੰਗੂ ਚਿੰਬੜਿਆ ਹੋਇਆ ਕਦੋਂ ਮੇਰਾ ਖੜਾ ਛੱਡੇਗਾ ਓ ਅੰਕਲ ਜੀ ਸਾਡੇ ਫਕਰਾਂ ਦਾ ਕੀ ਹੈ ਜਿੱਥੇ ਮਰਜ਼ੀ ਬਿਸਤਰਾ ਡਾਲਾਂਗੇ ਬਸ ਇੱਕ ਵਾਰੀ ਨਖਰੋ ਤੋਂ ਮਾਫੀ ਮੰਗਾ ਦੋ ਉਦੋਂ ਹੀ ਅੱਡੀਆਂ ਨੂੰ ਥੁੱਕ ਲਾ ਲਾਂਗੇ ਸਾਲੇ ਮੈਂ ਮਾਫੀ ਮੰਗ ਲੈਣਾ ਜੇ ਕਹੇ ਜਹਾਂਗੀਰ ਤੋਂ ਮਾਫੀ ਮੰਗਵਾ ਦਿੰਨਾ ਸਾਲੇ ਨਵਾਬ ਨੇ ਕੁੜੀ ਤੋਂ ਮਾਫੀ ਮੰਗਵਾਉਣੀ ਆ ਜਿਵੇਂ ਉਹਨੇ ਮਾਫੀ ਚਾਸ਼ਨੀ ਚ ਭਿਉਂ ਕੇ ਸਰਵ ਕਰਨੀ ਹੁੰਦੀ ਆ ਤੂੰ ਉੱਤਰੀ ਮਾਸੀ ਜੀ ਮਾਸੀ ਜੀ ਮੈਂ ਹੁਣੇ ਦੱਸਦੀ ਆ ਮਾਸੀ ਜੀ ਸਾਲੇ ਨਿਕਲ ਇੱਥੋਂ ਓ ਇੱਧਰ ਮਾਸਟਰ ਜੀ ਕਿੱਥੇ ਹੋ ਮੁੰਡਾ ਮੈਂ ਐਕਚੁਅਲੀ ਬੇਟੇ ਜਦੋਂ ਮੈਂ ਟੂਟੀ ਵਾਲੀ ਪੱਗ ਬੰਨੀ ਹੁੰਦੀ ਆ ਨਾ ਤਾਂ ਮੈਂ ਮੁੰਡਾ ਖੁੰਡਾ ਹੀ ਲੱਗਦਾ ਉਦੋਂ ਤਾਂ ਕਹਿ ਰਹੇ ਸੀ ਜਦੋਂ ਮੈਂ ਪੱਗ ਨਾ ਬੰਨੀ ਹੋਵੇ ਤਾਂ ਮੈਂ ਮੁੰਡਾ ਲੱਗਦਾ ਜੱਸੀਏ ਨੂੰ ਸਮਝਾ ਵੀ ਭਾਵੇਂ ਪੱਗ ਬੰਨੀ ਹੋਵੇ ਭਾਵੇਂ ਨਾ ਬੰਨੀ ਹੋਵੇ ਮੁੰਡੇ ਨੇ ਤਾਂ ਮੁੰਡਾ ਹੀ ਲੱਗਣਾ ਹੁਣ ਕੋਈ ਪੱਗ ਬੰਨ ਕੇ ਥੋੜਾ ਕਿਸ ਦਾ ਸੈਕਸ ਚੇਂਜ ਹੁੰਦਾ ਮਾਸੀ ਜੀ ਇਹ ਡੋਲ ਦੀ ਜਗ੍ਹਾ ਮੁੰਡਾ ਬੈਠਾ ਸੀ ਦੱਸ ਹੁਣ ਡੋਲ ਦਾ ਸੈਕਸ ਚੇਂਜ ਕਰਤਾ ਇਹ ਤੁਸੀਂ ਸਵੇਰੇ ਦਾ ਕੀ ਸਿਆਪਾ ਪਾਇਆ ਹੋਇਆ ਸਿਆਪਾ ਮੈਂ ਥੋੜਾ ਪਾਇਆ ਸਿਆਪਾ ਤੇਰੀ ਭਾਣਜੀ ਨੇ ਪਾਇਆ ਕਦੇ ਇਹਨੂੰ ਛੱਤ ਤੇ ਮੁੰਡਾ ਦੇਖਣ ਲੱਗ ਜਾਂਦਾ ਹੁਣ ਇਹਨੂੰ ਡੋਲ ਮੁੰਡਾ ਦੇਖਣ ਲੱਗ ਪਈ ਪਹਿਲਾਂ ਮੈਨੂੰ ਇਹ ਦੱਸੋ ਕਿ ਤੁਸੀਂ ਡੋਲ ਦੇ ਮੂੰਹ 'ਚ ਬੁਰਕੀਆਂ ਕਿਉਂ ਪਾ ਰਹੇ ਸੀ ਐਕਚੁਅਲੀ ਅੱਜ ਮੈਨੂੰ ਆਪਣੀ ਡੋਲੀ ਬੇਟੀ ਦੀ ਯਾਦ ਆ ਗਈ ਸੀ ਇਸ ਕਰਕੇ ਅੱਛਾ ਮਾਸੜ ਜੀ ਕੋਈ ਨਹੀਂ ਇਹ ਡੋਲ ਮੈਨੂੰ ਫੜਾ ਦਿਓ ਅੱਜ ਤੋਂ ਦੀਦੀ ਦੀ ਕੇਅਰ ਮੈਂ ਹੀ ਕਰਾਂਗੀ ਮੈਂ ਵੀ ਦੇਖਦੀ ਹਾਂ ਕੱਲ ਤੋਂ ਕਿਹੜੇ ਬਹਾਨੇ ਤੁਸੀਂ ਮੁੰਡੀ ਨੂੰ ਰੋਟੀ ਖਵਾਓਗੇ ਓਹੋ ਅੱਛਾ ਖਾਸਾ ਮੈਂ ਆਪਣਾ ਸੀਰੀਅਲ ਦੇਖਦੀ ਸੀ ਹਾਊਸ ਵਾਈਫ ਐਵੇਂ ਟਾਈਮ ਵੇਸਟ ਕਰਾ ਦਿੱਤਾ ਚੱਲ ਸਿਮਰਨ ਗੀਤਾਜ 12 ਸਾਲਿਆ ਮਰਵਾਤਾ ਸੀ ਬੰਤ ਜੀ ਓ ਬੰਤ ਜੀ ਪੰਜ ਜੀ ਮੈਨੂੰ ਕਹਿ ਰਹੇ ਹੋ ਹਾਂ ਤੁਸੀਂ ਅੱਜ ਰਾਤ ਨੂੰ ਹੀ ਕੁੜੀ ਦੇ ਕਮਰੇ ਵਿੱਚ ਵੜਨ ਦੀ ਕੋਸ਼ਿਸ਼ ਕਰੋ ਠੀਕ ਹੈ ਆਓ ਜੀ ਤੇ ਨਾਲ ਹੀ ਆਪਾਂ ਕਿਚਨ ਵਿੱਚ ਵੀ ਵੜ ਜਾਵਾਂਗੇ ਕਿਚਨ ਕੀ ਬੋਲ ਰਹੇ ਹੋ ਨਾ ਲਾਓ ਨਜ਼ਰ ਮੇਰੀ ਹੀਰੀਆਂ ਤੇ ਹੀ ਹੈ ਪਰ ਜ਼ੁਬਾਨ ਜੋ ਹੈ ਉਹ ਪਰਾਠਿਆਂ ਤੇ ਹੈ ਵੈਰੀ ਗੁੱਡ ਕੋਰਾ ਤੇ ਤੁਸੀਂ ਇਹ ਗੱਲ ਕਰਕੇ ਦਿਖਾਓ ਕਰਕੇ ਦਿਖਾਵਾਂ ਦੇਖੋ ਜੀ ਨਜ਼ਰ ਮੇਰੀ ਜੋ ਹੈ ਹੀਰੀਆਂ ਤੇ ਹੈ ਟਣ ਤੇ ਜ਼ੁਬਾਨ ਪਰਾਠਿਆਂ ਤੇ ਓ ਮਾਂ ਤੂੰ ਚਿੰਤਾ ਨਾ ਕਰ ਮੈਂ ਠੀਕ ਹਾਂ ਮੈਨੂੰ ਕੁਝ ਨਹੀਂ ਪਤਾ ਤਾਜ ਤੂੰ ਤੂੰ ਛੇਤੀ ਆ ਜਾ ਓ ਮਾਂ ਤੂੰ ਚਿੰਤਾ ਕਾਹਨੂੰ ਕਰਦੀ ਐ ਜੇ ਉਹਨਾਂ ਦੀ ਕੋਈ ਮਰਜ਼ੀ ਹੈ ਤਾਂ ਸਾਡੇ ਬੱਚਿਆਂ ਦੀ ਵੀ ਤਾਂ ਕੋਈ ਮਰਜ਼ੀ ਹੈ ਮੈਂ ਉਹਨਾਂ ਤੋਂ ਬਾਹਰ ਨਹੀਂ ਆ ਮੈਂ ਛੇਤੀ ਆ ਜਾਗਾ ਤਾਜ ਤੂੰ ਚਿੰਤਾ ਨਾ ਕਰ ਤੂੰ ਕ੍ਰਿਕਟਰ ਨਹੀਂ ਬਣਨਾ ਨਾ ਤੇ ਨਾ ਬਣ ਪਰ ਤੂੰ ਬਸ ਛੇਤੀ ਆ ਸਰਦਾਰਨੀ ਜੀ ਇੱਕ ਕੱਪ ਚਾਹ ਤਾਂ ਪਿਆ ਦੋ ਹਾਂਜੀ ਹੁਣੇ ਲਿਆਨੀ ਆ ਹੈਲੋ ਹੈਲੋ ਜੀ ਕੌਣ ਬੋਲ ਰਿਹਾ ਜੀ ਆ ਤਾਂ ਜੀ ਐਸਟੀਡੀ ਦਾ ਨੰਬਰ ਹੈ ਓਕੇ ਜੀ ਸੌਰੀ ਰੋਂਗ ਨੰਬਰ
ਕਰਨ ਦੀ ਕੋਈ ਲੋੜ ਨਹੀਂ। ਗਲਤੀ ਮੰਨ ਲੈ, ਨਹੀਂ ਕਰਦਾ ਪਿੱਛਾ। ਮੇਰੀ ਕੋਈ ਗਲਤੀ ਨਹੀਂ ਹੈ। ਓ ਅੱਛਾ, ਰੁਕ, ਇੱਕ ਗੱਲ ਦੱਸ, ਤੈਨੂੰ ਅੱਜ ਕੱਲ ਫਾਰਮ ਹਾਊਸ ਹਰ ਪਾਸੇ ਮੈਂ ਹੀ ਦਿਸ ਰਿਹਾ ਹਾਂ। ਬਲਾ ਸਮਾਰਟ ਨਾ ਬਣ, ਮੈਨੂੰ ਸਭ ਪਤਾ ਹੈ, ਤੂੰ ਚੋਰੀ ਚੋਰੀ ਰਹਿ ਰਿਹਾ ਉੱਥੇ। ਚੋਰ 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 ਹੈ ਚੋਰ। ਹਾਂ ਬਈ, ਕੀ ਮਸਲਾ ਹੈ ਕਾਕਾ? ਕੱਲੀ ਕੁੜੀ ਦੇਖ ਕੇ ਚੋਰੀ ਕਰਦਾ? ਉਹ ਕੱਲੀ ਕੁੜੀ ਵੇਖ ਕੇ ਛੇੜੀ ਦੀ ਹੁੰਦੀ ਹੈ, ਚੋਰੀ ਥੋੜਾ ਨਾ ਕਰੀ ਦੀ ਹੁੰਦੀ ਹੈ। ਹਾਂ ਅੰਕਲ ਜੀ, ਇਹ ਸਹੀ ਕਹਿ ਰਿਹਾ ਹੈ, ਇਹ ਚੋਰੀ ਨਹੀਂ ਕਰ ਰਿਹਾ ਸੀ, ਮੈਨੂੰ ਛੇੜ ਰਿਹਾ ਸੀ। ਉਹ ਨਹੀਂ ਅੰਕਲ ਜੀ, ਮੈਂ ਨਹੀਂ ਛੇੜ ਰਿਹਾ ਇਹਨੂੰ। ਫਿਰ ਹੁਣ ਤੂੰ ਦੱਸ ਕਾਕਾ, ਕੱਲੀ ਕੁੜੀ ਦੇਖ ਕੇ ਬੰਦਾ ਛੇੜਦਾ ਹੁੰਦਾ ਕਿ ਚੋਰੀ ਕਰਦਾ ਹੁੰਦਾ? ਮੈਂ ਕਿੱਦਾਂ ਮੰਨ ਲਾਂ ਤੇਰੀ ਗੱਲ? ਸੱਚੀ ਅੰਕਲ ਜੀ, ਮੈਨੂੰ ਆਖਦਾ ਸੀ ਉਹ ਪਟੋਲਿਆ ਕਿੱਥੇ ਚਲੇ ਹੋ। ਉਹ ਝੂਠੀ ਨਾ ਹੋਵੇ ਤਾਂ ਤੂੰ ਕਿਹੜੇ ਪਾਸੇ ਲੱਗਦੀ ਹੈ ਪਟੋਲਾ? ਦੇਖ ਕਾਕਾ, ਸ਼ਕਲ ਤੋਂ ਤੂੰ ਚੰਗੇ ਕਰਦਾ ਲੱਗਦਾ, ਮਾਫੀ ਮੰਗ ਕੁੜੀ ਤੋਂ ਤੇ ਗੱਲ ਨਿਬੇੜ। ਮਾਫੀ ਮੈਂ ਮੰਗਾ? ਹੋਰੇ ਮੰਗੂ। ਉਹ ਮੈਂ ਨਹੀਂ ਮੰਗਦਾ ਮਾਫੀ ਮੂਫੀ। ਜੇ ਨਹੀਂ ਮੰਗਣੀ ਕਾਕਾ ਮਾਫੀ, ਫਿਰ ਥਾਣੇ ਆ ਜਾ। ਚਲੇ ਜਾਣਾ, ਬਸ ਦੋ ਵਾਰ ਮਾਫੀ ਮੰਗਾ ਦੋ ਕੁੜੀ ਤੋਂ। ਟੁੱਟੇ ਛਿੱਤਰ ਵਾਂਗੂ ਵਧੀ ਨਾ ਜਾ, ਅਸੀਂ ਸਾਲਿਆ ਉਹਦੇ ਕੋਲੋਂ ਹੁਣ ਤੱਕ ਇੱਕ ਵਾਰੀ ਨਹੀਂ ਮਾਫੀ ਮੰਗਵਾ ਸਕੇ, ਤੂੰ ਦੂਜੀ ਵਾਰੀ ਭਾਲ ਦਾ। ਇੱਕ ਤਾਂ ਮਾਫੀ ਉਹ ਵੀ ਕੁੜੀ ਤੋਂ, ਇਹ ਤਾਂ ਉਹ ਗੱਲ ਹੋ ਗਈ, ਨਾਲੇ ਦੋ ਦੋ ਨਾਲੇ ਚੋਪੜੀਆਂ। ਕਿਉਂ ਚੋਪੜਾ ਸਾਹਿਬ? ਉਹ ਤੂੰ ਬਹੁਤੀ ਬਕਵਾਸ ਨਾ ਕਰ। ਕਿੱਥੇ ਰਹਿੰਦੀ? ਆ ਗਏ, ਜੀ ਨਹੀਂ ਲੱਗਿਆ ਮੇਰੇ ਬਿਨਾ। ਖੜੇ ਕਿਉਂ ਹੋ, ਬਹਿ ਜਾਓ। ਹਾਏ, ਮੇਰੇ ਪੈਰ ਬੜੇ ਦੁਖ ਰਹੇ ਨੇ, ਦਬਾ ਦੋ ਨਾ ਪਲੀਜ਼। ਲਓ ਵੀ ਬਥੇਰੀ ਡੱਫ ਲਈ, ਹੁਣ ਆਪਾਂ ਰੋਟੀ ਝੋਲ ਸਕਦੇ ਹਾਂ। ਆਪਾਂ ਤਾਂ ਇੱਥੇ ਹੀ ਖਾਵਾਂਗੇ। ਚਲੋ ਅੰਦਰ ਰੋਟੀ ਲੈ ਕੇ ਆ। ਮੈਂ ਇੱਥੋਂ ਨੀ ਲਿਆ ਹੁੰਦੀ, ਚਿੰਨੀਆਂ ਪੌੜੀਆਂ ਮੈਂ ਹੁਣ ਤੱਕ ਤੁਸਾਂ ਦੀਆਂ ਚੜਿਆ ਨਾ, ਇੱਕ ਵਾਰ ਨੈਣਾ ਦੇਵੀ ਦੀਆਂ ਚੜਿਆ ਹੁੰਦਾ, ਮੇਰਾ ਜੀਵਨ ਸਫਲ ਹੋ ਜਾਣਾ ਸੀ। ਇਹ ਤਾਂ ਸੁਣਿਆ ਸੀ ਕਿ ਜਿਉਣਾ ਮੋੜ ਨੈਣਾ ਦੇਵੀ ਛਤਰ ਚੜਾਉਣ ਗਿਆ ਸੀ। ਜਹਾਂਗੀਰ ਵੀ ਇੰਟਰਸਟਿਡ ਆ, ਅੱਜ ਪਤਾ ਲੱਗਿਆ। ਮਤਲਬ ਤੂੰ ਨਹੀਂ ਲਿਆਉਣੀ? ਹੋਰ ਲਿਖ ਕੇ ਦੇ ਦਿਆ। ਅੱਛਾ ਠੀਕ ਹੈ, ਫਿਰ ਆਪਾਂ ਅੰਦਰ ਆਂਟੀ ਕੋਲ ਜਾ ਕੇ ਖਾਣੇ ਆ, ਨਾਲੇ ਉਹਨੂੰ ਫਿਲਮ ਦਿਖਾਣੇ ਆ। ਓਏ ਤੂੰ ਸਾਲਿਆ, ਮੈਨੂੰ ਮਰਵਾਉਣਾ ਕਿਆ? ਅੰਦਰ ਰੋਟੀ ਲੈ ਗਿਆ। ਏ ਨੀਰਾ, ਤੂੰ ਕਿੰਨੂ ਲੱਭਦਾ ਫਿਰਦਾ ਹੈ? ਚੱਲ ਚੱਲ ਅੰਦਰ। ਓਏ ਹੁਣ ਬੋਲਦਾ ਕਿਉਂ ਨੀ, ਕਿੱਥੇ ਮਰ ਗਿਆ? ਓਏ ਓਏ ਹੋਏ, ਆਰਾਮ ਨਾਲ, ਲੱਤਾਂ ਤੋੜਨੀਆਂ ਨੇ ਮੇਰੀਆਂ। ਹੂੰ ਹੂੰ, ਕੀ ਕਰ ਰਹੇ ਹੋ ਕਬੂਤਰ ਵਾਂਗ? ਚਲੋ ਜੀ ਦਲ ਲੱਭੀਏ, ਚਲੋ ਜੀ ਡਰਾ। ਮੈਂ ਤਾਂ ਜਨਾਬ ਨਾਲ ਛੱਤ ਤੇ ਸੀ ਰੋਟੀਆਂ ਲੈਣ ਆਇਆ। ਮੈਨੂੰ ਸਭ ਪਤਾ, ਆਧੀ ਰਾਤ ਨੂੰ ਕਿੱਥੇ ਘੁੰਮਦਾ ਫਿਰਦਾ? ਤੈਨੂੰ ਮੈਂ ਮਿਲਾਉਣੀ ਆ ਚਾਂਦਨੀ ਨਾਲ, ਪਾਗਲ ਸਮਝਿਆ ਮੈਨੂੰ? ਚੱਲ ਅੰਦਰ। ਚਲੋ ਜੀ, ਹੋ ਗਈ ਬੜੀ ਸੇਵਾ, ਆ ਜਾਓ ਸੋ ਜਾਓ ਚੁੱਪ ਕਰਕੇ। ਆ ਕੇ ਖੰਘ ਰਹੇ ਹੋ, ਕਿੰਨਾ ਡਿਸਟਰਬ ਕਰਦੇ ਹੋ। ਜਾਓ ਤੁਸੀਂ ਵੀ ਪਾਣੀ ਪੀ ਲਓ, ਤੇ ਮੇਰੇ ਵਾਸਤੇ ਵੀ ਇੱਕ ਗਲਾਸ ਪਾਣੀ ਲੈ ਆਓ। ਅੰਕਲ ਜੀ,
ਦੇਖ ਲੋ ਤੁਹਾਡਾ ਬੰਦਾ ਹਾਲ ਤੱਕ ਰੋਟੀ ਲੈ ਕੇ ਨੀ ਆਇਆ ਤੇ ਭੁੱਖ ਨਾ ਮੇਰੇ ਡੋਬੂ ਪਈ ਜਾਂਦੇ ਆ। ਸਾਲਿਆ ਸਾਡੀ ਇੰਨੀ ਕਿਸਮਤ ਕਿੱਥੇ ਜਿਹੜੇ ਤੇਰੇ ਡੋਬੂ ਪੈਣ। ਓਏ ਤੂੰ ਤਾਂ ਸਾਨੂੰ ਲੈ ਕੇ ਡੁੱਬੇਗਾ ਜਿੱਦਣ ਡੁੱਬੇਗਾ। ਲਿਆ ਮੈਨੂੰ ਫੋਨ ਫੜਾ, ਮੈਂ ਉਹਨੂੰ ਪੁੱਛਾਂ ਕਿਉਂ ਨੀ ਆਇਆ। ਅੰਕਲ ਜੀ ਹਲੇ ਮੈਨੂੰ ਇੰਨੀ ਵੀ ਨੀ ਚੜੀ ਕਿ ਮੈਂ ਤੁਹਾਡੇ ਹੱਥ ਫੋਨ ਫੜਾ ਦਾ। ਸਾਲਿਆ ਜਾਂਡੀ ਸਵਾ ਘੰਟੇ ਦਾ ਮੱਥਾ ਤਾਂ ਰਿੱਛ ਨਾ ਮਾਰੀ ਜਾਣ। ਰਿੱਛ ਬੀਅਰ? ਅੱਛਾ ਲੱਗਦਾ ਮੈਨੂੰ ਅੰਦਰ ਜਾ ਕੇ ਦੇਖਣਾ ਪੈਣਾ। ਪਾਣੀ ਯਾਰ ਪਿਲਾਈ ਦੇ ਨਾ, ਪਾਣੀ ਪਿਲਾਣਾ ਤਾਂ ਪੁੰਜ ਦਾ ਕੰਮ ਹੁੰਦਾ। ਪਹਿਲੇ ਪੇਟ ਪੂਜਾ, ਬਾਅਦ ਵਿੱਚ ਕੰਮ ਦੂਜਾ। ਇਹ ਤਾਂ ਸਾਲਾ ਆਪ ਹੀ ਖਾਈ ਜਾਂਦਾ। ਮੇਰੇ ਸਾਲੇ ਦੇ ਦੋਨੋਂ ਹੀ ਨੀ ਆਏ। ਬੀਅਰ ਉਹਨੇ ਪੀਤੀ ਆ, ਸਾਲਾ ਸੁਸੂ ਮੈਨੂੰ ਆਈ ਜਾਂਦਾ। ਅੱਖੀਆਂ ਲੜ ਗਈ ਤੁਮਸੇ, ਅੱਖੀਆਂ ਲੜ ਗਈ ਤੇਰੀ, ਹੋ ਗਈ ਮੈਂ ਦੀਵਾਨੀ, ਮੁਝੇ ਇਸ਼ਕ ਹੋ ਗਿਆ, ਤੈਨੂੰ ਇਸ਼ਕ ਹੋ ਗਿਆ, ਇੱਧਰ ਸਾਲਾ ਸੁਸੂ ਆ ਗਿਆ। ਅਚਾਨਕੀ ਤੈਨੂੰ ਮੈਂ ਅੰਦਰੋਂ ਜਾ ਕੇ ਰੋਟੀਆਂ ਲਿਆਉਣ ਨੂੰ ਕਿਹਾ ਸੀ, ਤੂੰ ਸਾਲਿਆ ਇੱਥੇ ਆ ਕੇ ਬਰਾਬਰ ਕੰਪੀਟੀਸ਼ਨ ਚ ਖੜ ਗਿਆ। ਸਾਲਿਆ ਹੂੰ ਹੂੰ ਕਰੀ ਜਾਂਦਾ, ਗੂੰਗਾ ਹੋ ਗਿਆ, ਅੰਦਰੋਂ ਜਾ ਕੇ ਰੋਟੀ ਲੈ ਗਿਆ। ਅੱਖੀਆਂ ਲੜ ਗਈ ਤੁਮਸੇ, ਅੱਖੀਆਂ। ਅੰਕਲ ਜੀ ਤੁਹਾਡੇ ਨੌਕਰ ਨੇ ਰੋਟੀ ਲੈ ਕੇ ਸਵਾਣੀ ਹੈ, ਉਹ ਤਾਂ ਆਪ ਅੰਦਰ ਬੈਠਾ ਖਾਈ ਜਾਂਦਾ। ਅੰਦਰ ਬੈਠਾ ਰੋਟੀ ਖਾਈ ਜਾਂਦਾ? ਹੁਣੇ ਤਾਂ ਸਾਲਾ ਮੇਰੇ ਕੋਲ ਥੱਪੜ ਖਾ ਕੇ ਹਟਿਆ। ਧਰਮ ਦੀ ਗੱਲ ਹੈ ਜਨਾਬ, ਮੈਂ ਨਹੀਂ ਖਾਧੀਆਂ। ਜੇ ਤੂੰ ਨੀ ਖਾਧੀ, ਹੋਰ ਤੇਰੇ ਪੜਦਾਦੇ ਬਾਬਰ ਨੇ ਖਾਧੀ? ਉਹ ਮੈਂ ਤਾਂ ਪਾਰੋ ਕੋਲ ਸੀ। ਮੰਡਾ ਪਾਰੋ ਕੋਲ ਸੀ, ਇਹ ਦੇਵਦਾਸ। ਸਾਲੇ ਮੈਨੂੰ ਐ ਦੱਸ, ਇੱਕ ਟਾਈਮ ਤੇ ਤੂੰ ਤਿੰਨ ਤਿੰਨ ਥਾਂ ਤੇ ਕਿਵੇਂ ਹੋ ਸਕਦਾ? ਉਹ ਪਹਿਲਾਂ ਮੈਨੂੰ ਇਹ ਦੱਸੋ ਕਿ ਮੈਂ ਤੁਹਾਨੂੰ ਪਾਣੀ ਲੈਣ ਭੇਜਿਆ ਸੀ, ਤੁਸੀਂ ਕਿੱਥੇ ਗੁੰਮ ਹੋ ਗਏ ਸੀ? ਨਲਕਾ ਲਾਉਣ ਲੱਗ ਗਿਆ ਸੀ ਤੇਰੇ ਲਈ। ਮੈਂ ਕਹੀ ਜਾਂਦਾ ਮੈਂ ਇਹਦੇ ਛੱਤ ਤੇ ਸੀ। ਜੇ ਤੁਸੀਂ ਛੱਤ ਤੇ ਸੀ ਤੇ ਮੇਰੇ ਕਮਰੇ ਚ ਕੌਣ ਸੀ? ਜੇ ਤੂੰ ਉਸ ਹਿਸਾਬ ਨਾਲ ਸੀ ਤਾਂ ਪਹਿਲਾਂ ਮੇਰੇ ਕਮਰੇ ਚ ਕੌਣ ਸੀ? ਮੈਨੂੰ ਇਹ ਨੀ ਪਤਾ ਲੱਗਦਾ ਸਾਰਾ ਰੋਟੀਆਂ ਕੌਣ ਖਾ ਗਿਆ। ਮੈਂ ਕਿਹਾ ਸੀ ਨਾ ਚੋਰ ਹੈ। ਉਹ ਗੁੜੀਆ ਤੂੰ ਤਾਂ ਚੁੱਪ ਹੀ ਕਰ, ਜਿੱਦਣ ਦੀ ਆਈ ਆ ਤੈਨੂੰ ਪਹਿਲਾਂ ਇੱਕ ਬੰਦਾ ਦਿਸਦਾ ਸੀ, ਹੁਣ ਤੇਰੇ ਚੱਕਰ ਚ ਕੱਲੇ ਕੱਲੇ ਨੂੰ ਇੱਕ ਇੱਕ ਬੰਦਾ ਦਿਖਣ ਲੱਗ ਗਿਆ। ਚੰਗੇ ਭਲੇ ਬਾਅਦ ਸੀ ਕਿੱਦਣ ਦੀ ਆਈ ਆ, ਪਤਾ ਨੀ ਨਾਲ ਸਾਲੇ ਕੀ ਭੂਤ ਪ੍ਰੇਤ ਲੈ ਕੇ ਆ ਗਈ। ਓ ਮਾਈ ਗੋਡ, ਪਾਗਲ ਹੋ ਜਾਣਾ ਮੈਂ। ਓ ਸਿਮਰਨ ਗੱਲ ਤਾਂ ਸੁਣ, ਚੱਲ ਤੂੰ ਵੀ ਅੰਦਰ ਚੱਲ, ਚੱਲ ਅੰਦਰ। ਹਾਏ ਰੱਬਾ, ਸਾਰੇ ਅੰਦਰ ਚਲੇ ਗਏ, ਮੈਂ ਕਿੱਧਰ ਨੂੰ ਜਾਵਾਂ, ਸਾਲਾ ਕਿੱਧਰ ਭਰ ਗਿਆ ਸਿਆਪਾ। ਓ ਅੰਕਲ ਜੀ ਮੈਂ ਤਾਂ ਝਾੜੀਆਂ ਚ ਲੁਕਿਆ ਸੀ, ਮੱਛਰਾਂ ਨੇ ਕਰਤਾ ਬੁਰਾ ਹਾਲ। ਸਾਲਿਆ ਕਰਨਾ ਹੀ ਸੀ, ਹੋਰ ਝਾੜੀਆਂ ਚ ਲੱਭਦਾ ਲਾਲ। ਮੇਰੇ ਕੋਲ ਲਿਖਾ ਦਾ, ਇੱਕ ਦਿਨ ਘਰੋਂ ਕਢਾ ਕੇ ਹਟੇਗਾ ਮਾਤਾ ਚੱਤ ਪੈਣੀ ਪਾਲ। ਚੱਲ ਅੰਦਰ। ਪੰਤ ਜੀ, ਸੰਤ ਜੀ, ਹੈਪੀ ਬਰਥਡੇ। ਹੈ ਆ ਦੇਖੋ। ਓਏ ਓਏ ਗੁੱਡੀ ਕਿੱਥੋਂ ਮਿਲੀ? ਸਾਡੀ ਕਿਸਮਤ ਤੋਂ ਹੈਪੀ ਬਰਥਡੇ ਟੂ ਯੂ ਟੂ। ਹੀਰੇ ਦੇਖੋਗੇ? ਓ ਨਹੀਂ ਨਹੀਂ ਨਹੀਂ, ਘਰ ਜਾ ਕੇ ਦੇਖਾਂਗੇ। ਤੇ ਘਰ ਚਲੋ। ਓ ਨਹੀਂ ਨਹੀਂ, ਪਿੱਛੇ ਪਬਲਿਕ ਹੈ, ਅੱਗੇ ਖਾਈ ਹੈ, ਘਰ ਕਿਸ ਤਰ੍ਹਾਂ ਜਾਵਾਂਗੇ? ਪੰਤ ਜੀ ਹੈ ਸਮਾਟ ਕੌਣ ਹੈ? ਤੁਸੀਂ ਹੋ ਜੀ? ਕਿਵੇਂ? ਅੱਧੀ ਰਾਤ ਹੋ ਗਈ, ਡੇ ਚੇਂਜ ਹੋ ਗਿਆ, ਹੁਣ ਤੇ ਤੁਸੀਂ ਸਮਾਰਟ ਹੋ। ਤੇ ਪਹਿਲਾਂ ਕਰ ਮੈਂ ਹੀ ਜਾਉ? ਹਾਂ ਜੀ ਜਾਓ ਜੀ ਜਾਓ, ਮੈਂ ਤੁਹਾਡੇ ਪਿੱਛੇ ਆਉਣਾ। ਪੰਤ ਜੀ ਹਾਂ ਜੀ, ਜੇ ਮੈਂ ਮਰ ਗਿਆ ਤੇ ਤੁਸੀਂ ਯਾਦ ਰੱਖੋਗੇ ਨਾ? ਹਾਂ ਜੀ ਬਿਲਕੁਲ ਬਿਲਕੁਲ। ਆਪਣੇ ਬੱਚੇ ਦਾ ਨਾਮ ਮੇਰੇ ਨਾਂ ਦੇ ਰੱਖੋਗੇ ਨਾ? ਹਾਂ ਹਾਂ। ਤੇ ਤੁਹਾਡੇ ਬੱਚੇ ਦਾ ਨਾਂ ਹੋਊਗਾ ਸੰਤ ਸਿੰਘ। ਉਹ ਤੇ ਨਜ਼ਰ ਪੰਤ ਜੀ ਵੈਰੀ ਨੈਚੁਰਲ, ਕਮਾਨ। ਸੰਤ ਜੀ ਤੁਸੀਂ ਉੱਥੇ ਹੀ ਵੇਟ ਕਰੋ, ਮੈਂ ਆਉਣਾ ਜ਼ਰਾ ਪੌੜੀਆਂ ਤੋਂ। ਉਹ ਡਰੋ ਨਹੀਂ, ਡਰੈਕਟ ਆ ਜਾਓ ਪੰਤ ਜੀ। ਹੈਂ ਪੰਤ ਜੀ ਕਮਾਨ। ਹਾਂ ਹਾਂ ਹਾਂ, ਉੱਥੇ ਤਾਂ ਬਹੁਤ ਸਾਰੇ ਲੋਕ ਹੈ, ਇੱਕ ਮਿੰਟ ਮੈਂ ਟਰਾਈ ਕਰਨਾ। ਆ ਜਾਓ ਆ ਜਾਓ, ਹਾਂ ਵੇਟ ਕਰੋ, ਆ ਜਾਓ ਕਮਾਨ। ਓਏ ਉਹ ਸੰਤ ਜੀ ਕਮਾਲ ਹੈ, ਮੈਨੂੰ ਥੱਲੇ ਬੁਲਾ ਕੇ
ਆਪ ਉੱਤੇ ਚਲੇ ਗਏ ਹੋ? ਬੰਦ ਜੀ, ਹੁਣ ਮੈਂ ਕੀ ਕਰਾਂ? ਉਹ ਕਰਨਾ ਕੀ ਹੈ, ਡਾਲ ਸੁੱਟੋ। ਅੱਛਾ, ਥੱਲੇ ਜੰਪ ਮਾਰੋ। ਹੈਲੋ, ਆ ਜਾਓ। ਮੈਂ ਕੀ ਕੀਤਾ? ਓਹੋ, ਉੱਠੇ ਨੀ ਹਲੇ? ਨਾ ਉੱਠੋ, ਮਰ ਗਈ। ਤੁਸੀਂ ਵਿਚਾਰੀ ਕੁੜੀ ਨਾਲ ਨਾ ਲੜਿਆ ਕਰੋ। ਉਹ ਪਹਿਲੇ ਹੀ ਘਰ ਵਾਲੇ ਤੋਂ ਦੁਖੀ ਹੋ ਕੇ ਇੱਥੇ ਆਈ ਹੈ। ਪਹਿਲੀ ਜਨਾਨੀ ਵੇਖੀ ਹੈ ਜਿਹੜੀ ਘਰ ਵਾਲੇ ਤੋਂ ਦੁਖੀ ਹੋ ਕੇ ਆਈ ਹੈ? ਨੀ, ਆਮ ਤੌਰ ਤੇ ਤਾਂ ਮਰਦੀ ਰਨ ਪੀੜਤ ਵੇਖੀ ਹੈ। ਤੁਹਾਡੀ ਆਵਾਜ਼ ਘੁੰਮ ਕੇ ਕਿਵੇਂ ਆ ਰਹੀ ਹੈ? ਐਕਚੁਅਲੀ ਕੱਲ ਹੀ ਮੈਂ ਗਲੇ 'ਚ ਡੋਲਬੀ ਸਿਸਟਮ ਫਿੱਟ ਕਰਾਇਆ। ਓਏ ਬਾਬਾ ਗੁਰੂ ਨਹੀਂ ਲੜਦਾ, ਦਫਾ ਹੋ, ਮੈਨੂੰ ਸੌਣ ਦੇ। ਠੀਕ ਹੈ, ਚੱਲੀ ਆ। ਹਾਏ, ਮੈਂ ਮਰ ਜਾਵਾਂ। ਇੰਨੇ ਰੰਗੀਨ ਕੱਪੜੇ! ਮੈਂ ਤੇਰੀਆਂ ਕਦੇ ਸੁਥਣਾ ਦਾ ਹਿਸਾਬ ਮੰਗਿਆ ਤੇਰੇ ਕੋਲੋਂ? ਓਏ, ਮੈਂ ਕਿਹਾ ਜੀ, ਇੰਨਾ ਤਿਆਰ ਹੋ ਕੇ ਕਿਹਨੂੰ ਮਿਲਣ ਗਏ ਸੀ ਸੁਪਨੇ 'ਚ? ਮੇਰੀਆਂ ਸਾਲੀਆਂ ਨੀਂਦਾਂ ਉੜੀਆਂ ਪਈਆਂ, ਤੈਨੂੰ ਸੁਪਨੇ ਦੀ ਪਈ ਆ? ਸੌਣ ਦੇ ਮੈਨੂੰ। ਅੰਕਲ ਜੀ, ਬੜਾ ਖਤਰਨਾਕ ਚੈਪਟਰ ਹੈ। ਉਹ ਮੈਨੂੰ ਕੀ ਦੱਸਦਾ, 25 ਸਾਲ ਹੋ ਗਏ ਇਸੇ ਪੁੱਥੀ ਨਾਲ ਮੱਥਾ ਮਾਰਦਿਆਂ, ਅੱਜ ਤੱਕ ਨਹੀਂ ਮੁੱਕੀ। ਓਹੋ, ਮੈਂ ਆਂਟੀ ਦੀ ਗੱਲ ਨਹੀਂ ਕਰਦਾ, ਮੈਂ ਤਾਂ ਕੁੜੀ ਦੀ ਗੱਲ ਕਰਦਾ ਜਿਹੜੀ ਤੁਸੀਂ ਘਰੇ ਰੱਖੀ ਹੋਈ ਹੈ। ਉਹ ਕੁਵਾਰੀ ਹੈ, 20 ਵਾਰੀ ਤਾਂ ਮੈਂ ਵੇਖੀ 17 ਸੈਕਟਰ ਤੱਕ ਖਾਂਦੀ, ਉਹ ਕਿੱਥੋਂ 20 ਵਾਰੀ ਹੋ ਸਕਦੀ ਹੈ? ਸਾਲਾ, ਅੱਜ ਪਤਾ ਲੱਗਿਆ 17 ਸੈਕਟਰ 20 ਵਾਰੀ ਲਈ ਬੈਨ ਕੀਤਾ ਹੋਇਆ। ਓਹੋ ਅੰਕਲ ਯਾਰ, ਤੁਹਾਡੇ ਨਾਲ ਕਿਹੜਾ ਮੱਥਾ ਮਾਰੇ ਯਾਰ। ਪਤਲੀ ਪਤੰਗ ਵੇਖ ਕੇ ਇੱਕ ਵਾਰੀ ਸ਼ੱਕ ਜਿਹਾ ਤਾਂ ਮੈਨੂੰ ਵੀ ਪਿਆ ਸੀ। ਮੈਨੂੰ ਕਹਿੰਦੀ ਮੈਂ ਜਿਮ ਜੁਆਇਨ ਕੀਤਾ ਹੋਇਆ। ਮੈਂ ਤਾਂ 4 ਦਵਾਂ ਅਮਰੀਕਾ ਤੋਂ ਨੇਪਾਲ, ਇਹ ਸਾਲੇ ਕੱਲ ਦੇ ਜਵਾਕ ਹੀ ਚੜ ਜਾਂਦੇ ਮਾਂ ਦਾ ਚੰਦ ਬੈਨੀ ਪਾਲ। ਮੈਡਮ ਇੱਥੇ ਕਿਸੇ ਹੋਰ ਦੇ ਨਾਂ ਤੇ ਰਹਿ ਰਹੀ ਹੈ। ਚੱਲ ਕੋਈ ਗੱਲ ਨੀ ਗੀਤ, ਨਾਂ ਤਾਂ ਤੇਰਾ ਮੇਰੇ ਨਾਂ ਨਾਲ ਹੀ ਮਿਲਦਾ। ਗੀਤ ਦਾ ਤਾਜ, ਮੈਂ ਹੁਣ ਵੇਖਦਾ ਮੈਡਮ ਆਪਣੇ ਤੋਂ ਕਿਵੇਂ ਨੀ ਮਾਫੀ ਮੰਗਦੀ। ਬਿਲਕੁਲ ਸਹੀ ਆਖਿਆ ਜਨਾਬ ਤੁਸੀਂ। ਚੁੱਪ ਕਰ ਖੋਤਿਆ ਪੁੱਤਰ, ਮਾੜੀਆਂ ਮੋਟੀਆਂ ਗੱਲਾਂ ਬਾਤਾਂ ਤਾਂ ਹੁੰਦੀਆਂ ਰਹਿੰਦੀਆਂ ਨੇ, ਪਰ ਕੋਈ ਆਪਣੇ ਹਸਬੈਂਡ ਨਾਲੋਂ ਅੱਡ ਥੋੜੀ ਹੁੰਦਾ। ਹਸਬੈਂਡ? ਪਰ ਮੇਰਾ ਤਾਂ ਅਜੇ ਨਾਨੀ ਕੁਝ ਕਹਿ ਰਹੇ ਸੀ ਤੁਸੀਂ? ਕੁਝ ਨਹੀਂ। ਇਹ ਵੀ ਤੇਰੇ ਵਾਂਗੂ ਯੰਗ ਲੱਗਦਾ ਹੈ। ਕਿਉਂ, ਇਹਦੇ ਵਾਰੀ ਜਿਮ ਵਿੱਚ ਛੁੱਟੀਆਂ ਹੋ ਗਈਆਂ ਸੀ? ਜਾਂ ਯੋਗਾ ਸਿੰਘ ਨੂੰ ਬੈਕ ਕਰਦਾ, ਇਹ ਐਕਸਰਸਾਈਜ਼ ਨਹੀਂ ਕਰ ਸਕਦਾ? ਤੁਸੀਂ ਵਿੱਚ ਜ਼ਰੂਰ ਬੋਲਣਾ ਹੁੰਦਾ ਹੈ। ਜਹਾਂਗੀਰ, ਮੁੰਡੇ ਦਾ ਸਮਾਨ ਕੁੜੀ ਦੇ ਕਮਰੇ ਵਿੱਚ ਰੱਖ ਦੇ। ਮੇਰੇ ਕਮਰੇ ਵਿੱਚ? ਤੇ ਹੋਰ ਜਹਾਂਗੀਰ ਦੇ ਕਮਰੇ ਚ? ਅਬ ਮੇਰਾ ਮਤਲਬ ਬੇਟੇ, ਇਹੀ ਤਾਂ ਉਮਰ ਹੈ ਤੁਹਾਡੇ ਇਕੱਠਿਆਂ ਦੇ ਰਹਿਣ ਦੀ, ਅੱਡ ਰਹਿਣ ਲਈ ਤਾਂ ਬਥੇਰੀ ਉਮਰ ਪਈ ਆ। ਚੱਲ ਸ਼ੁਕਰੀਆ ਭਗਵਾਨ ਦਾ, ਇਹਦਾ ਸਿਆਪਾ ਨਿਬੜਿਆ, ਇਹ ਵੱਖਰਾ ਜਵਾਈ ਬਣਿਆ ਬੈਠਾ ਸੀ। ਇਹ ਸਾਡਾ ਜਵਾਈ ਹੈ। ਤੇ ਸੁਣ ਜਹਾਂਗੀਰ, ਇਹਨਾਂ ਦੀ ਖਾਤਿਰਦਾਰੀ ਵਿੱਚ ਜ਼ਰਾ ਵੀ ਕਸਰ ਰਹਿ ਗਈ ਨਾ,
ਤੇ ਮੈਂ ਤੇਰੀਆਂ ਲੱਤਾਂ ਤੋੜ ਦੂੰ। ਜਦ ਵੀ ਬੋਲਦੇ ਨੇ ਲੱਤਾਂ ਤੋੜ ਦੂੰ ਲੱਤਾਂ ਤੋੜ ਦੂੰ ਲੱਤਾਂ ਦਾ ਪਤਾ ਨੀ ਤੁਸੀਂ ਕੀ ਅਚਾਰ ਪਾਉਣਾ ਹੈ। ਉਹ ਮਰ ਜਾਣਿਆ ਅਚਾਰ ਨੀ ਪਾਉਣਾ ਹੈ, ਮੁਰੱਬਾ ਪਾਉਣਾ ਹੈ। ਪਰ ਤੂੰ ਮੇਰੇ ਤੋਂ ਮਾੜੀ ਜੀ ਘੱਟ ਹੀ ਹੈ, ਹਲੇ ਵੀ ਮਾਫੀ ਮੰਗ ਲੈ। ਮਾਫੀ ਤਾਂ ਨੀ ਮੰਗਦੀ ਮੈਂ। ਫਿਰ ਰਹਿ ਮੇਰੀ ਵਾਈਫ ਬਣ ਕੇ, ਆਪਾਂ ਨੂੰ ਕੀ ਹੈ। ਇਹਦੇ ਨਾਲ ਤਾਂ ਦਿਮਾਗ ਨਾਲ ਚੱਲਣਾ ਪਊਗਾ, ਪਰ ਇਹੋ ਜਿਹਾ ਕੀ ਹੈ ਜਿਹੜਾ ਅੰਕਲ ਜੀ ਨੂੰ ਆਪਣੇ ਪਿੱਛੇ ਲਾਈ ਫਿਰਦਾ ਹੈ। ਕਰ ਲੈ ਸਲਾਹ ਆਪਣੇ ਮਨ ਨਾਲ, ਕੀ ਪਤਾ ਕੋਈ ਸਹੀ ਸਲਾਹ ਹੀ ਦੇ ਦੇਵੇ। ਚੱਲ ਚੰਗਾ ਹੋ ਗਿਆ ਤੂੰ ਮੇਰੇ ਕਮਰੇ ਵਿੱਚ ਆਇਆ, ਮੈਨੂੰ ਕਲੀ ਨੂੰ ਡਰ ਲੱਗਦਾ ਸੀ। ਲੈ ਤੈਨੂੰ ਕਹਦਾ ਨਾ, ਤੇਰੇ ਤੋਂ ਡਰ ਕੇ ਤਾਂ ਭੂਤ ਭੱਜਣ ਕਮਲੀਏ। ਕੱਲੇ ਪੰਦਾ ਮੈਂ ਜ਼ਿੰਦਗੀ ਵਿੱਚ ਬਹੁਤ ਕੱਲੀ ਆ। ਅੱਛਾ ਫਿਰ ਇਹ ਗੱਲ ਦੱਸ, ਤੂੰ ਘਰੋਂ ਕਿਉਂ ਭੱਜੀ? ਹੁੰਦੀਆਂ ਕੁਛ ਮਜਬੂਰੀਆਂ, ਤੂੰ ਤਾਂ ਮੁੰਡਾ ਹੈ ਨਾ, ਤੈਨੂੰ ਕੀ ਪਤਾ ਕੁੜੀਆਂ ਦਾ ਦਰਦ। ਚੱਲ ਛੱਡ, ਮੈਂ ਲੜਨਾ ਨੀ ਚਾਹੁੰਦੀ। ਵੈਸੇ ਤੂੰ ਮੈਨੂੰ ਮੁੰਡਾ ਚੰਗਾ ਲੱਗਿਆ, ਸੋ ਫਰੈਂਡਸ? ਇਹ ਕਦੋਂ ਦੋਸਤੀ ਕਰਨਾ ਚਾਹੁੰਦੀ ਹੈ? ਜ਼ਰੂਰ ਇਹਦੇ ਵਿੱਚ ਇਹਦੀ ਕੋਈ ਚਾਲ ਹੈ। ਅੱਛਾ ਮੈਨੂੰ ਫਰੈਂਡ ਫਰੈਂਡ ਕਰਕੇ ਸੋਫੇ ਤੇ ਸਵਾਊਗੀ ਤੇ ਆਪ ਸੋਊਗੀ ਬੈੱਡ ਤੇ। ਕਰ ਲੈ ਸਲ ਆਪਣੇ ਦਿਲ ਨਾਲ, ਕੀ ਪਤਾ ਕੋਈ ਚੱਜਦੀ ਸਲਾਹ ਹੀ ਦੇ ਦੇ। ਅੱਛਾ ਪਰ ਰਾਤ ਨੂੰ ਬੈੱਡ ਤੇ ਮੈਂ ਹੀ ਸੋਊਂਗਾ ਤੇ ਤੂੰ ਸੋਫੇ ਤੇ। ਓਕੇ ਡਨ ਫਰੈਂਡਸ। ਵੈਸੇ ਮੈਨੂੰ ਇੱਕ ਗੱਲ ਸਮਝ ਨਹੀਂ ਆਈ, ਤੂੰ ਅੰਕਲ ਜੀ ਨੂੰ ਕਿਵੇਂ ਪਿੱਛੇ ਲਾਇਆ? ਉਹ ਤਾਂ ਆਪੇ ਇੰਨੀ ਚਲਾਕ ਹੈ। ਉਹ ਚਲਾਕ ਸਵਾਹ ਚਲਾਕ, ਤੈਨੂੰ ਦਿਖਾਨਾ। ਬੜਾ ਸਮਾਰਟ ਹੈ। ਐਂ ਹੀ ਹੈ ਫਿਰ, ਹੁਣ ਤਾਂ ਮੰਨਦੀ ਹੈ। ਚੱਲ ਮੈਂ ਆਈ। ਇਸ਼ਕ ਦੀਆਂ ਬਾਹਾਂ ਵਿੱਚ, ਇਸ਼ਕ ਦੀਆਂ ਰਾਹਾਂ ਵਿੱਚ, ਇਸ਼ਕ ਦੀਆਂ ਬਾਹਾਂ ਵਿੱਚ, ਇਸ਼ਕ ਦੀਆਂ ਰਾਹਾਂ ਵਿੱਚ, ਇੱਕ ਤੂੰ ਹੋਵੇ ਇੱਕ ਮੈਂ ਹੋਵਾਂ, ਤੂੰ ਹੋਵੇ ਇੱਕ ਮੈਂ ਹੋਵਾਂ, ਨਾ ਹੋਵੇ ਕੋਈ ਹੋਰ ਨੀ, ਕੋਈ ਹੋਰ ਨੀ।
जाके बैठ दे एयो बत पैंदी खिच एना काड़िया दे विच तू हो एक मैं होवा तू हो एक मैं होवा ना होवे कोई होर नी हाय सोनिए नी दुख टुट जानगे साडी हो जा सानू अपना बना लै अज मेरे कन्ना नू चांदनी दे नां दे पचक्के को पै रहा लगदा है साले मेरे अंगूर मिस कर दिया ओ चिंता क्यों कर दियो अज ही कर दिया कोई मिलने दा जुगाड़ जनाब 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 मरन लई तैयार हो जाओ अज नहीं जटलनी तुहाडी मौत साले मौत नू करे चांदनियां वड़ी बिलकुल सही आख्या जे दरवाजे ते मजाक ना कर मैं तो अगे कमजोर दिल का बंदा अच्छा चांदनी वार तो बड़े तगड़े सी हुन रब दा वास्ता जे मेरा नाम लेके गरीब दा खोखा ना चेत करा दियो साले खोखे दे तन्नू अपनी पईया हुन की बणूगा जनानी तो एक मान नहीं हुंदी दो कठियां हो गए अज मेरी दाढ़ी ते कट गया बाल बाल एदे नाल तो मैनू टक्कर दे दे अज दी बस तो मां दा चंद पैनी पाल जसी डार्लिंग ए सिस्टर कौन ने मैं सियाने नहीं अच्छा मैं कौन आ ए दस आ कौन है है ते भी सिस्टर ने पर मेरे नहीं मेरे साले दे भैन जी ने मेरी ते सुखना घर वाली आ आई मीन अर्धांगणी क्यों जी हाय ओ रब्बा इतना बड़ा धोखा मैंने कहंदा से मेरी घर वाली मर गई है की कहया मैं कैसे मेरी घर वाली मर गई ओ मेरा दिमाग खराब है नाले मेरी घर वाली तो मैनू मार के ना मरे क्यों जी बकवास कर रही है मैं तेनू जानता तक नहीं की क्या मैं नहीं जानता हाय ओ रब्बा तू किवें भूल गया सारी सारी रात अपा दोवे स्टापू खेडिया करदे सी कोई साला उल्लू दा पट्ठा ही हो जड़ा तेरे नाल स्टापू खेडू ओ भी अद्धी रात नू एदियां गल्लां च ना ओ डार्लिंग है तो एक नंबर दी फ्रॉड उठे खड़े रहो ਹੁਣ ਪਤਾ ਲੱਗਿਆ ਕਿ ਨੀਂਦ ਵਿੱਚ ਚਾਂਦਨੀ ਚਾਂਦਨੀ ਕਿਉਂ ਹੁੰਦਾ ਸੀ ਜੇ ਉਸੇ ਦਿਨ ਤੈਨੂੰ ਗੋਲੀ ਮਾਰ ਕੇ ਤੇਰਾ ਗੰਦਾ ਖੂਨ ਕੱਢ ਦਿੰਦੀ ਤੇ ਅੱਜ ਮੇਰੀ ਸੌਕਣ ਮੇਰੇ ਘਰ ਨਾ ਆਉਂਦੀ ਮਾਲਕ ਤੁਸੀਂ ਹਾਂ ਇੰਨੇ ਗਿਰ ਗਏ ਇਹ ਤੁਸੀਂ ਚੰਗਾ ਨਹੀਂ ਕੀਤਾ ਸਾਲਿਆ ਜਹਾਂਗੀਰਾ ਤੇਰਾ ਕੋਈ ਕਸੂਰ ਨਹੀਂ ਤੇਰੀ ਤਾਂ ਲਿਖੀ ਮੇਰੇ ਹੱਥੋਂ ਜਹਾਂਗੀ ਤੂੰ ਤਾਂ ਸਾਰਿਆਂ ਨੂੰ ਦੱਸ ਦੇ ਤੂੰ ਹੀ ਤਾਂ ਚੰਦ ਨੂੰ ਮੇਰੇ ਕੋਲ ਲੈ ਕੇ ਆਉਂਦਾ ਸੀਗਾ ਔਰ ਮੇਰੇ ਟੌਮੀ ਨੂੰ ਪਾਰਟੀ ਕਰਾਉਣ ਜਾਂਦਾ ਸੀਗਾ ਭੁੱਲ ਗਿਆ ਤੂੰ ਹਾਏ ਝੂਠੀ ਕਿਸੇ ਥਾਂ ਦੀ ਉਹ ਮੈਨੂੰ ਤੇ ਅੱਜ ਤੱਕ ਆਪ ਕਿਸੇ ਨੇ ਟੱਟੀ ਨਹੀਂ ਕਰਾਈ ਮੈਂ ਤੁਸਾਂ ਦੇ ਟੌਮੀ ਨੂੰ ਕੀ ਪਾਰਟੀ ਕਰਾਉਣੀ ਹੈ ਹੁਣ ਮੈਨੂੰ ਪਤਾ ਲੱਗਾ ਕਿ ਤੂੰ ਸੁਪਨੇ 'ਚ ਚਾਂਦਨੀ ਚਾਂਦਨੀ ਕਿਉਂ ਕਰਦਾ ਸੀ ਤੁਸੀਂ ਦੋਨੋਂ ਇੱਕੋ ਥਾਲੀ ਦੇ ਚੱਟੇ ਬੱਟੇ ਹੋ ਉਹ ਜੱਸੀ ਮੇਰਾ ਵਿਸ਼ਵਾਸ ਕਿਉਂ ਨਹੀਂ ਕਰਦੀ ਕਿ ਮੈਂ ਹੁਣ ਇੰਨਾ ਗਿਰ ਗਿਆ ਕਿ ਆਪਣੇ ਨੌਕਰ ਨਾਲ ਇੱਕੋ ਥਾਲੀ 'ਚ ਖਾਊਂਗਾ ਮਰਦ ਤਾਂ ਹੁੰਦੇ ਹੀ ਕੁੱਤੇ ਹੁੰਦਾ ਜੇ ਮਰਦਾਂ ਨੂੰ ਕੁੱਤੇ ਕਿਹਾ ਨਾਲੇ ਸਾਰੇ ਮਰਦ ਇੱਕੋ ਜੇ ਨਹੀਂ ਹੁੰਦੇ ਕੁਝ ਵੀ ਚੰਗੀਆਂ ਬਰੀਡਸ ਵੀ ਹੁੰਦੀਆਂ ਨੇ ਨਾਲੇ ਇਹ ਨਾ ਭੁੱਲ ਕੇ ਕੁੱਤੇ ਵਫਾਦਾਰ ਵੀ ਹੁੰਦੇ ਆ ਇੱਕ ਗੱਲ ਮੇਰੀ ਕੰਨ ਖੋਲ ਕੇ ਸੁਣ ਲੈ ਇਸ ਔਰਤ ਨਾਲ ਮੈਂ ਰਿਸ਼ਤਾ ਰੱਖਣ ਨਾਲੋਂ ਤੇਰਾ ਰੰਡਾ ਕਹਾਉਣਾ ਸੌ ਦਰਜੇ ਬਿਹਤਰ ਸਮਝੂੰਗਾ ਉਹ ਕੀ ਕਿਹਾ ਵਿਆਹ ਤੋਂ ਪਹਿਲਾਂ ਮੈਨੂੰ ਤਲਾਕ ਦੇਣ ਵਾਲਿਆ ਤੈਨੂੰ ਕੀੜੇ ਪੈਣਗੇ ਪਲਾਸਟਿਕ ਦੇ ਨਾ ਸੜਨਗੇ ਨਾ ਗਲਣਗੇ ਘਟਿਆ ਬੰਦੇ ਨਾਲ ਮੈਂ ਦਿਲ ਲਗਾਇਆ ਇਹ ਧਨ ਲੈ ਕੇ ਮੈਂ ਜਾ ਰਹੀ ਹਾਂ ਜਾ ਅੱਜ ਤੋਂ ਬਾਅਦ ਮੈਂ ਕੱਲੀ ਸੱਪ ਖੇਡ ਲਾਂਗੀ ਜਾ ਰਹੀ ਹਾਂ ਮੈਂ ਚਾਂਦਨੀ ਗਈ ਚਾਂਦਨੀ ਗਈ ਚਾਂਦਨੀ ਕੱਲੀ ਨਹੀਂ ਗਈ ਨਾਲੇ ਮਿਸਟਰ ਇੰਡੀਆ ਵੀ ਜਾਊਗਾ ਇਹ ਹੁਣ ਮਿਸਟਰ ਇੰਡੀਆ ਕੌਣ ਤੁਫਕੇ ਬਾਜ਼ ਨਾਰੇ ਸਾਹਿਬਾ ਨੇ ਤਾਂ ਮਿਰਜ਼ਾ ਮਰਾਇਆ ਸੀ ਉਹ ਵੀ ਸੁੱਤਾ ਪਿਆ ਤੂੰ ਤਾਂ ਉਹਦਾ ਅੰਕਲ ਵੀ ਜਗਾਤਾ ਨਾਲੇ ਬੀਬੀ ਜੀ ਇਹ ਤੁਸੀਂ ਬਿਲਕੁਲ ਸਹੀ ਕੀਤਾ ਏ ਇਹ ਘਰ ਰੱਖਣ ਦੇ ਲਾਇਕ ਹੀ ਨਹੀਂ ਸਨ ਚੁੱਪ ਕਰ ਜ਼ਿਆਦਾ ਭੋਕ ਨਾ ਤੂੰ ਵੀ ਚਾਹ ਨਿਕਲ ਨਾਲ ਜਾ ਕੇ ਨਹੀਂ ਤਾਂ ਤੇਰੇ ਜਿਹੜਿਆ ਚਾਰ ਕਬੋਦੀਆਂ ਨਾ ਇਹ ਵੀ ਪੁੱਟ ਦੇਣੀ ਆ ਮੈਂ ਹਾਂ ਪੁੱਟ ਦੇ ਬਣਾ ਦੇ ਗੰਜਾ ਫਿਰ ਲੋਕਾਂ ਨੂੰ ਦੱਸੀ ਵੀ ਜਿਹੜਾ ਸੇਟੀ ਹੈ ਮੇਰਾ ਹਾਸ ਬੰਡੇ ਆਪਣੀ ਚੁੰਝ ਬੰਦ ਕਰ ਤੇ ਜਾ ਟੋਮੀ ਨੂੰ ਘੁਮਾ ਜਾ ਕੇ ਉਹ ਦਫਾ ਹੋ ਜਾ ਇੱਥੇ ਖੜ ਜਾ ਤੇਰੇ ਮਿਰਜ਼ੇ ਵਾਲਾ ਚਾ ਤਾਂ ਹੁਣੇ ਮੈਂ ਪੂਰਾ ਕਰ ਦੇਣੀ ਆ ਮਾਸੀ ਜੀ ਆਪਣੇ ਤੇ ਗੱਲ ਆਈ ਤਾਂ ਕਿੰਨਾ ਬੁਰਾ ਲੱਗਿਆ ਮੈਂ ਵੀ ਇਹੀ ਗੱਲ ਤੇ ਦੁਖੀ ਆ ਇਹਦਾ ਵੀ ਕਿਸੇ ਹੋਰ ਕੁੜੀ ਨਾਲ ਚੱਕਰ ਹੈ ਤਾਂ ਹੀ ਤਾਂ ਮੈਂ ਇੱਥੇ ਆਈ ਸੀ ਅੱਛਾ
ਜਹਾਂਗੀਰ ਸਮਾਨ ਚੱਕ। ਮੈਂ ਨਹੀਂ ਚੱਕਦਾ, ਜਦ ਨੌਕਰੀ ਨਹੀਂ ਰਹੀ ਤਾਂ ਮੈਂ ਤੁਹਾਡਾ ਨੌਕਰ ਕਾਹਦਾ? ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰ ਹੈ। ਅੰਕਲ ਜੀ, ਮਾੜੇ ਟਾਈਮ ਚ ਆਪਣੇ ਸਾਥ ਛੱਡ ਜਾਂਦੇ ਇਹ ਤਾਂ ਸੁਣਿਆ ਸੀ, ਆਪਣੇ ਨੌਕਰ ਵੀ ਸਾਥ ਛੱਡ ਜਾਂਦੇ ਆ, ਪਹਿਲੀ ਵਾਰੀ ਵੇਖਿਆ। ਸਾਲੇ ਇਹ ਦਿਨ ਵੀ ਦੇਖਣੇ ਸੀ। ਸੋਚਣ ਵਾਲੀ ਗੱਲ ਤਾਂ ਇਹ ਆ ਕਿ ਚਾਂਦਨੀ ਵਾਲਾ ਕੱਚਾ ਚਿੱਠਾ ਮੇਰੇ ਘਰ ਤੱਕ ਕਿਵੇਂ ਪਹੁੰਚਿਆ। ਉਹ ਅੰਕਲ ਜੀ ਮਾਇਨ ਨਾ ਕਰਿਓ, ਇਹ ਭਾਣਾ ਦਾਸ ਉੱਥੇ ਵਾਪਰਿਆ। ਕੀ ਮਤਲਬ? ਉਹ ਅੰਕਲ ਜੀ ਐਕਚੁਅਲੀ ਨਾ ਮੈਂ ਗੀਤ ਨੂੰ ਚੌੜ ਚੌੜ ਜਾ ਕੇ ਸਭ ਕੁਝ ਦੱਸ ਬੈਠਾ, ਕਿਉਂਕਿ ਜੱਟ ਉੱਥੇ ਸੈਂਟੀ ਹੋ ਗਿਆ ਸੀ। ਤੂੰ ਤਾਂ ਪੁੱਤ ਕੱਲਾ ਸੈਂਟੀ ਹੀ ਹੋਇਆ ਨਾ, ਹੁਣ ਵੇਖ ਤੈਨੂੰ ਮੈਂ ਮੈਂਟਲ ਕਿਵੇਂ ਕਰਦਾ, ਮੈਂਟਲ ਕਿਵੇਂ ਕਰਦਾ, ਮੈਂਟਲ ਕਿਵੇਂ ਕਰਦਾ, ਤੈਨੂੰ ਮੈਂ ਮੈਂਟਲ ਕਿਵੇਂ ਕਰਦਾ। ਅੰਕਲ ਜੀ, ਅੰਕਲ ਜੀ, ਆ ਕੇ ਕਰੋ ਕੁਝ ਤਾਂ ਬੋਲੋ। ਹੁਣ ਤਾਂ ਚੰਦ ਬੈਨੀ ਪਾਲ ਦਾ ਪਾਵਾ ਹੀ ਬੋਲੂ, ਲੋਕੀ ਵਿਕਰ ਨੂੰ ਭੁੱਲ ਜਾਣਗੇ, ਸਾਰ ਨਿਕਲਦਾ ਹੀ ਨਹੀਂ, ਉਹਨੇ ਪਤਾ ਨਹੀਂ ਕਿਵੇਂ ਕੱਢ ਲਿਆ, ਮੇਰੇ ਕੋਲ ਤਾਂ ਬਾਹੀਆਂ ਵੀ ਨਹੀਂ ਨਿਕਲਦੀਆਂ। ਅੰਕਲ ਜੀ, ਅੰਕਲ ਜੀ, ਅੰਕਲ ਜੀ, ਅੰਕਲ ਜੀ, ਆ ਉਹ ਅੰਕਲ ਜੀ, ਆ ਉਮਰ ਬਾਹੀਆਂ ਪਾਵੇ ਕੱਢਣ ਦੀ ਨਹੀਂ ਹੈ, ਗੁੱਸਾ ਹੀ ਠੰਡਾ ਕਰਨਾ ਤਾਂ ਇੱਕ ਦੋ ਧੱਫੇ ਧੁੱਫੇ ਮਾਰ ਲਓ, ਨਾਲੇ ਜਿਹੜੀ ਗੱਲ ਹੋ ਗਈ ਹੋ ਗਈ, ਹੁਣ ਤਾਂ ਅੱਗੇ ਦੀ ਸੋਚੋ ਕਰਨਾ ਕੀ ਹੈ। ਇਹਨਾਂ ਨੇ ਘੱਟਾ ਕਰਨਾ, ਜੋ ਕਰਨਾ ਸੀ ਬੀਬੀ ਜੀ ਨੇ ਕਰ ਦਿੱਤਾ। ਓਏ ਤੂੰ ਬਾਲਾ ਨਾ ਬੋਲ, ਅੰਕਲ ਜੀ ਲਈ ਪਾਣੀ ਲੈ ਕੇ ਆ। ਆਪੇ ਲੈ ਆਓ, ਮੈਂ ਹੁਣ ਇਹਨਾਂ ਦਾ ਨੌਕਰ ਨਹੀਂ। ਤੁਹਾਨੂੰ ਮੈਂ ਦੱਸਾਂ, ਜਨਾਨੀ ਤੁਸਾਂ ਮੇਰੀ ਗਵਾ ਦਿੱਤੀ ਏ, ਬੜੀ ਮੁਸ਼ਕਿਲ ਨਾਲ ਮੈਨੂੰ ਮੰਜਾ ਲੱਭਾ, ਹੁਣ ਮੈਂ ਇਹ ਨਹੀਂ ਗਵਾਉਣਾ। ਸਾਲੇ ਤੁਸੀਂ ਕੀ ਗਵਾਇਆ? ਜੋ ਕੁਛ ਗਵਾਇਆ ਮੈਂ ਗਵਾਇਆ, ਘਰ ਵਾਲੀ ਮੇਰੀ ਗਈ, ਫਾਰਮ ਹਾਊਸ ਮੇਰਾ ਗਿਆ, ਦੋ ਦਿਨ ਬਾਅਦ ਮੇਰੀ ਸਿਲਵਰ ਜੁਬਲੀ ਮੈਰਿਜ ਐਨਵਰਸਰੀ ਸੀ, ਪਤਾ ਨਹੀਂ ਮੈਂ ਕੀ ਕੁਛ ਪਲਾਨ ਕੀਤਾ ਸੀ, ਹੁਣ ਮੈਂ ਕਿਵੇਂ ਮਨਾਉਂਗਾ। ਉਹ ਅੰਕਲ ਜੀ ਕੁਛ ਤਾਂ ਸੋਚੋ, ਕੋਈ ਤਾਂ ਰਸਤਾ ਹੋਊਗਾ ਘਰੇ ਵੜਨ ਦਾ। ਠੀਕ ਹੈ, ਕੀ ਹੈ? ਮੈਂ ਨਾ ਕਿਸੇ ਬਹਾਨੇ ਆਪਣੇ ਮਾਲਕ ਨੂੰ ਫੋਨ ਕਰਕੇ ਇੱਥੇ ਸਾਦਾ, ਉਹਦੇ ਬਹਾਨੇ ਘਰ ਦੇ ਵਿੱਚ ਆਪਾਂ ਨੂੰ ਵੀ ਐਂਟਰੀ ਮਿਲ ਜੂ। ਉਹ ਅੰਕਲ ਜੀ ਤੁਹਾਡਾ ਵੀ ਕੋਈ ਮਾਲਕ ਹੈ ਇਸ ਫਾਰਮ ਹਾਊਸ ਦਾ? ਮਾਲਕ ਫਿੱਟੇ ਮੂੰਹ ਮੇਰਾ, ਅੱਜ ਪਤਾ ਲੱਗਾ ਮੈਂ ਨੌਕਰ ਦਾ ਨੌਕਰ ਬਣਿਆ ਰਿਹਾ। ਤੂੰ ਸਾਲਿਆ ਮੇਰੇ ਜ਼ਖਮਾਂ ਤੇ ਨੂਣ ਨਾ ਫੁੱਕ। ਸਤਿ ਸ਼੍ਰੀ ਅਕਾਲ ਸਰ। ਸਰ ਤੁਸੀਂ ਉਹ ਪ੍ਰੋਪਰਟੀ ਵੇਚਣ ਦੀ ਗੱਲ ਕੀਤੀ ਸੀ ਨਾ, ਇੱਕ ਦੋ ਪ੍ਰੋਪਰਟੀ ਡੀਲਰ ਆਏ ਸੀਗੇ, ਜਿੰਨਾ ਰੇਟ ਤੁਸੀਂ ਐਕਸਪੈਕਟ ਕਰ ਰਹੇ ਸੀ ਤਕਰੀਬਨ ਤਿੱਗਣਾ ਦਾਮ ਲਾ ਰਹੇ ਨੇ ਪ੍ਰੋਪਰਟੀ ਦਾ। ਚਲੋ ਸਰ ਫਿਰ ਤਾਂ ਬਹੁਤ ਵਧੀਆ, ਜੇ ਤੁਸੀਂ ਆ ਰਹੇ ਹੋ ਵੈਲਕਮ, ਗੁੱਡ ਨਾਈਟ ਸਰ। ਕੱਲ ਸਵੇਰੇ ਆ ਰਿਹਾ? ਉਹ ਤਾਂ ਆ ਰਹੇ ਹੈ, ਆਪਾਂ ਪ੍ਰੋਪਰਟੀ ਡੀਲਰ ਕਿੱਥੋਂ ਲਿਆਵਾਂਗੇ? ਉਹ ਕੋਈ ਮਰੇ ਕੋਈ ਜੀਵੇ ਸੁਥਰਾ ਘੋਲ ਪਤਾਸੇ ਪੀਵੇ, ਆਪਾਂ ਅੰਦਰ ਵੜਨ ਦੀ ਕੋਸ਼ਿਸ਼ ਕਰੋ, ਬਸ ਕਹਿ ਦਿਆਂਗੇ ਨਹੀਂ ਆਇਆ ਦੁਬਾਰਾ। ਓ ਪ੍ਰੋਪਰਟੀ ਸਿੰਘ ਜੀ। ਓਏ ਹੋਏ ਡੀਲਰ ਸਿੰਘ ਜੀ, ਆਓ ਆਓ। ਇਹ ਕੌਣ ਆ ਰਿਹਾ? ਓ ਜੀ ਮੇਰੀ ਕਾਰ ਖਰਾਬ ਹੋ ਗਈ ਹੈ, ਮੈਨੂੰ ਰਾਤ ਕੱਟਣ ਵਾਸਤੇ ਕਮਰਾ ਮਿਲੂਗਾ? ਹਾਂ ਹਾਂ ਕਿਉਂ ਨਹੀਂ, 2000 ਲੱਗਣਗੇ ਰੂਮ ਦੇ ਤੇ ਡਿਨਰ ਦੇ ਤੇ ਬ੍ਰੇਕਫਾਸਟ ਦੇ ਅਲੱਗ। ਦੈਟਸ ਨੋ ਪ੍ਰੋਬਲਮ। ਅੱਛਾ ਅੱਛਾ ਜਾ ਕਮਰਾ ਦਿਖਾ ਦੇ। ਚੱਲ ਹਾਂਜੀ ਆਜੋ। ਸੁਣ ਲਿਆ ਜੇ, ਗੇਹੂੰ ਦੇ ਨਾਲ ਗੁਣ ਵੀ ਪਿਸ ਗਿਆ, ਤੁਸਾਂ ਦੇ ਚੱਕਰ ਚ ਗਰੀਬ ਵੀ ਰਗੜਿਆ ਗਿਆ। ਉਹ ਤੂੰ ਚਿੰਤਾ ਨਾ ਕਰ, ਬਸ ਇੱਕ ਵਾਰੀ ਆਪਣੇ ਸਾਹਿਬ ਦੇ ਆਉਣ ਦੀ ਦੇਰ ਆ, ਫਿਰ ਆਪਾਂ ਨੂੰ ਘਰ ਦੇ ਅੰਦਰ ਵੜਨ ਤੋਂ ਕੋਈ ਨੀ ਰੋਕ ਸਕਦਾ। ਪਰ ਸਾਹਿਬ ਅਜੇ ਤੱਕ ਆਏ ਕਿਉਂ ਨੀ? ਜਾਂਗੀ ਟਾਈਮ ਕੀ ਹੋ ਗਿਆ? ਆਪੇ ਵੇਖ ਲਓ, ਮੈਂ ਤੁਸਾਂ ਦੇ ਪਿਓ ਦਾ ਨੌਕਰ ਨਹੀਂ। ਸਾਲਿਆ ਸੱਚ ਕਿਹਾ ਕਿਸੇ ਨੇ ਵੀ ਜਦੋਂ ਜਹਾਜ਼ ਡੁੱਬਣ ਲੱਗਦਾ ਸਭ ਤੋਂ ਪਹਿਲਾਂ ਚੂਹੇ ਬਾਹਰ ਨੂੰ ਭੱਜਦੇ ਆ, ਤੂੰ ਤਾਂ ਸਾਲਿਆ ਉਹਨਾਂ ਤੋਂ ਵੀ ਗਿਰਿਆ ਹੋਇਆ। ਆ ਵੈਸੇ ਤੁਹਾਡੇ ਸਾਹਿਬ ਹੈ ਕੌਣ ਨੇ? ਇੱਥੇ ਕਿਵੇਂ ਆ ਗਏ?
ਇਹ ਤਾਂ ਸਾਡੇ ਮਾਲਕ ਨੇ ਔਲਖ ਸਾਹਿਬ ਜਿਹਨਾਂ ਦਾ ਗੈਸਟ ਹਾਊਸ ਆ। ਅੱਛਾ ਜੀ ਮੈਂ ਚੱਲਦਾ। ਤੂੰ ਕਿੱਥੇ ਚੱਲਿਆ ਓਏ? ਉਹ ਅੰਕਲ ਜੀ ਮੈਂ ਤੁਹਾਨੂੰ ਕਿਹਾ ਸੀ ਨਾ ਕਿ ਇੱਕ ਵਾਰ ਤੁਸੀਂ ਆਪਣੇ ਘਰੇ ਵੜ ਗਏ ਫਿਰ ਮੈਂ ਤੁਹਾਨੂੰ ਆਪਣੀ ਸ਼ਕਲ ਨਹੀਂ ਦਿਖਾਉਂਦਾ। ਇਹ ਗੱਲ ਤੂੰ ਸਾਲਿਆ ਕਿਹੜੇ ਵੇਲੇ ਕਹੀ ਓਏ, ਨਾਲੇ ਤੂੰ ਤਾਂ ਇਹੋ ਜੀ ਸੋਚ ਦਾ ਮਾਲਕ ਹੀ ਨਹੀਂ। ਅੱਛਾ ਉਦੋਂ ਨਹੀਂ ਕਹੀ ਤਾਂ ਹੁਣ ਕਹਿ ਦਿੰਦਾ। ਅੰਕਲ ਜੀ ਮੈਂ ਤੁਹਾਨੂੰ ਬਹੁਤ ਦੁੱਖ ਦਿੱਤੇ ਆ, ਭੁੱਲ ਚੁੱਕ ਮਾਫ ਕਰਿਓ, ਮੈਨੂੰ ਜਾਣ ਦਿਓ। ਬੇਟੇ ਤੈਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ, ਮੇਰੇ ਲਈ ਇੰਨਾ ਹੀ ਕਾਫੀ ਆ, ਨਾਲੇ ਅਜੇ ਵੀ ਗਿਰੇ ਬੇਰਾਂ ਦਾ ਕੁਝ ਨਹੀਂ ਵਿਗੜੇ। ਅੰਕਲ ਜਿੱਥੋਂ ਤੱਕ ਮੈਂ ਸੁਣਿਆ ਕਹਾਵਤ ਗਿਰੇ ਬੇਰਾਂ ਦੀ ਨਹੀਂ ਡੁੱਲੇ ਬੇਰਾਂ ਦੀ ਹੁੰਦੀ ਹੈ। ਸਾਲਿਆ ਡੁੱਲਣ ਨੂੰ ਇਹ ਪਾਣੀ ਆ, ਜੇ ਕਿਸੇ ਨੇ ਡੁੱਲੇ ਵਾਲੀ ਚਵਲ ਮਾਰਤੀ ਹੁਣ ਤੁਰ ਤੱਕ ਅਸੀਂ ਡੁੱਲੇ ਕਹੀ ਜਾਣਾ, ਆਪਣੀ ਗਲਤੀ ਦਾ ਸੁਧਾਰ ਨਹੀਂ ਕਰਨਾ। ਚੱਲ ਮੇਰਾ ਪੁੱਤ ਚੱਲ ਘਰ ਨੂੰ ਚੱਲ। ਉਹ ਛੱਡੋ ਜਨਾਬ, ਸਮਾਨ ਮੈਂ ਚੱਕਦਾ ਆ। ਹੁਣ ਤਾਂ ਸਾਲਿਆ ਚੱਕੇਗਾ ਹੀ, ਹੁਣ ਘਰ ਵੜਨ ਦਾ ਟਾਈਮ ਜੋ ਆ ਗਿਆ। ਚੱਲ ਮੇਰਾ ਪੁੱਤ ਚੱਲ ਆ ਜਾ। ਉਹ ਅੰਕਲ ਜੀ ਨਹੀਂ। ਆ ਜਾ ਆ ਜਾ। ਜਹਾਂਗੀਰ ਹਾਂਜੀ, ਸਾਹਿਬ ਦਾ ਕਮਰਾ ਖੋਲ ਔਰ ਕਾਰ ਦੇ ਵਿੱਚੋਂ ਸਮਾਨ ਵੀ ਕੱਢ ਕੇ ਲੈ ਕੇ। ਜੀ ਜਨਾਬ। ਅੰਦਰ ਚੱਲ, ਕੁੱਟ ਲੈ, ਮਾਰ ਲੈ, ਵੱਢ ਲੈ, ਟੁੱਕ ਲੈ, ਜੰਮ ਲੈ, ਚੰਗਾ ਮੰਦਾ ਤੇਰਾ ਬੰਦਾ। ਡਾਰਲਿੰਗ ਮੈਂ ਕਿਵੇਂ ਸਮਝਾਵਾਂ ਕਿ ਮੇਰਾ ਚਾਂਦਨੀ ਨਾਲ ਕੋਈ ਵਾਹ ਵਾਸਤਾ ਨਹੀਂ? ਉਹ ਤਾਂ ਡਾਰਲਿੰਗ ਤੁਸੀਂ ਐਵੇਂ ਉਹਦੀਆਂ ਗੱਲਾਂ ਵਿੱਚ ਆ ਗਏ, ਨਾਲੇ ਮੈਂ ਕੋਈ ਕਮਲਾ ਕਿਹੜਾ ਵਿਆਹ ਵਰਗੀ ਗਲਤੀ ਦੁਬਾਰਾ ਕਰੂੰਗਾ। ਕੀ ਕਿਹਾ? ਮੇਰਾ ਮਤਲਬ ਡਾਰਲਿੰਗ ਤੁਹਾਨੂੰ ਤਾਂ ਪਤਾ ਹੀ ਆ ਕਿ ਅੱਜ ਤੱਕ ਮੈਂ ਟੀਵੀ ਤੇ ਕਦੇ ਨੱਚ ਵੱਲੀਆਂ ਨਹੀਂ ਮਿਸ ਕੀਤਾ, ਉਹ ਤਾਂ ਮਾੜਾ ਜਿਹਾ ਮੈਨੂੰ ਨ੍ਰਿਤ ਵੇਖਣ ਦਾ ਸ਼ੌਂਕ ਸੀ ਤਾਂ ਚਲਾ ਗਿਆ ਵੇਖ। ਆਹਾਹਾ, ਤੁਸੀਂ ਤਾਂ ਬੜੇ ਲਖਨਊ ਦੇ ਨਵਾਬ ਹੋ, ਜਿਹਨੂੰ ਮੁਜਰਾ ਵੇਖੇ ਬਿਨਾਂ ਰੋਟੀ ਹਜ਼ਮ ਨਹੀਂ ਹੁੰਦੀ ਹੈ। ਡਾਰਲਿੰਗ ਆ ਲਾਈਟ ਬੱਥੇ ਲੱਗਦੀ ਆ ਤੇ ਰਹਿ ਰਾਸ ਦਾ ਟਾਈਮ ਆ, ਅੱਜ ਮੈਂ ਤੇਰੇ ਨਾਲ ਪ੍ਰੋਮਿਸ ਕਰਦਾ ਕਿ ਨੱਚ ਬੱਲੀਏ ਤਾਂ ਇੱਕ ਪਾਸੇ, ਜੇ ਮੈਂ ਹੱਸ ਬੱਲੀਏ ਵੀ ਵੇਖ ਗਿਆ ਤਾਂ ਮੈਨੂੰ ਮਾਂ ਦਾ ਚੰਦ ਪੈ ਨਹੀਂ ਪਾਲਣਾ। ਨਾਟਕ ਬੰਦ ਕਰ, ਮੈਂ ਸਭ ਜਾਣਦੀ ਆ, ਤੈਨੂੰ ਪਤਾ ਲੱਗਿਆ ਹੋਣਾ ਕਿ ਮੈਂ ਪੈਸੇ ਲੈ ਕੇ ਬੰਦਾ ਰੱਖ ਲਿਆ। ਕੀ ਕਿਹਾ? ਤੁਰ ਫਿੱਟੇ ਮੂੰਹ ਤੇਰੇ, ਤੂੰ ਇੱਥੇ ਤੱਕ ਗਿਰ ਗਈ ਕਿ ਪੈਸੇ ਲੈ ਕੇ ਹੁਣ ਬੰਦੇ ਵੀ ਰੱਖਣ ਲੱਗੀ? ਉਹ ਪੁੱਠੀ ਮਤ ਦਿਆ ਬੰਦਿਆ, ਮੈਂ ਪੇਇੰਗ ਗੈਸਟ ਰੱਖਿਆ ਸੀ ਜਿਵੇਂ ਆਪਾਂ ਪਹਿਲੇ ਰੱਖਦੇ ਸੀ, ਤੂੰ ਮੈਨੂੰ ਇੱਥੋਂ ਕਢਾਉਣ ਵਾਸਤੇ ਔਲਖ ਸਾਹਿਬ ਨੂੰ ਫੋਨ ਕਰਕੇ ਇੱਥੇ ਸੱਦ ਲਿਆ? ਮੈਨੂੰ ਮੇਰੇ ਪਿਓ ਦੀ ਸੌਂ ਲੱਗੇ, ਜੇ ਮੈਨੂੰ ਪਤਾ ਹੋਵੇ ਤੂੰ ਕੋਈ ਪੇਇੰਗ ਗੈਸਟ ਰੱਖਿਆ। ਤੇਰਾ ਪਿਓ ਤਾਂ ਕਦੋਂ ਦਾ ਮਰ ਗਿਆ? ਚੱਲ ਬੇਬੇ ਦੀ ਸੌਂ ਲੱਗੇ। ਉਹ ਬੇਬੇ ਤੇਰੀ ਕਿਹੜੀ ਜਿਉਂਦੀ ਹੈ, ਉਹ ਵੀ ਕਦੋਂ ਦੀ ਮਰ ਗਈ, ਝੂਠਾ ਨਾ ਹੋਵੇ ਤਾਂ ਹੱਟ ਪਰਾਂ। ਹਾਏ ਮੇਰੇ ਬਾਪੂ, ਬੇਬੇ ਐਡੀ ਤੁਹਾਨੂੰ ਕੀ ਕਹਿ ਲਈ ਸੀ ਉੱਪਰ ਜਾਣ ਦੀ? ਉੱਪਰ ਜਾ ਕੇ ਕਿਹੜਾ ਕੋਈ ਯਮਰਾਜ ਦਾ ਮੰਜਾ ਬੋਲਣਾ ਸੀ, 5-7 ਸਾਲ ਹੋਰ ਥੱਲੇ ਬੈਠੇ ਰਹਿੰਦੇ, ਘੱਟੋ ਘੱਟ ਸੌਂ ਖਾਣ ਦੇ ਕੰਮ ਤਾਂ ਆਉਂਦੇ। ਹਾਂਜੀ ਹਾਂਜੀ, ਕੀ ਹਾਲ ਹੈ? ਸਿਮਰਨ, ਜਿੱਥੇ ਉਹਨੇ ਏਟੀਐਮ ਯੂਜ਼ ਕੀਤਾ ਸੀ ਉੱਥੇ ਕੁਝ ਵੀ ਪਤਾ ਨਹੀਂ ਚੱਲਿਆ ਗੀਤ ਦਾ। ਹਾਏ ਹਾਏ, ਹੁਣ ਕੀ ਕਰਾਂਗੇ? ਮੈਂ ਕੱਲ ਵਾਪਸ ਆ ਰਿਹਾ। ਤੁਸੀਂ ਕੰਮ ਕਰੋ, ਮੇਰੀ ਮਾਸੀ ਦਾ ਫਾਰਮ ਹਾਊਸ ਉੱਥੇ ਹੀ ਹੈ, ਇੱਕ ਵਾਰੀ ਜਾ ਕੇ ਮਿਲ ਲਓ। ਸਿਮਰਨ, ਮੇਰੀ ਭੈਣ ਭੱਜ ਗਈ ਹੈ, ਉਸ ਦਾ ਕੁਝ ਪਤਾ ਨਹੀਂ ਚੱਲ ਰਿਹਾ, ਹੋਰ ਤੈਨੂੰ ਤੇਰੀ ਮਾਸੀ ਦੀ ਪਈ ਹੈ। ਜਵਾਈ ਜਵਾਈ ਕਰਕੇ ਤੁਹਾਡੀ ਸੇਵਾ ਹੀ ਕਰਨੀ ਸੀ। ਹਾਂ ਹਾਂ ਠੀਕ ਹੈ, ਮੈਂ ਤੈਨੂੰ ਬਾਅਦ ਚ ਫੋਨ ਕਰਾਂਗਾ। ਹਾਂ ਬਸ। ਮੈਂ ਹੀ ਕਰਦੀ ਆ ਮਾਸੀ ਨਾ ਫੋਨ। ਹਾਏ, ਮਾਸੀ ਦਾ ਨੰਬਰ ਕਿੱਥੇ ਗਿਆ? ਲੱਗ ਰਹੀ ਮੁਟਿਆਰ ਕੋਈ ਸਾਗ ਤੋੜਨ ਨੂੰ ਜਾਵੇ, ਵਾਹ ਲੱਕ ਉਸ ਦਾ ਗੁੱਤਨੀ ਨਾਲੋਂ ਵੱਧ ਵਲੇ ਮੇ ਖਾਵੇ, ਅੱਲੜ ਉਮਰ ਜਵਾਨੀ ਉੱਤੇ ਤਰਸ ਕਰੀ ਓ ਰੱਬਾ, ਵਾਹ ਵਾਹ ਗੰਦਲ ਟੁੱਟਣ ਤੋਂ ਪਹਿਲਾਂ ਕਿਧਰੇ ਲੱਕ ਹੀ ਨਾ ਟੁੱਟ ਜਾਵੇ। ਓਏ ਹੋਏ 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 ਜਨਾਬ, ਦੁਨੀਆ ਦਾ ਸਭ ਤੋਂ ਬਿਹਤਰੀਨ ਸ਼ੇਰ ਸੁਣਾਇਆ ਹੈ ਤੁਸਾਂ ਨੇ। ਚਮਚੀ ਨਾ ਮਾਰ, ਜਿਹੜਾ ਕੰਮ ਕਿਹਾ ਉਹ ਕਰ। ਅਜੇ ਤਾਂ ਤੈਨੂੰ ਮੈਂ ਸਮਝਾਉਣਾ ਕਿ ਨੌਕਰ ਤੇ ਮਾਲਕ 'ਚ ਫਰਕ ਕੀ ਹੁੰਦਾ। ਓ ਜਨਾਬ, ਗਲਤੀ ਹੋ ਗਈ। ਗਲਤੀ ਤਾਂ ਸਾਲਿਆ ਤੇਰੇ ਮਾਂ ਬਾਪ ਤੋਂ ਹੋਈ ਆ ਜਿਨ੍ਹਾਂ ਨੇ ਤੇਰਾ ਨਾਂ ਜਹਾਂਗੀਰ ਰੱਖਿਆ, ਤੂੰ ਤਾਂ ਸਾਲਿਆ ਸੱਚੀ ਮੁੱਚੀ ਦਾ ਹੀ ਬਣ ਕੇ ਬਹਿ ਗਿਆ। ਓ ਜਾਣ ਦਿਓ, ਗੁੱਸੇ ਨੂੰ ਚਵਲ ਵੱਜ ਗਏ ਸੀ। ਚਵਲ ਤਾਂ ਤੇਰੇ ਬੁੜਾ ਬੁੜੀ ਨੇ ਮਾਰਿਆ ਤੈਨੂੰ ਜੰਮ ਕੇ। ਸਾਲਿਆ ਮੈਂ ਤੈਨੂੰ ਆਪਣਾ ਯਾਰ ਬਣਾਇਆ ਪਰ ਤੇਰੇ ਮਾਣ ਤਾਣ ਹਜ਼ਮ ਨਹੀਂ ਆਇਆ, ਮੈਂ ਤੈਨੂੰ ਆਪਣੀ ਚਾਂਦਨੀ ਵਿਖਾਈ ਪਰ ਤੂੰ ਕਦਰ ਨਾ ਪਾਈ, ਸਾਲਿਆ ਆਪਣੀ ਔਕਾਤ ਦਿਖਾਈ। ਆਖੇ ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰ ਆ। ਚੱਲ ਪੱਖਾ ਚੱਲ। ਉਹ ਹੁਣ ਕਿੱਧਰ ਨੂੰ ਚੱਲਿਆ? ਉਹ ਜਨਾਬ ਪੱਖਾ ਲੈਣ ਜਾ ਰਿਹਾ। ਸਾਲਿਆ ਬਿੱਲ ਤੇਰੇ ਬੁੜੇ ਅਖਬਾਰ ਨੇ ਭਰਨ, ਅਖਬਾਰ ਚੱਲ। ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰ, ਕੰਮ ਨੋਟ ਕਰ ਜੀ। ਜਿੰਨੇ ਮੇਰੇ ਕੱਪੜੇ ਧੋਤੇ ਹੋਏ ਨੇ ਕੱਢ ਕੇ ਉਹਨਾਂ ਨੂੰ ਦੁਬਾਰਾ ਧੋ। ਜਿੰਨੇ ਪ੍ਰੈਸ ਕੀਤੇ ਹੋਏ ਨੇ ਪਹਿਲਾਂ ਸਾਲਿਆਂ ਚ ਵਲ ਪਾ, ਪੱਖਾ ਚੱਲ, ਫਿਰ ਸਾਲਿਆਂ ਦੇ ਵਲ ਕੱਢ, ਨਹੀਂ ਮੈਂ ਸਾਲਿਆ ਤੇਰੇ ਵਲ ਕੱਢ ਦੂ ਸਾਰੇ। ਝਾਕਦਾ ਕੀ ਆ ਪੱਖਾ ਚੱਲ। ਉਹ ਜਨਾਬ ਕਿੰਨਾ ਕੁ ਜਿੱਲ, ਦੋ ਕੁ ਖਬਰਾਂ ਰਹਿ ਗਈਆਂ ਨੇ ਉਹ ਵੀ ਢੱਲ ਦਿੰਦਾ। ਸਾਲਿਆ ਟਿੱਚਰ ਕਰਦਾ।
ਉਹ ਜਨਾਬ ਚੰਡ ਭਾਵੇਂ ਇੱਕ ਹੋਰ ਮਾਰ ਲਓ ਪਰ ਨਿੱਕਾ ਜਿਹਾ ਪੈਗ ਲਵਾ ਦਿਓ। ਤੂੰ ਸਾਲਿਆ ਪੈਗ ਦੀ ਗੱਲ ਕਰਦਾ, ਮੈਂ ਨਾ ਖੜਾਵਾਂ ਤੈਨੂੰ ਦੱਸ ਦੇਣ ਦੀ ਬੇਹੀ ਦਾਲ। ਤੈਨੂੰ ਤਾਂ ਮੈਂ ਹੁਣ ਸਮਝਾਉ ਕਿਹਨੂੰ ਕਹਿੰਦੇ ਆ ਮਾਂ ਦਾ ਚੰਦ ਬੈਰੀ ਪਾਲ। ਰਾਖੀ ਕੀਤੀ ਆ ਸਵੇਰ ਦੀ। ਵਾਹ ਤੇਰੇ ਪਰੌਂਠੇ ਬਹੁਤ ਵਧੀਆ ਜਨਾਬ, ਮੈਂ ਆਪਣੇ ਹੱਥਾਂ ਨਾਲ ਬਣਾਏ ਨੇ। ਜਨਾਬ ਇਹ ਚੰਦ ਜੀ ਦੇ ਗੈਸਟ ਨੇ। ਉਹ ਜੋਲੀ ਗੁੱਡ ਜੀ, ਫਿਰ ਤਾਂ ਆਪਣੀ ਦੋਹਰੀ ਜਾਣਕਾਰੀ ਪੈ ਗਈ। ਹੋਰ ਆਪਣਾ ਕ੍ਰਿਕਟਰ ਕਿਵੇਂ ਹੈ? ਉਹ ਵੀ ਵਧੀਆ ਹੈ, ਸ਼ਾਇਦ ਇਸ ਸਾਲ IPL ਚ ਖੇਡੇਗਾ। ਬਸ ਇੱਕ ਵਾਰ ਗੀਤ ਮਿਲ ਜਾਏ, ਫਿਰ ਇਹਨਾਂ ਦੇ ਮੁੰਡੇ ਦੇ ਨਾਲ ਉਹਦੇ ਵਿਆਹ ਦੀ ਗੱਲ ਤੋੜਦਾ। ਤੁਹਾਡੀ ਭੈਣ ਦਾ ਕੀ ਹਾਲ ਚਾਲ ਹੈ? ਜੀ ਲੱਗਿਆ ਉਹਦਾ ਪੰਜਾਬ ਚ? ਉਹ ਜੀ ਉਹ ਬਹੁਤ ਵਧੀਆ ਹੈ ਜੀ, ਵਧੀਆ। ਬਸ ਪਿੰਡ ਗਈ ਹੈ ਜੀ ਉਹ ਆਪਣੀ ਰਿਸਰਚ ਕਰਨ ਵਾਸਤੇ। ਇੱਕ ਵਾਰ ਮੇਰਾ ਕਪੁੱਤ ਮਿਲ ਜਾਏ, ਸਿੱਧਾ ਵਿਆਹ ਦੀ ਗੱਲ ਕਰਾਂਗਾ ਇਹਨਾਂ ਨਾਲ। ਮਾਲਿਕ ਜੀ, ਗੁਡ ਮਾਰਨਿੰਗ ਜੀ, ਪੈਰੀ ਪਾਉਣਾ ਜੀ। ਤੁਸੀਂ ਕੌਣ? ਪਵੜੀ ਸਿੰਘ ਜੀ ਹੈ ਜੀ। ਡੀਲਰ ਸਿੰਘ ਜੀ? ਹਾਂਜੀ। ਨਾਰੀਅਲ ਦਾ ਝਾੜ ਕੋਸਟਲ ਇਲਾਕੇ ਵਿੱਚ ਫਰੂਟ ਸ਼ੂਟ ਸਭ ਵਿੱਚ ਖਾਦੇ ਜੀ। ਇਹ ਦੇਖ ਰਹੇ ਹੋ ਜੀ, ਆਈਲੈਂਡ ਘੁੰਮ ਕੇ ਦਿਖਾਓ, ਇਹ ਵਾਟਰਮੈਲਨ, ਇਹ ਬਾਲ ਸਾਰਾ ਵੇਚ ਖਾਇਆ ਜੀ। ਤੁਸੀਂ ਪ੍ਰੋਪਰਟੀ ਡੀਲਰ ਹੋ? ਆਹੋ ਜੀ। ਹਾਂਜੀ, ਤੁਹਾਨੂੰ ਸ਼ਾਇਦ ਬੈਨੀਪਾਲ ਨੇ ਬੁਲਾਇਆ ਹੋਵੇਗਾ। ਹਾਂਜੀ। ਰੱਬ ਦੇ ਬੰਦਿਆ, ਕੋਈ ਤਾਂ ਕੰਮ ਚੱਜ ਦਾ ਕਰ ਲਿਆ ਕਰ, ਜੇ ਫਾਰਮ ਹਾਊਸ ਵਿਕ ਗਿਆ ਤੇ ਆਪਣਾ ਕੀ ਹੋਊਗਾ, ਸੜਕ ਤੇ ਆ ਜਾਵਾਂਗੇ। ਜੇ ਮੇਰਾ ਨੀ ਤੇ ਘੱਟੋ ਘੱਟ ਆਪਣੀ ਬੇਟੀ ਡੋਲੀ ਦਾ ਖਿਆਲ ਤਾਂ ਕਰ। ਯਾਰ ਮੈਂ ਤਾਂ ਔਲਖ ਸਾਹਿਬ ਨੂੰ ਝੂਠ ਮੂਠ ਬੋਲ ਕੇ ਇੱਥੇ ਸੱਦਿਆ ਸੀ, ਮੈਨੂੰ ਕੀ ਪਤਾ ਸਾਲੇ ਚੱਪੜ ਕੱਦੂ ਜੇ ਸੱਚੀ ਮੁੱਚੀ ਇੱਥੇ ਆ ਜਾਣਗੇ। ਜਹਾਂਗੀਰ, ਇਹਨਾਂ ਨੂੰ ਪ੍ਰਾਪਰਟੀ ਦਿਖਾ ਦੇ। ਆ ਬਈ, ਆ ਦੱਸ ਪੁੱਤਰ, ਇਸ ਪ੍ਰਾਪਰਟੀ ਚ ਕਿਚਨ ਹੈ ਜੀ? ਹੈਗਾ ਆ, ਟਾਇਲਟ ਵੀ ਹੈਗਾ ਆ। ਏ ਉਲਟਾ ਕਿਉਂ ਚੱਲ ਰਿਹਾ, ਪਹਿਲੇ ਕਿਚਨ ਦਿਖਾ। ਚੱਲ ਜੱਸੀ, ਗੱਲ ਤਾਂ ਤੇਰੀ ਸਹੀ ਹੈ, ਜੇ ਪ੍ਰਾਪਰਟੀ ਵੇਖੀ ਆਪਾਂ ਤਾਂ ਵਾਕਈ ਆ ਸੜਕ ਤੇ ਆ ਜਾਵਾਂਗੇ। ਪਰ ਤੂੰ ਚਿੰਤਾ ਨਾ ਕਰ, ਤੂੰ ਇਹਨਾਂ ਦਾ ਧਿਆਨ ਰੱਖ, ਮੈਂ ਸਾਲੇ ਕੱਦੂਆਂ ਜਿਹਾ ਦਾ ਹਲਵਾ ਬਣਾ ਕੇ ਆਉਣਾ। ਵਾਹ ਜੀ ਵਾਹ ਸੰਤ ਜੀ, ਖੋਲੋ ਜੀ। ਹਾਂ ਜੀ, ਖੋਲੋ ਖੋਲੋ ਜਨਾਬ। ਐ ਦੇਖੋ, ਐ ਕਿਚਨ ਨਹੀਂ, ਚਿਕਨ ਹੈ। ਚਿਕਨ ਮਤਲਬ ਉਹ ਮੁਰਗਾ? ਅੰਦਰ ਚੱਲੋ ਬਣਾਉਣੇ ਆ। ਆਓ ਜੀ ਆਓ, ਬਟਰ ਚਿਕਨ। ਬਾਂਜ ਜੀ, ਸੰਤ ਜੀ, ਬਟਰ ਚਿਕਨ ਦੀ ਖਾਸੀਅਤ ਦੱਸੋ। ਆ ਜੀ, ਬੜਾ ਸੁੱਕਾ ਸੁੱਕਾ ਜੈਸੀ ਬਟਰ ਚਿਕਨ ਹੈ ਨਾ ਬਾਂਜ ਜੀ। ਹਾਂ ਜੀ, ਜਿੰਨੇ ਸਾਡੀ ਹਾਲਤ ਬਣਾਈ, ਉਹਦੀ ਸ਼ਕਲ ਦੇਖੀ ਦੀ ਆਪਨੇ? ਕੀ ਮਤਲਬ? ਕੀ ਹੋਇਆ, ਤੁਸੀਂ ਹੱਸ ਕਿਉਂ ਰਹੇ ਹੋ ਤੁਹਾਡਾ ਹਾਲ ਦੇਖ ਕੇ? ਵੈਰੀ ਗੁੱਡ, ਬਟਰ ਚਿਕਨ ਰੋਜ਼ ਖਾਂਦੇ ਹੋ ਆਪ? ਅਸੀਂ ਤਾਂ ਰੋਜ਼ ਖਾਂਦੇ ਆ, ਇਹਨਾਂ ਨੂੰ ਬਟਰ ਚਿਕਨ ਬਣਾਉਣ ਦਾ ਬਹੁਤ ਸ਼ੌਕ ਹੈ। ਤੁਸੀਂ ਧੰਨ ਹੋ ਮੁਰਗੀ ਮਾਂ, ਰੱਬ ਤੁਹਾਡਾ ਭਲਾ ਕਰੇ, ਤੁਹਾਡਾ ਵੀ ਭਲਾ ਕਰੇ। ਓ ਜੱਸੀ, ਤੂੰ ਵੀ ਇੱਥੇ ਆ ਗਈ, ਬਾਹਰ ਉਹਨਾਂ ਕੋਲ ਕੌਣ? ਓਏ ਹੋਰ ਨਾ ਕਿਤੇ ਭੇਦ ਖੁਦ ਚ ਭੱਜੋ। ਚਲੋ ਚਲੋ ਚਲੋ। ਮੈਂ ਇਸ ਕਰਕੇ ਤੁਹਾਨੂੰ ਦੋਨਾਂ ਨੂੰ ਕੇਅਰਟੇਕਰ ਬਣਾਇਆ ਸੀ ਕਿ ਤੁਸੀਂ ਮੇਰੇ ਫਾਰਮ ਹਾਊਸ ਨੂੰ ਹੋਟਲ ਬਣਾ ਦਿਓ। ਸਰ, ਐਕਚੁਅਲੀ ਮੈਂ ਸੋਚਿਆ ਕਿ ਕਮਰੇ ਖਾਲੀ ਪਏ ਨੇ ਤੇ ਔਲਖ ਸਾਹਿਬ, ਇਹਦੇ ਵਿੱਚ ਜੱਸੀ ਦਾ ਕੋਈ ਕਸੂਰ ਨਹੀਂ,
ਇਹ ਸਾਰਾ ਕੁਝ ਮੇਰੇ ਲਾਲਚ ਕਰਕੇ ਹੋਇਆ। ਸ਼ਰਾਬ ਪੀਣ ਤੇ ਡਾਂਸ ਵੇਖਣ ਦੇ ਸ਼ੌਕ ਨੇ ਚੰਦ ਮੈਨੀਪਾਲ ਦੇ ਖਰਚੇ ਇੰਨੇ ਵਧਾਤੇ ਸੀ ਕਿ ਉਹਨੇ ਤੁਹਾਨੂੰ ਬਿਨਾਂ ਪੁੱਛੇ ਕਮਰੇ ਕਿਰਾਏ ਤੇ ਦੇਣੇ ਸ਼ੁਰੂ ਕਰਤੇ ਸੀ। ਸੋ ਸਜ਼ਾ ਦਾ ਹੱਕਦਾਰ ਮੈਂ ਆ, ਮੇਰੀ ਜੱਸੀ ਨੇ। ਓਹੋ ਚੰਦ ਬੈਣੀਪਾਲ, ਚੱਲ ਕੋਈ ਨਹੀਂ, ਤੂੰ ਇੰਨੇ ਸਾਲਾਂ ਤੋਂ ਸਾਡੀ ਸੇਵਾ ਕਰਦਾ ਆ ਰਿਹਾ, ਇੰਨੇ ਪਿਆਰ ਨਾਲ ਆਪਣੀ ਗਲਤੀ ਮੰਨ ਰਿਹਾ, ਚੱਲ ਕੋਈ ਗੱਲ ਨਹੀਂ। ਥੈਂਕ ਯੂ ਸਰ, ਥੈਂਕ ਯੂ। ਅੱਛਾ ਇੱਥੇ ਗੱਲ ਸੁਣ। ਹਾਂਜੀ ਸੁਣ, ਇਹ ਦੇਖ, ਇਹ ਮੁੰਡਾ ਇੱਥੇ ਆਸ ਪਾਸ ਕਦੇ ਦੇਖਿਆ ਤੂੰ? ਉਹ ਆ ਮੇਰਾ ਮੁੰਡਾ ਹੈ, ਘਰੋਂ ਭੱਜ ਕੇ ਆ ਗਿਆ ਇੱਥੇ ਕਿਤੇ, ਇੱਥੋਂ ਹੀ ਕਿਸੇ ਐਸਟੀਡੀ ਤੋਂ ਆਪਣੀ ਮਾਂ ਨੂੰ ਫੋਨ ਕੀਤਾ ਸੀ, ਬਸ ਕਿਸੇ ਨੂੰ ਦੱਸਣਾ ਨਹੀਂ ਤੂੰ। ਸ਼ਕਲ ਤੋਂ ਕਿੰਨਾ ਭੋਲਾ ਲੱਗਦਾ, ਜਮਾ ਹੀ ਤੁਹਾਡੇ ਤੇ ਗਿਆ। ਵੈਸੇ ਜਿੰਨੇ ਸ਼ਕਲ ਤੋਂ ਭੋਲੇ ਹੁੰਦੇ ਆ ਨਾ, ਸਾਲੇ ਹੁੰਦੇ ਪੂਰੇ ਕੁੱਤੇ ਦੀ ਪੂਛ ਹੀ ਆ। ਚੰਦ ਬੈਣੀਪਾਲ ਸਰ, ਮੇਰਾ ਮਤਲਬ ਜੇ ਕਿਤੇ ਮੈਨੂੰ ਦਿਖਿਆ ਮੈਂ ਤੁਹਾਨੂੰ ਜ਼ਰੂਰ ਦੱਸੂਗਾ। ਦੇਖ ਲੈ ਵਾਰ ਨਾਲ। ਚੱਲ ਬਸ ਵੀ ਕਰ, ਹੁਣ ਹੋਰ ਕਿੰਨਾ ਕੁ ਗੁੱਸਾ ਕਰਨਾ, ਹੁਣ ਤਾਂ ਸੁੱਖ ਨਾਲ ਕੱਲ ਨੂੰ ਆਪਣੀ ਵਰਸੀ ਵੀ ਆ। ਵਰਸੀ ਨਹੀਂ ਹੁੰਦੀ, ਐਨਿਵਰਸਰੀ ਹੁੰਦੀ ਆ। ਕੋਈ ਗੱਲ ਆ ਚੱਕਰੀ ਜੀ, ਜਸ ਆਈ ਐਮ ਸੋਰੀ। ਆਈ ਐਮ ਸੋਰੀ, ਛੱਡੋ ਵੀ, ਹੋਰ ਸ਼ਰਮਿੰਦਾ ਨਾ ਕਰੋ। ਲਵ ਯੂ ਅੰਕਲ ਜੀ। ਤੁਸੀਂ ਤਾਂ ਬੜੇ ਗ੍ਰੇਟ ਹੋ, ਆਂਟੀ ਨੇ ਤੁਹਾਨੂੰ ਘਰੋਂ ਕੱਢਤਾ, ਤੁਸੀਂ ਫੇਰ ਵੀ ਉਹਨਾਂ ਨੂੰ ਮਾਫ ਕਰਤਾ। ਤਾਲੀ ਕੁਛ ਇਸ ਤਰ੍ਹਾਂ ਮੈਂ ਨੇ ਜ਼ਿੰਦਗੀ ਕੋ ਆਸਾਂ ਕਰ ਲਿਆ, ਕਿਸੇ ਸੇ ਮਾਫੀ ਮੰਗ ਲਈ, ਕਿਸੇ ਕੋ ਮਾਫ ਕਰ ਦਿਆ। ਬੇਟੇ ਜਿਹੜਾ ਪਤੀ ਪਤਨੀ ਦਾ ਰਿਸ਼ਤਾ ਹੁੰਦਾ ਨਾ, ਇਹ ਕੱਚੰਗੂ ਬੜਾ ਨਾਜ਼ੁਕ ਹੁੰਦਾ, ਜਿਹਨੂੰ ਟੁੱਟਣ ਤੋਂ ਕੋਈ ਚੀਜ਼ ਬਚਾ ਸਕਦੀ ਹੈ ਉਹ ਇੱਕ ਸ਼ਬਦ, ਮਾਫੀ। ਵਾਹ ਅੰਕਲ, ਲੱਖ ਰੁਪਏ ਦੀ ਗੱਲ ਕੀਤੀ ਹੈ। ਗੱਲ ਭਾਵੇਂ ਮੈਂ ਲੱਖ ਦੀ ਕੀਤੀ ਹੈ ਤੇ ਭਾਵੇਂ ਕੱਖ ਦੀ ਕੀਤੀ ਹੈ, ਤੂੰ ਐਡਾ ਭੋਲਾ ਹੈ ਨਹੀਂ ਜਿੱਡਾ ਬਣਦਾ। ਬਾਲੇ ਡਾਇਲੋਗ ਜੇ ਨਾ ਮਾਰੋ, ਨਾਲੇ ਇਹ ਨਾ ਭੁੱਲੋ ਕਿ ਮੈਂ ਤੁਹਾਡਾ ਮਾਲਕ ਹਾਂ। ਚਲੋ ਮਾਲਕ ਨਾਲ ਗੱਲ ਕਰ ਲੈਂਦੇ ਹਾਂ। ਔਲਕ ਸਾਹਿਬ, ਆਪਣੇ ਔਲਕ ਸਾਹਿਬ ਦਾ ਕਿੰਨਾ ਨੰਬਰ ਆ? ਓ ਅੰਕਲ ਜੀ, ਹੁਣ ਤਾਂ ਮੈਂ ਤੁਹਾਡਾ MMS ਵੀ ਡਿਲੀਟ ਕਰਤਾ ਜੀ। ਬੇਟੇ MMS, ਵੀਡੀਓ ਕਲਿਪਸ, ਸਟਿੰਗ ਆਪਰੇਸ਼ਨਸ, ਹੁਣ ਮੇਰੇ ਲਈ ਬੜੀਆਂ ਛੋਟੀਆਂ ਛੋਟੀਆਂ ਜੀਆਂ ਗੱਲਾਂ ਨੇ। ਫਿਰ ਵੱਡੀ ਗੱਲ ਕੀ ਹੈ ਜੀ, ਆਪ ਹੀ ਦੱਸ ਦੋ। ਵੱਡੀ ਗੱਲ ਇਹ ਹੈ ਕਿ ਕੱਲ ਨੂੰ ਮੇਰੀ ਮੈਰਿਜ ਐਨਿਵਰਸਰੀ ਹੈ, ਤੂੰ ਤੇ ਗੀਤ ਨੇ ਮੇਰੀ ਬੇਟੀ ਨੂੰ ਰਿਸੀਵ ਕਰਨ ਜਾਣਾ। ਅੰਕਲ ਮੈਂ ਨਹੀਂ ਜਾਣਾ ਉਹਦੇ ਨਾਲ, ਉਹਨੇ ਮੇਰਾ ਦਿਲ ਤੋੜਿਆ। ਬੇਟੇ ਗਿੱਟੇ ਗੋਡੇ ਤੜਾਉਣ ਨਾਲੋਂ ਮੇਰਾ ਖਿਆਲ ਦਿਲ ਤੜਾਉਣਾ ਸੌਖਾ ਨਹੀਂ। ਕਿੰਨਾ ਨੰਬਰ ਆ ਔਲਖ ਸਾਹਿਬ ਦਾ? ਅੱਛਾ ਬਾਬਾ ਲੈ ਆਵਾਂਗੇ। ਸਾਲੇ ਦੇ ਅਜੇ ਦੁੱਧ ਦੇ ਦੰਦ ਟੁੱਟੇ ਨੀ, ਆਖੇ ਮੇਰਾ ਦਿਲ ਤੋੜਤਾ। ਸਾਲੇ ਉਹ ਪਹਿਲਾਂ ਜੋੜਨਾ ਤਾਂ ਸਿੱਖ ਲਓ। ਸਿੱਧੀ ਹੋ ਕੇ ਦੁਰ, ਵੈਸੇ ਵੀ ਮੈਨੂੰ ਕੋਈ ਸ਼ੌਂਕ ਨਹੀਂ ਹੈ ਤੇਰੇ ਨਾਲ ਜਾਣ ਦਾ, ਉਹ ਤਾਂ ਰਾਤੀ ਅੰਕਲ ਜੀ ਨੇ ਰਿਕੁਐਸਟ ਕੀਤੀ ਸੀ, ਮੈਂ ਤਾਂ ਚੱਲਿਆ। ਮੈਨੂੰ ਕਿਹੜਾ ਸ਼ੌਂਕ ਹੈ, ਮੈਨੂੰ ਵੀ ਆਂਟੀ ਜੀ ਨੇ ਕਿਹਾ, ਤਾਂ ਹੀ ਮੈਂ ਚੱਲ ਰਹੀ ਹਾਂ। ਤੇਰੀ ਲੜਾਈ ਮੇਰੇ ਨਾਲ ਹੈ, ਇਹਦੇ ਚ ਅੰਕਲ ਨੂੰ ਕਿਉਂ ਘਸੀਟਿਆ? ਤੇਰਾ ਜਾਣਾ ਕੱਖ ਨਹੀਂ ਸੀ, ਉਹਨਾਂ ਦਾ ਰਹਿਣਾ ਕੱਖ ਨਹੀਂ ਸੀ। ਉਹ ਤੇਰਾ ਸਾਥ ਦਿੰਦੇ ਸੀ। ਉਹ ਤਾਂ ਮੈਂ ਉਹਨਾਂ ਨੂੰ ਬਲੈਕਮੇਲ ਕਰਦਾ ਸੀ, ਇੱਕ ਤਾਂ ਆਪਾਂ ਉਹਦੇ ਘਰ ਝੂਠ ਬੋਲ ਕੇ ਰਹੀਏ, ਉੱਤੋਂ ਉਹਨਾਂ ਦਾ ਘਰ ਤੋੜ ਦਈਏ। ਬਾਅਦ ਵਿੱਚ ਮੈਨੂੰ ਵੀ ਫੀਲ ਹੋਇਆ ਸੀ
ਤਾਹੀਂ ਤਾਂ ਮੈਂ ਤੇਰੇ ਪਾਪਾ ਨੂੰ ਸੱਚ ਦੱਸ ਕੇ ਵਿੱਚ ਨਹੀਂ ਘਸੀਟਿਆ। ਤੇ ਮੈਂ ਕਿਹੜਾ ਦੱਸਿਆ ਤੇਰੇ ਭਰਾ ਨੂੰ? ਤੇਰੀ ਅਸਲੀਅਤ ਵੀ ਮੈਨੂੰ ਕਦ ਹੀ ਪਤਾ ਹੈ। ਜਹਾਂਗੀਰ ਇੱਕ ਗੱਲ ਮੇਰੀ ਕੰਨ ਖੋਲ ਕੇ ਸੁਣ ਲਾ।
ਗਾਰਡਨ ਚ ਮੈਨੂੰ ਇੱਕ ਵੀ ਸੁੱਕਾ ਪੱਤਾ ਦਿਖਾਈ ਨਹੀਂ ਦੇਣਾ ਚਾਹੀਦਾ ਔਰ ਇੱਕ ਵੀ ਹਰੇ ਪੱਤੇ ਦਾ ਨੁਕਸਾਨ ਨਹੀਂ ਹੋਣਾ ਚਾਹੀਦਾ। ਇਹ ਤੇ ਬੜਾ ਮੁਸ਼ਕਿਲ ਕੰਮ ਹੈ। ਸਾਲਿਆ ਬਾਦਸ਼ਾਹ ਜਹਾਂਗੀਰ ਨੇ ਕਸ਼ਮੀਰ ਚ ਐਡਾ ਵੱਡਾ ਸ਼ਾਲੀਮਾਰ ਬਾਗ ਬਣਾਤਾ ਤੇ ਤੂੰ ਨਿੱਕਾ ਜਿਹਾ ਗਾਰਡਨ ਹੀ ਮੇਨਟੇਨ ਹੁੰਦਾ। ਮੈਂ ਅਸਲੀ ਜਹਾਂਗੀਰ ਨਹੀਂ, ਨਕਲੀ ਆ। ਸਾਲਿਆ ਸਮਝਦਾ ਤਾਂ ਆਪਣੇ ਆਪ ਨੂੰ ਅਸਲੀ ਤੋਂ ਵੀ ਵੱਧ। ਓ ਅੰਕਲ ਜੀ, ਆ ਵੇਖੋ ਕਿੰਨੇ ਸੁੱਕੇ ਪੱਤੇ ਖਿੰਡੇ ਫਿਰਦੇ ਆ। ਓਏ ਸਾਡੇ ਸੁੱਕੇ ਪੱਤਿਆਂ ਵੱਲ ਨਾ ਵੇਖ, ਆਪਣੇ ਫੁੱਲ ਵੱਲ ਵੇਖ, ਕਿਵੇਂ ਮੁਸਕਰਾ ਰਿਹਾ। ਓ ਅੰਕਲ ਜੀ, ਮੈਂ ਉਹੀ ਵੇਖ ਰਿਹਾ। ਹੋਰ ਤੁਹਾਨੂੰ ਕੀ ਲੱਗਦਾ ਮੇਰਾ ਇਹਨਾਂ ਸੁੱਕੇ ਪੱਤਿਆਂ 'ਚ ਇੰਟਰਸਟ ਹੈ? ਸਾਲਾ ਮੀਸਣਾ ਜਿਹਾ। ਅੱਛਾ ਐਂ ਦੱਸ, ਸਿਰਫ ਸੁੱਕੇ ਤੇ ਮਿਲ ਪਈ ਆ ਕਿ ਗਾਣੇ ਗੁਣੇ ਵੀ ਗਾਇਆ ਬਰਫਾਂ 'ਚ? ਉਹ ਤਾਂ ਉਦਣ ਹੀ ਗਾਇਆ ਸੀ ਜਿੱਦਣ ਤੁਹਾਡਾ MMS ਦਿਖਾਇਆ ਸੀ ਇਹਨੂੰ। ਸ਼ਾਬਾਸ਼ੇ ਸਾਲਿਆ, ਸਾਡੀ ਕਵਰ ਤੇ ਹੀ ਆਪਣਾ ਤਾਜ ਮਹਿਲ ਬਣਾਉਣਾ। ਤੂੰ ਕੀ ਵੇਹਨਾ ਹੋਇਆ ਵੀ ਇਹੋ ਜਿਹੇ ਪੁੱਠੇ ਕੰਮ ਸਿਰਫ ਤੁਸੀਂ ਇਹ ਕਰ ਸਕਦੇ ਹੋ? ਅਸੀਂ ਮਰ ਗਏ ਹਾਂ, ਦਫਾ ਹੋ ਜਾ ਤੂੰ। ਮਾਸੀ ਜੀ। ਓਏ, ਅੱਜ ਤੂੰ ਇੰਨੀ ਛੇਤੀ ਉੱਠ ਗਈ ਸਿਮਰਨ। ਮਾਸੀ ਜੀ, ਮੈਂ ਸਿਮਰਨ ਨਹੀਂ, ਮੈਂ ਤਾਂ ਤੁਹਾਡੀ ਸਿਮਰਨ ਦੀ ਨਨਾਣ ਗੀਤ ਹਾਂ। ਮੈਂ ਘਰੋਂ ਭੱਜ ਕੇ ਇੱਥੇ ਆਈ ਸੀ ਤੁਹਾਡੇ ਕੋਲ ਰਹਿਣ ਵਾਸਤੇ। ਮੈਂ ਝੂਠ ਬੋਲਿਆ ਤੇ ਨਾ ਹੀ ਉਹ ਸਨੀ ਹੈ, ਉਹ ਵੀ ਮੇਰੇ ਵਾਂਗੂ ਘਰੋਂ ਭੱਜ ਕੇ ਆਇਆ ਹੈ। ਆਂਟੀ ਜੀ, ਮੇਰੇ ਨਾਲ ਨਾ ਉਹਨੂੰ ਵੀ ਮਾਫ ਕਰ ਦਿਓ ਨਾ ਪਲੀਜ਼। ਗੁੱਸਾ ਤਾਂ ਉਹਦੇ ਨੱਕ ਤੇ ਰਹਿੰਦਾ ਪਰ ਦਿਲ ਦੀ ਬਹੁਤ ਚੰਗੀ ਹੈ। ਮੈਨੂੰ ਸਭ ਪਤਾ ਹੈ ਪੁੱਤਰ, ਮੈਨੂੰ ਗੀਤਾਸ ਨੇ ਸਭ ਦੱਸ ਦਿੱਤਾ। ਉਹ ਵੀ ਇਹੀ ਕਹਿੰਦਾ ਸੀ। ਉਹ ਚੱਲੀਏ, ਤੈਨੂੰ ਪਸੰਦ ਹੈ ਤਾਂ ਦੱਸ ਦੇ ਉਹਨੂੰ, ਉਹਨੂੰ ਵੀ ਤੂੰ ਬਹੁਤ ਪਸੰਦ ਹੈ। ਫਿਰ ਉਹ ਕਿਉਂ ਨਹੀਂ ਬੋਲਦਾ? ਮੈਂ ਕੁੜੀ ਹੋ ਕੇ ਬੋਲਦੀ, ਚੰਗੀ ਲੱਗਦੀ ਆ। ਮੈਂ ਕੀ ਬੋਲਾਂ, ਆਪੇ ਬੋਲੂਗੀ। ਦੁਰ ਫਟੇ ਮੂਤਰੇ, ਸਾਲਿਆ ਕਦੇ ਕੁੜੀ ਵੀ ਬੋਲਦੀ ਹੁੰਦੀ ਆ? ਇੱਕ ਗੱਲ ਨਾ ਭੁੱਲ, ਰੱਬ ਨੇ ਜੇ ਧਰਤੀ ਤੇ ਕਿਸੇ ਨੂੰ ਬਿਸ਼ਰਮ ਬਣਾ ਕੇ ਭੇਜਿਆ ਨਾ, ਉਹ ਆ ਮਰਦ। ਸੋ ਪਹਿਲ ਹਮੇਸ਼ਾ ਮਰਦ ਨੂੰ ਇਹ ਕਰਨੀ ਪੈਂਦੀ ਹੁੰਦੀ ਆ। ਅੰਕਲ ਜੀ, ਬੋਲ ਤਾਂ ਮੈਂ ਦਵਾਂ ਪਰ ਕਿਤੇ ਬੇਇੱਜ਼ਤੀ ਨਾ ਹੋ ਜਾਵੇ। ਓਏ, ਬੋਲਣ ਤੋਂ ਨਾ ਘਬਰਾ, ਨਾਲੇ ਜਿਹੜੀ ਪੀਪਣੀ ਇਸ ਉਮਰ ਚ ਦਿਲ ਚ ਵੱਜਦੀ ਆ ਨਾ, ਉਹਨੂੰ ਵਜਾ ਲੈ। ਨਹੀਂ ਫਿਰ ਕਰਦੇ ਆਪਣੀ ਮਰਜ਼ੀ ਨਾਲ ਬਾਜੇ ਵਜਾਉਂਦੇ ਆ ਜਿੱਥੇ ਉਹਨਾਂ ਦਾ ਜੀ ਕਰਦਾ, ਫਿਰ ਲੈ ਕੇ ਫਿਰਦਾ ਰਹੀ ਆਪਣੀ ਈਗੋ। ਜਾ ਪੁੱਤਰ, ਕਹਿ ਦੇ ਉਹਨੂੰ ਆਪਣੇ ਦਿਲ ਦੀ ਗੱਲ। Just you and me.
गीत किथे जा रही है गल तो सुन हाथ छड़ मेरा सावा विच समोई मुझी याद नहीं भुल दी उनु दस दे ओ जाके कोई मुझी याद नहीं भुल आज तो बात से जो भी कहोगे मैं ओही करांगी चल क्रिकेटर ना बन मैंने पसंद है ਤੁਹਾਡੀ ਪਸੰਦ ਗਲਤ ਕਿਵੇਂ ਹੋ ਸਕਦੀ ਹੈ ਪਿਆਰ ਕਰਦਾ ਆਏ ਹਾਏ ਲਵ ਸ਼ਵ ਮੈਨੂੰ ਤਾਂ ਦੱਸਿਆ ਨਹੀਂ ਹਾਂ ਇਹੋ ਜਿਹਾ ਤਾਂ ਕੁਝ ਨਹੀਂ ਹੈ ਭਾਬੀ ਜੀ ਆਂਟੀ ਜੀ ਉਹ ਮੈਨੂੰ ਨਹੀਂ ਤੁਹਾਡੀ ਕੁੜੀ ਡੋਲੀ ਨੂੰ ਪਿਆਰ ਕਰਦਾ ਹੈ ਨਹੀਂ ਪੁੱਤਰ ਤੈਨੂੰ ਗਲਤ ਫਹਿਮੀ ਹੋਈ ਹੈ ਨਹੀਂ ਆਂਟੀ ਜੀ ਮੈਂ ਸੱਚ ਦੱਸ ਰਹੀ ਹਾਂ ਮੈਂ ਖੁਦ ਕਿਤਾਜ ਨੂੰ ਡੋਲੀ ਦੇ ਕਮਰੇ ਵਿੱਚ ਦੇਖਿਆ ਸੀ ਨਹੀਂ ਗੀਤ ਤੈਨੂੰ ਕੋਈ ਗਲਤ ਫਹਿਮੀ ਹੋਈ ਹੈ ਉਸ ਦਿਨ ਕਮਰੇ ਵਿੱਚ ਗੀਤਾਜ ਨਹੀਂ ਮੇਰਾ ਬੁਆਏਫ੍ਰੈਂਡ ਅਨਮੋਲ ਸੀ ਗੀਤਾਜ ਤਾਂ ਤੈਨੂੰ ਉੱਥੇ ਲੱਭਣ ਆਇਆ ਸੀ ਮੇਰੇ ਤੇ ਗੀਤਾਜ ਦੇ ਵਿੱਚ ਇਹੋ ਜਿਹਾ ਕੁਝ ਵੀ ਨਹੀਂ ਹੈ ਓਏ ਵਾਹ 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 ਕੀ ਲਵ ਸਟੋਰੀ ਦਾ ਟਵਿਸਟ ਹੈ ਤਾਂ ਹੀ ਮੈਂ ਸੋਚਾਂ ਜਦੋਂ ਦੀ ਆਈ ਹੈ ਉਦਾਸ ਉਦਾਸ ਕਿਉਂ ਰਹਿੰਦੀ ਹੈ ਚੱਲ ਮੁੰਡੇ ਨੂੰ ਫੋਨ ਕਰ ਆਰ ਯੂ ਸ਼ੋਰ ਯੈਸ ਮੇਰਾ ਵਿਆਹ ਹੋਣ ਵਾਲਾ ਹੈ ਓਏ ਹੋਣ ਵਾਲਾ ਹੈ ਹੋਇਆ ਤਾਂ ਨਹੀਂ ਨਾ ਚੱਲ ਫੋਨ ਕੱਢ ਫੋਨ ਕਿੱਥੇ ਕਾਲ ਕਰ ਹਾਂ ਹਾਂ ਗੀਤ ਦਾ ਫੋਨ ਹੈ ਹੋ ਸਕਦਾ ਉਹਨੇ ਮਾਫੀ ਮੰਗਣ ਲਈ ਕੀਤਾ ਹੋਵੇ ਸੁਣ ਲੈ ਕੱਟਿਆ ਗਿਆ ਨਹੀਂ ਚੁੱਕਿਆ ਹੁਣ ਮੈਂ ਗੱਲ ਕਰਦੀ ਹਾਂ ਹਾਂ ਕਰੋ ਇਹ ਵੀ ਕੋਈ ਟਾਈਮ ਹੈ ਫੋਨ ਕਰਨ ਦਾ ਨਾਲੇ ਹੁਣ ਤਾਂ ਮੇਰਾ ਵਿਆਹ ਹੈ ਨਾ ਹੁਣ ਮਾਫੀ ਮੰਗਣ ਦਾ ਵੀ ਕੋਈ ਟਾਈਮ ਹੁੰਦਾ ਨਾਲੇ ਵਿਆਹ ਤੇਰੇ ਇਕੱਲੇ ਦਾ ਉਹਦਾ ਵਿਆਹ ਨਹੀਂ ਜੇ ਕੁੜੀ ਹੋ ਕੇ ਫੋਨ ਕਰ ਸਕਦੀ ਆ ਤੂੰ ਮਰਦ ਹੋ ਕੇ ਚੱਕ ਵੀ ਨਹੀਂ ਸਕਦਾ ਲੈ ਹੁਣ ਮੇਰਾ ਆ ਗਿਆ ਜੱਸੀ ਦਾ ਹਾਂ ਜੱਸੀ ਬੋਲ ਵੇ ਚੰਦਰਿਆ ਦੋ ਦਿਲਾਂ ਨੂੰ ਮਿਲਾਉਣ ਵਾਲਿਆਂ ਨੂੰ ਹੀ ਸਵਰਗ ਵਿੱਚ ਟੋਈ ਮਿਲਦੀ ਹੈ ਗੀਤ ਹਜੇ ਵੀ ਗੀਤਾਸ ਨੂੰ ਹੀ ਪਿਆਰ ਕਰਦੀ ਹੈ ਜੱਸੀ ਇਹ ਤਾਂ ਮੈਨੂੰ ਪਤਾ ਹੈ ਲੈ ਫਿਰ ਈਦ ਪਿੱਛੋਂ ਤੰਬਾ ਫੋਕਣਾ ਕੁਝ ਕਰਦੇ ਕਿਉਂ ਨਹੀਂ ਕਰਾਂ ਕੀ ਸੁਆ ਮਹਾਂ ਦੇ ਆਟੇ ਵਾਂਗੂ ਤਾਂ ਆਕੜਿਆ ਹੋਇਆ ਤੂੰ ਹੋਲਡ ਕਰ ਗੀਤਾਸ ਇੱਕ ਵਾਰੀ ਲੰਘਿਆ ਵੇਲਾ ਮੁੜ ਕੇ ਹੱਥ ਆਉਣਾ ਨਹੀਂ ਗੱਲ ਕਰ ਲੈ ਗੱਲ ਕਰ ਗੀਤਾਜ ਹੈ ਆਲ ਦਾ ਬੈਸਟ ਹਲੋ ਉਸ ਦਿਨ ਦੱਸ ਨਹੀਂ ਸਕਦਾ ਸੀ ਕਮਰੇ ਵਿੱਚ ਡੋਲੀ ਦਾ ਬੁਆਏਫ੍ਰੈਂਡ ਸੀ ਤੂੰ ਦੱਸਣ ਦਾ ਟਾਈਮ ਦਿੱਤਾ ਸੀ ਜਦੀ ਤਾਂ ਤੜਾਕ ਦੇ ਕੇ ਥੱਪੜ ਜੜਦਾ ਮੈਨੂੰ ਤਾਂ ਇਹ ਵੀ ਨਹੀਂ ਪਤਾ ਵੀ ਜੜਿਆ ਕਿਹੜੀ ਗੱਲੋਂ ਸੀ ਜ਼ੋਰ ਦੀ ਵੱਜਿਆ ਸੀ ਤੂੰ ਇੱਕ ਵਾਰੀ ਮਿਲ ਜੇ ਸਹੀ ਫਿਰ ਥੱਪੜ ਮਾਰ ਕੇ ਦੱਸੋ ਵੀ ਇੰਨੀ ਜ਼ੋਰ ਦੀ ਵੱਜਿਆ ਸੀ ਮਾਰਨ ਦੀ ਹਿੰਮਤ ਹੈ ਤੇ ਆ ਜਾ ਹਿੰਮਤ ਤਾਂ ਬਥੇਰੀ ਹੈ ਪਰ ਟਾਈਮ ਨਹੀਂ ਕਿਉਂਕਿ ਹੁਣ ਮੇਰਾ ਵਿਆਹ ਹੈ ਮੈਂ ਵੀ ਕਿਹੜੀ ਵੇਲੀ ਆ ਵਿਆਹ ਤਾਂ ਮੇਰਾ ਵੀ ਹੈ ਤੂੰ ਥੱਪੜ ਮਾਰਨ ਵਾਲਾ ਤਾਂ ਬਣ ਤੇਰਾ ਥੱਪੜ ਖਾਣ ਲਈ ਤਾਂ ਇੰਨਾ ਟਾਈਮ ਮੈਂ ਵਿਆਹ ਵਿੱਚ ਵੀ ਕੱਢ ਸਕਦੀ ਆ ਮੈਨੂੰ ਰੰਗ ਮਾਹੀ ਦਾ ਚੜੇ ਆ
ਅੱਖੀਆਂ ਵਿੱਚ ਵਸ ਗਿਆ ਏ ਓ ਹਾਏ ਅੰਗ ਅੰਗ ਰਚ ਗਿਆ ਏ ਓ ਅੱਖੀਆਂ ਵਿੱਚ ਵਸ ਗਿਆ ਏ ਓ ਹਾਏ ਅੰਗ ਅੰਗ ਰਚ ਗਿਆ ਏ ਓ ਅੱਖੀਆਂ ਵਿੱਚ ਵਸ ਗਿਆ ਏ ਓ ਹਾਏ ਅੰਗ ਅੰਗ ਰਚ ਗਿਆ ਏ ਓ ਅੱਖੀਆਂ ਵਿੱਚ ਵਸ ਗਿਆ ਏ ਓ ਹਾਏ ਅੰਗ ਅੰਗ ਰਚ ਗਿਆ ਏ ਓ ਓ ਦੀ ਹੁਣ ਦੀਦਦੀਆਂ ਓ ਦੀ ਹੁਣ ਦੀਦਦੀਆਂ ਓ ਦੀ ਹੁਣ ਦੀਦਦੀਆਂ ਰਹਿਣ ਤਰਹਾਈਆਂ ਅੱਖੀਆਂ ਅੱਖੀਆਂ ਨੂੰ ਚੈਨ ਨਾ ਆਵੇ ਜਦੋਂ ਦੀਆਂ ਲਾਈਆਂ ਅੱਖੀਆਂ ਅੱਖੀਆਂ ਨੂੰ ਚੈਨ ਨਾ ਆਵੇ ਜਦੋਂ ਦੀਆਂ ਲਾਈਆਂ ਅੱਖੀਆਂ ਗੀਤ ਕਿੱਥੇ ਮਾਸੀ ਜੀ ਗੀਤ ਤਾਂ ਮੈਂ ਓਫੋ ਗੀਤਾਜ ਕਿੱਥੇ ਹੈ ਗੀਤਾਜ ਪਹੁੰਚ ਗਿਆ ਆਪਣੇ ਸੁਰਤਾਲ ਦੇ ਕੋਲ ਓਏ ਨਛੱਤਰ ਸਿੰਘ ਮੈਂ ਹੁਣੇ ਸਮਝਾਉਂਦੀ ਹਾਂ ਜੀ ਉਹ ਜਿਹਨੂੰ ਪਿਆਰ ਕਰਨੀ ਸੀ ਉਹ ਉਹਦੇ ਕੋਲ ਚਲੀ ਗਈ ਕਦੇ ਰਾਵਾਂ ਵੱਲ ਵੇਖਾਂ ਸ਼ਾਲਾ ਆ ਜਾਏ ਕਿਧਰੋਂ ਕਦੇ ਰਾਵਾਂ ਵੱਲ ਵੇਖਾਂ ਸ਼ਾਲਾ ਆ ਜਾਏ ਕਿਧਰੋਂ ਮੇਰੇ ਦਿਲ ਤੇ ਅੱਖੀਆਂ ਨੂੰ ਉਹ ਦਰਸ਼ ਦਿਖਾ ਜਾਏ ਕਿਧਰੋਂ ਮੇਰੇ ਦਿਲ ਤੇ ਅੱਖੀਆਂ ਨੂੰ ਉਹ ਦਰਸ਼ ਦਿਖਾ ਜਾਏ ਕਿਧਰੋਂ ਜਦੋਂ ਉਹ ਨਜ਼ਰ ਨਾ ਆਇਆ ਜਦ ਹੀ ਵਰ ਆਈਆਂ ਅੱਖੀਆਂ ਅੱਖੀਆਂ ਨੂੰ ਚੈਨ ਨਾ ਆਵੇ ਜਦੋਂ ਦੀਆਂ ਲਾਈਆਂ ਅੱਖੀਆਂ ਅੱਖੀਆਂ ਨੂੰ ਚੈਨ ਨਾ ਆਵੇ ਜਦੋਂ ਦੀਆਂ ਲਾਈਆਂ ਅੱਖੀਆਂ ਔਰ ਸਾਹਿਬ ਨਛੱਤਰ ਸਿੰਘ ਠੀਕ ਕਹਿ ਰਿਹਾ ਜਿਸ ਤਰ੍ਹਾਂ ਖੁਸ਼ਬੂ ਨੂੰ ਡੱਕਿਆ ਨਹੀਂ ਜਾ ਸਕਦਾ ਔਰ ਵਗਦੀਆਂ ਹਵਾਵਾਂ ਨੂੰ ਆਪਣੀ ਮਰਜ਼ੀ ਨਾਲ ਦਿਸ਼ਾਵਾਂ ਨਹੀਂ ਦਿੱਤੀਆਂ ਜਾ ਸਕਦੀਆਂ ਠੀਕ ਉਸੇ ਤਰ੍ਹਾਂ ਪਿਆਰ ਦੀਆਂ ਛੱਲਾਂ ਨੂੰ ਅਸੀਂ ਸਮੁੰਦਰ ਨਾਲੋਂ ਵੱਖ ਨਹੀਂ ਕਰ ਸਕਦੇ ਸਮਝਣ ਦੀ ਕੋਸ਼ਿਸ਼ ਕਰੋ ਬੱਚੇ ਇੱਕ ਦੂਸਰੇ ਨੂੰ ਪਿਆਰ ਕਰਦੇ ਨੇ ਕੀ ਤੈਨੂੰ ਅੱਜ ਤੱਕ ਸਮਝਾਉਣਾ ਨਹੀਂ ਆਇਆ ਅੱਜ ਕਿਵੇਂ ਸਮਝਾਤਾ ਲਾਸਟ ਮੋਮੈਂਟ ਚ ਕੁੜੀ ਵਾਲਿਆਂ ਨੂੰ ਕੀ ਮੂੰਹ ਦਿਖਾਵਾਂਗੇ ਮੈਨੂੰ ਤੇ ਇਹ ਨਹੀਂ ਸਮਝ ਆ ਰਿਹਾ ਕਿ ਵਿਚਾਰੀ ਗੀਤ ਦੇ ਦਿਲ ਤੇ ਕੀ ਬੀਤੇਗੀ ਗੀਤ ਅੱਖੀਆਂ ਵਿੱਚ ਵਸਦਾ ਵਸਦਾ ਨੈਣਾ ਦਾ ਚੈਨ ਲੈ ਗਿਆ ਅੱਖੀਆਂ ਵਿੱਚ ਵਸਦਾ ਵਸਦਾ ਨੈਣਾ ਦਾ ਚੈਨ ਲੈ ਗਿਆ ਜਿਸਮ ਵਿੱਚ ਜਾਨ ਰਹੀ ਨਾ ਖਾਲੀ ਹੈ ਕੋਲ ਲੈ ਗਿਆ ਜਿਸਮ ਵਿੱਚ ਜਾਨ ਰਹੀ ਨਾ ਖਾਲੀ ਹੈ ਕੋਲ ਲੈ ਗਿਆ ਫੁੱਲਾਂ ਵਾਂਗ ਖਿੜੀਆਂ ਸੀ ਜੋ ਫੁੱਲਾਂ ਵਾਂਗ ਖਿੜੀਆਂ ਸੀ ਜੋ ਅੱਜ ਮੁਰਝਾਈਆਂ ਅੱਖੀਆਂ ਅੱਖੀਆਂ ਨੂੰ ਚੈਨ ਨਾ ਆਵੇ ਜਦੋਂ ਦੀਆਂ ਲਾਈਆਂ ਅੱਖੀਆਂ ਅੱਖੀਆਂ ਨੂੰ ਚੈਨ ਨਾ ਆਵੇ ਜਦੋਂ ਦੀਆਂ ਲਾਈਆਂ ਅੱਖੀਆਂ ਇਹ ਫੋਟੋ ਇੱਥੇ ਕਿਵੇਂ ਮਾਸੀ ਜੀ ਇਹੀ ਤਾਂ ਵਿਆਹ ਵਾਲਾ ਮੁੰਡਾ ਹੈ ਹਾਂਜੀ ਇਹ ਤੇ ਉਹ ਗੱਲ ਹੋਈ ਕੁੱਛੜ ਕੁੜੀ ਸ਼ਹਿ ਢੰਡੋਰਾ ਉਹ ਪੁੱਤਰ ਗੀਤ ਇਹਦੇ ਨਾਲ ਹੀ ਤਾਂ ਭੱਜੀ ਹੈ ਹੈ ਹਾਂ ਹਾਏ ਰੱਬਾ ਬੇੜੀ ਬਾ ਉਹ ਕੀ ਗੱਲ ਕਰ ਰਹੇ ਚੈਨ ਨਾ ਆਵੇ ਜਦੋਂ ਦੀਆਂ ਲਾਈਆਂ ਲੱਗੀਆਂ ਚੈਨ ਨਾ ਆਵੇ ਜਦੋਂ ਦੀਆਂ ਲਾਈਆਂ ਲੱਗੀਆਂ ਫੜੋ ਇਹਨੂੰ ਤੈਨੂੰ ਕ੍ਰਿਕਟ ਖੇਲਣ ਦਾ ਬਾਲਾ ਹੀ ਸ਼ੌਕ ਹੈ ਨਾ ਅੱਜ ਮੈਂ ਖੜੋਨਾ ਤੈਨੂੰ ਕ੍ਰਿਕਟ ਫੜੋ ਇਹਨੂੰ ਕਿਉਂ ਪਛਾਣਿਆ ਮੈਨੂੰ ਦੇਖਿੰਦਰ ਤੇਰੀ ਦਿਨ ਸੱਟ ਵਿੱਚ ਸੀ ਉਹ ਤੇ ਮੈਂ ਮਾਫੀ ਮੰਗ ਚੁੱਕਾ ਹੁਣ ਮੈਂ ਲੜਨਾ ਨਹੀਂ ਚਾਹੁੰਦਾ ਮਾਫੀ ਤਾਂ ਤੂੰ ਮੰਗ ਚੁੱਕਾ ਪਰ ਨਿਸ਼ਾਨ ਜਿੰਨੇ ਬਾਲ ਤੂੰ ਮਿਸ ਕਰੂੰਗਾ ਨਾ ਓਨੇ ਨਿਸ਼ਾਨ ਮੈਂ ਇਸ ਕੁੜੀ ਦੇ ਮੂੰਹ ਤੇ ਪਾਵਾਂਗਾ ਸਦਾ
अखियां नू चैन ना आवे जदों दियां लाईयां अखियां अखियां नू चैन ना आवे जदों दियां लाईयां अखियां थैंक्स मॉम पर असि एक दूजे नाल बहुत खुश हां ओ गेताज मैं हुण तैनूं की समझावां यार मामा यार तू तां रह नहीं दे नाले अंकल तुसी भी तुसी तां सानूं घरों भजाया ओ बेटे तुसी साडी गल तां सुणदे नहीं पहले ही अड्डियां नूं थुक लाई फिरदे हो ए तुहाडा आपस विच ही विआह कराउण लगे सी सच्ची ओए मुच्ची ਲੈ ਬਈ ਹੁਣ ਸੱਚੀ ਸੱਚੀ ਦੱਸ ਦੇ ਗੁੱਡੀ ਕਿੱਥੇ ਐ ਓ ਜਨਾਬ ਚਾਕੂ ਤੇ ਢਿੱਲਾ ਕਰ ਓਏ ਤੂੰ ਕੋਈ ਸਕਰੂ ਐ ਤੈਨੂੰ ਢਿੱਲਾ ਕਰਾਂ ਟਾਈਟ ਕਰਾਂ ਗੁੱਡੀ ਕਿੱਥੇ ਐ ਮੈਂ ਦੱਸਦੀ ਆ ਤੁਸਾਂ ਨੂੰ ਡੋਲ ਕਿੱਥੇ ਐ ਮੈਂ ਪੁੱਛਣਾ ਹੀ ਨਹੀਂ ਗੁੱਡੀ ਕਿੱਥੇ ਐ ਓ ਜਨਾਬ ਗੁੱਡੀ ਤਾਂ ਇੱਥੇ ਕੋਈ ਨਹੀਂ ਰਹਿੰਦੀ ਇੱਕ ਚਾਂਦਨੀ ਐ ਉਹਦਾ ਮੈਨੂੰ ਪਤਾ ਐ ਓਏ ਜ਼ਿਆਦਾ ਸਮਾਰਟ ਬਣਨ ਦੀ ਕੋਸ਼ਿਸ਼ ਨਾ ਕਰ ਤੁਹਾਡਾ ਵਿਆਹ ਹੋ ਗਿਆ ਹੈ ਹਾਂਜੀ ਕੌਣ ਹੈ ਉਹ ਗੁੱਲਕ ਓ ਮੋਇਆ ਜਹਾਂਗੀਰ ਓ ਬੰਦਾ ਜੀ ਕਤਲ ਕਰ ਦੋ ਉਸਦਾ ਓਏ ਮੈਂ ਨਹੀਂ ਖਾਣੀਆਂ ਜੇਲ੍ਹ ਦੀਆਂ ਰੋਟੀਆਂ ਪਰੌਂਠੇ ਖਵਾਉਣ ਵਾਲਾ ਮਿਲ ਗਿਆ ਹੂੰ ਐਨੇ ਦੱਸਤਾ ਗੁੱਡੀ ਕਿੱਥੇ frustration what you give up depression pale apanga tell me basali la stay off se appa busy gaya je number hall pe gaye ਹੋਲ ਪੈ ਗਏ ਤੇ ਫਿਰ ਚੋਲ ਪੈ ਗਏ ਬੀਜ਼ੀ ਗਿਆ ਜੇ ਨੰਬਰ ਹੋਲ ਪੈ ਗਏ ਹੋਲ ਪੈ ਗਏ ਤੇ ਫਿਰ ਚੋਲ ਪੈ ਗਏ ਵੇਲਾ ਨਹੀਂ ਮੈਂ ਤੇਰੇ ਲਈ ਹਨਣ ਕਹਿ ਕਹਿ ਤੇਰੀ ਸੁਣ ਕੇ ਹੋ ਗਿਆ ਹੋ ਰੱਬਾ ਮੇਰਾ ਪੱਲੜਾ ਛੁਡਾ ਇਹਦਾ ਮੂੰਹ ਬੰਦ ਕਰ ਜਾ ਮੈਨੂੰ ਡਾਗਰ ਦਾ ਮੈਨੂੰ ਅੱਤਾ ਚੱਲਾ ਚੱਲੀ ਨੂੰ ਕੁਜਾ ਕਲ ਦਵਾ ਸਿਆਪਾ ਤੇਰੀ ਮੰਗਾ ਦਾ ਸਿਆਪਾ ਤੇਰੇ ਰੋਣੇ ਦਾ ਸਿਆਪਾ ਮਿਸ ਕਾਲ ਦਾ ਸਿਆਪਾ ਸਿਆਪਾ ਨੀ ਸਿਆਪਾ ਤੇਰੀ ਆਉਣ ਵਾਲੀ ਕਾਲ ਦਾ ਰਾਤਾਂ ਨੂੰ ਰਹਿੰਦਾ
ਸਿਆਪਾ ਤੇਰੀ ਮੰਗਾ ਦਾ ਸਿਆਪਾ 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 ਤੇਰੇ ਰੋਣੇ ਦਾ ਸਿਆਪਾ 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 ਮਿਸ ਕਾਲ ਦਾ ਸਿਆਪਾ ਉੱਲੂ ਦੀ ਜੂਨ ਹੈ ਤੇਰੀ ਸੋਹਣੀਏ ਕੁੰਭ ਕਰਨ ਦੀ ਨੀਂਦ ਮੇਰੀ ਸੋਹਣੀਏ ਉੱਲੂ ਦੀ ਜੂਨ ਹੈ ਤੇਰੀ ਸੋਹਣੀਏ ਕੁੰਭ ਕਰਨ ਦੀ ਨੀਂਦ ਮੇਰੀ ਸੋਹਣੀਏ ਸ਼ਬਦਾਂ ਦਾ ਟੱਕ ਨੀ ਤੂੰ ਹੈ ਹਾਨਣ ਸੌਂਦੀ ਕਿੱਥੇ ਮੇਰੀ ਗੁੱਡੀ ਨੱਕ ਹੁਣ ਤੂੰ ਦੱਸ ਦੇ ਮੈਂ ਤੇਰੀ ਸੁਣਾ ਮਾਂ ਦੀ ਸੁਣਾ ਜਾਂ ਪੂਚ ਮਰਾ ਜਿੱਥੇ ਜਾਵੇਂ ਗਰਦੀ ਕੋਲਾ ਮੇਰਾ ਤੂੰ ਮੈਨੂੰ ਕੱਢੇ ਗਾਲਾਂ ਸਿਆਪਾ ਸਿਆਪਾ ਤੇਰੀ ਮੰਗਾ ਦਾ ਸਿਆਪਾ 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 ਤੇਰੇ ਰੋਣੇ ਦਾ ਸਿਆਪਾ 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 ਮਿਸ ਕਾਲ ਦਾ ਸਿਆਪਾ